ਸ਼ੇਰੇ ਪੰਜਾਬ 600 AM ਤੇ ਨਿੱਘਾ ਹਾਰਦਿਕ ਸਵਾਗਤ ਹੈ। ਮੈਂ ਤੁਹਾਡਾ ਮੇਜ਼ਬਾਨ ਹਰਜੀਤ ਸਿੰਘ ਗਿੱਲ। ਹਰਜੀਤ ਸਿੰਘ ਗਿੱਲ ਸ਼ੋਅ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। 10:15 ਹੋਏ ਨੇ। 19 ਜੁਲਾਈ ਦਾ ਦਿਨ ਹੈ, ਵਰ੍ਹਾ 2022 ਦਾ, ਮੰਗਲਵਾਰ ਹੈ। 4 ਸੌਣ ਨਾਨਕ ਸੰਮਤ 554। ਨਿੱਘਾ ਹਾਰਦਿਕ ਸਵਾਗਤ ਹੈ। ਚਲਾਂਗੇ ਪੰਜਾਬ ਨੂੰ। ਦੇਸ਼ ਪੰਜਾਬ ਦੇ ਝਰੋਖੇ 'ਚੋਂ ਸਰਦਾਰ ਨਵਕਿਰਨ ਸਿੰਘ ਪੱਤੀ ਗੱਲਬਾਤ ਕਰਨਗੇ। ਫਿਰ ਸਥਾਨਕ ਜਿਹੜੀ ਰਾਜਨੀਤੀ, ਉਹਦੀਆਂ ਗੱਲਾਂ, ਸੂਬੇ ਦੀ ਰਾਜਨੀਤੀ ਦੀਆਂ ਗੱਲਾਂ, ਅਤੇ ਫਿਰ ਕੰਜ਼ਰਵੇਟਿਵ ਪਾਰਟੀ ਦੇ ਲੀਡਰਸ਼ਿਪ ਦੇ ਵਿੱਚ ਕੁੱਦੇ MP ਪੀਅਰੇ ਪੋਲੀਏਵ ਆਉਣਗੇ, ਜਿਨ੍ਹਾਂ ਨਾਲ ਮੈਂ ਅੱਜ ਖਾਸ ਗੱਲ ਇਮੀਗ੍ਰੇਸ਼ਨ ਦੇ ਬਾਰੇ, ਫਰੀਡਮ ਦੇ ਬਾਰੇ ਅਤੇ ਸਾਡੇ ਫਾਰਮਰਸ ਦੇ ਬਾਰੇ, ਜਿਹੜਾ ਕੁਛ ਹੋ ਰਿਹਾ ਹੈ ਔਰਚਰਡਸ ਦੇ ਵਿੱਚ, ਕੈਰਮੀਅਸ ਦੇ ਵਿੱਚ ਅਤੇ ਸਾਰੀ ਓਕਨਾਗਨ ਬੈਲਟ ਦੇ ਵਿੱਚ ਲੋਕਲ ਬੈਰੀ ਫਾਰਮਰਸ ਦੇ ਵਿੱਚ ਦੀ ਉਹਨਾਂ ਦੇ ਨਾਲ ਫੋਟੋਆਂ ਖਿਚਾਉਣੀਆਂ ਇੱਕ ਗੱਲ ਹੈ, ਪਰ ਉਹਨਾਂ ਦਾ ਸਥਾਈ ਹੱਲ ਕੀ ਹੋਵੇ। ਫਸਲਾਂ ਕਿਵੇਂ ਬਰਬਾਦ ਹੋ ਰਹੀਆਂ ਨੇ ਅਤੇ ਦੁਨੀਆ ਦੇ ਵਿੱਚ ਵਾਤਾਵਰਨ ਕੀ ਕੁਛ ਕਰ ਰਿਹਾ। ਦੂਰੋਂ ਸਾਡੇ ਪ੍ਰੋਡਿਊਸ, ਸਾਡੀਆਂ ਸਬਜ਼ੀਆਂ ਆਉਣਗੀਆਂ, ਕਿਵੇਂ ਆਉਣਗੀਆਂ, ਪਰ ਲੋਕਲ ਜਿਹੜੇ ਹਾਲ ਨੇ ਉਹਨਾਂ ਦਾ ਖਿਆਲ ਕਿਵੇਂ ਰੱਖਿਆ ਜਾਵੇਗਾ। ਅਤੇ ਹੋਰ ਮੈਡੀਕਲ ਦੀ ਗੱਲਬਾਤ ਚੱਲੇਗੀ ਉਹਨਾਂ ਨਾਲ, ਜਿਵੇਂ ਵੀ ਪੁੱਛੂੰਗਾ ਵੱਧ ਤੋਂ ਵੱਧ। ਅਤੇ ਵਾਤਾਵਰਨ ਦੇ ਵਿੱਚ ਜਿਹੜਾ ਯੂਰਪ ਦੇ ਵਿੱਚ ਚੱਲ ਰਿਹਾ ਹੈ, 40 ਡਿਗਰੀ ਸੈਲਸੀਅਸ ਹੋ ਗਿਆ, ਜਹਾਜ਼ ਨਹੀਂ ਉੱਡ ਰਹੇ, ਅਤੇ ਟਿਊਬ ਹੈ ਜਿਹੜੀ ਅੰਡਰਗਰਾਊਂਡ ਰੇਲਵੇ ਆ ਉਹਨਾਂ ਦੀ, ਉਹਨੂੰ ਉਹ ਕੈਂਸਲ ਕਰ ਰਹੇ ਨੇ, ਅਤੇ ਲੁੱਕ ਪਿਘਲ ਗਈ। ਮੰਦੇ ਹਾਲ ਨੇ। ਦੁਨੀਆ ਕਿੱਧਰ ਨੂੰ ਜਾਵੇਗੀ, ਕਿਹੋ ਜਿਹਾ ਕੁਛ ਹੋਏਗਾ। ਕਿਤੇ ਗਲੇਸ਼ੀਅਰ ਪਿਘਲ ਰਹੇ ਨੇ, ਕਿਤੇ ਐਵਾਲਾਂਚ ਆ ਰਹੇ ਨੇ, ਢਿੱਗਾਂ ਖਿਸਕ ਰਹੀਆਂ ਨੇ, ਸਪੇਨ ਸੜ ਰਿਹਾ, ਅਮਰੀਕਾ ਦੇ ਵਿੱਚ ਅੱਗਾਂ ਨੇ। ਇਹਦੇ ਬਾਰੇ ਗੱਲਬਾਤ ਹੋਏਗੀ। ਇੱਕ ਹੋਰ ਵਿਸ਼ਾ ਜਿਹੜਾ ਰੁਪਦੁਮਨ ਸਿੰਘ ਮਲਕੋਣਾ ਦੇ ਕਤਲ ਤੋਂ ਬਾਅਦ ਭਾਈਚਾਰਾ ਕੀ ਮਹਿਸੂਸ ਕਰ ਰਿਹਾ, ਇਹ ਵੀ ਤੁਹਾਡੇ ਅੱਜ ਮੈਂ ਸਨਮੁਖ ਕਰਨੀ ਹੈ। ਅਤੇ ਕਿੱਧਰ ਨੂੰ ਸਾਡਾ ਭਵਿੱਖ ਕਿਹੋ ਜਿਹਾ, ਇਹ ਕਤਲ ਕੀ ਇੰਪੈਕਟ ਕਰੇਗਾ ਕਮਿਊਨਿਟੀ ਦੇ ਵਿੱਚ, ਅਰਾਜਕਤਾ ਕਿਵੇਂ ਫੈਲੇਗੀ, ਕੀ ਇਹਦੇ ਆਊਟਕਮਸ ਹੋਣਗੇ, ਇਸ 'ਤੇ ਵੀ ਗੱਲਬਾਤ ਕਰਾਂ। 604 204 0600 ਔਨ ਏਅਰ ਨੰਬਰ ਰਹੇਗਾ। 6042040600 SMS ਦਾ ਵੀ ਇਹੀ ਨੰਬਰ ਆ। ਤੁਹਾਡਾ ਕੋਈ ਸੁਨੇਹਾ ਆਵੇ ਤਾਂ ਪੜ੍ਹ ਕੇ ਸੁਣਾਵਾਂਗਾ। 604 729 1224 WhatsApp 'ਤੇ ਟੈਕਸਟ ਲਈ ਮੇਰਾ ਨੰਬਰ ਹੈ 6047291224। ਇੱਥੇ ਤੁਹਾਡਾ ਸੁਨੇਹਾ ਆ ਸਕਦਾ, ਇੱਥੇ ਗੱਲਬਾਤ ਹੋ ਸਕਦੀ ਹੈ, ਪਰ ਸਮੇਂ ਦੇ ਨਾਲ, ਲੇਟ ਨਹੀਂ। ਵੀ ਜਦ ਮਰਜ਼ੀ ਮੂਹਰੇ ਫੋਨ ਆ ਗਿਆ 10 ਵਜੇ ਜਾਂ 11 ਵਜੇ, ਅਤੇ ਜਦ ਮਰਜ਼ੀ ਘੁਮਾ ਦਿਓ, ਆਹ ਕੰਮ ਨਾ ਕਰੋ। ਫਿਰ ਫੋਨ ਉਹਦਾ ਬਲੌਕ ਹੋਊਗਾ, ਫਿਰ ਤੁਸੀਂ ਤੰਗੀ ਕੱਢਦੇ ਹੋ। ਸਮੇਂ ਨਾਲ ਆਪਣਾ ਸਮੇਂ ਦਾ ਸਤਿਕਾਰ ਕਰੋ, ਅਗਲੇ ਦਾ ਸਤਿਕਾਰ ਕਰੋ। ਕਿ ਰੇਤਿਆਂ ਦੀ ਬੋਲੀ ਮਾਰੂ ਥਲ ਲਿਖਦਾ, ਨਹੀਂ ਉਹ ਸਾਗਰਾਂ ਸਮੁੰਦਰਾਂ ਦੀ ਛੱਲ ਲਿਖਦਾ। ਕਦੇ ਚੰਨ ਕਦੇ ਤਾਰਿਆਂ ਦੇ ਵੱਲ ਲਿਖਦਾ, ਨਹੀਂ ਉਹ ਥੋੜ੍ਹੀ ਸਾਰਿਆਂ ਦੀ ਗੱਲ ਲਿਖਦਾ। ਨਹੀਂ ਉਹ ਸੱਚੀਆਂ ਕਮਾਈਆਂ ਦਾ ਆਨੰਦ ਲਿਖਦਾ, ਇਤਿਹਾਸ ਨੇ ਕਟਾਇਆ ਬੰਦ ਲਿਖਦਾ। ਨਹੀਂ ਉਹ ਮਸਲੇ ਮੁਸੀਬਤਾਂ ਦੇ ਹੱਲ ਲਿਖਦਾ, ਥੋੜ੍ਹੀ ਸਾਰਿਆਂ ਦੀ ਗੱਲ ਲਿਖਦਾ। ਸਤਰੰਗੀਆਂ ਜਵਾਨੀਆਂ ਦੇ ਚਾਅ ਲਿਖਦਾ, ਨਹੀਂ ਉਹ ਬੁੱਢੇ ਹੋਏ ਨੈਣਾਂ 'ਚ ਦੁਆ ਲਿਖਦਾ, ਪਰ ਬੱਚਿਆਂ ਦੇ ਬੁੱਲਾਂ ਉੱਤੇ ਝੱਲ ਲਿਖਦਾ। ਨਹੀਂ ਉਹ ਥੋੜ੍ਹੀ ਸਾਰਿਆਂ ਦੀ ਗੱਲ ਲਿਖਦਾ। ਕਦੇ ਜਿੱਤ ਦੀਆਂ ਗੂੰਜਾਂ, ਕਦੇ ਹਾਰ ਲਿਖਦਾ। ਕਦੇ ਫੁੱਲਾਂ ਵਾਲੀ ਰੁੱਤ, ਕਦੇ ਖਾਰ ਲਿਖਦਾ। ਕਦੇ ਖੱਦਰ ਅਤੇ ਕਦੇ ਮਲ ਲਿਖਦਾ। ਨਹੀਂ ਉਹ ਥੋੜ੍ਹੀ ਸਾਰਿਆਂ ਦੀ ਗੱਲ ਲਿਖਦਾ। ਨਹੀਂ ਉਹ ਬੁੱਲੇ ਜਿਹੇ ਮਸਤਾਂ ਦੀ ਲਿਵ ਲਿਖਦਾ। ਕਦੇ ਲੂਣਾ ਦੇ ਨਹੀਂ ਦਰਦੀ ਨੂੰ ਸ਼ਿਵ ਲਿਖਦਾ। ਨਹੀਂ ਉਹ ਗੁੱਸੇ ਵਿੱਚ ਆ ਕੇ ਤੜਥਲ ਲਿਖਦਾ, ਥੋੜ੍ਹੀ ਸਾਰਿਆਂ ਦੀ ਗੱਲ ਲਿਖਦਾ। ਨਹੀਂ ਉਹ ਰਾਂਝਿਆਂ ਦੇ ਮੱਥਿਆਂ 'ਚ ਹੀਰ ਲਿਖਦਾ। ਨਹੀਂ ਉਹ ਯੋਧਿਆਂ ਦੇ ਖਾਤੇ ਸ਼ਮਸ਼ੀਰ ਲਿਖਦਾ। ਸਾਡੇ ਵਰਗੇ ਨੂੰ ਸੱਪਣੀ ਦੀ ਖੱਲ ਲਿਖਦਾ। ਥੋੜ੍ਹੀ ਲਿਖਦਾ ਸਾਰਿਆਂ ਦੀ। ਰਾਣੀ ਤੱਤ 'ਚ ਹਰਮਨਜੀਤ ਲਿਖਦਾ ਹੈ। ਸਰਦਾਰ ਨਵਕਿਰਨ ਸਿੰਘ ਪੱਤੀ ਜੀ, ਸਵਾਗਤ, ਸਤਿ ਸ੍ਰੀ ਅਕਾਲ। ਸ਼ੁਕਰੀਆ ਜੀ ਗਿੱਲ ਸਾਹਿਬ। ਸਭ ਤੋਂ ਪਹਿਲਾਂ ਤੁਹਾਨੂੰ ਅਤੇ ਸ਼ੇਰੇ ਪੰਜਾਬ ਰੇਡੀਓ ਸੁਣ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਉਹਨਾਂ ਦੇ ਮਾਮਲੇ 'ਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਕੋਈ ਗੱਲਬਾਤ ਤੁਰੀ ਆ, ਕੀ ਹੈ ਉਹ? ਜੀ ਗਿੱਲ ਸਾਹਿਬ, ਦੇਖੋ, ਪ੍ਰੋਫੈਸਰ ਭੁੱਲਰ ਹੋਰਾਂ ਦੇ ਮਸਲੇ ਦੇ ਵਿੱਚ ਅੱਜ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਬਕਾਇਦਾ ਸੁਣਵਾਈ ਹੋਈ ਆ, ਔਰ ਉਸ ਸੁਣਵਾਈ ਦੇ ਵਿੱਚ ਪੰਜਾਬ ਸਰਕਾਰ ਦੀ ਤਰਫੋਂ ਐਡੀਸ਼ਨਲ ਐਡਵੋਕੇਟ ਜਨਰਲ ਬਲਵੀਰ ਸਿੰਘ ਸੇਵਕ ਪੇਸ਼ ਹੋਏ ਆ। ਔਰ ਬਲਵੀਰ ਸਿੰਘ ਸੇਵਕ ਨੂੰ ਉੱਥੇ ਜੋ ਜੱਜ ਸਾਹਿਬ ਨੇ ਇਸ ਕੇਸ ਦੇ ਬਾਰੇ ਪੁੱਛਿਆ ਤਾਂ ਉਹਨਾਂ ਨੇ ਆਪਣੇ ਜਵਾਬ ਦੇ ਵਿੱਚ ਕਿਹਾ ਕਿ ਪੰਜਾਬ ਸਰਕਾਰ ਚਾਹੁੰਦੀ ਆ ਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਨੂੰ ਰਿਹਾ ਕੀਤਾ ਜਾਵੇ। ਉਹਨਾਂ ਨੇ ਅਦਾਲਤ ਦੇ ਵਿੱਚ ਪ੍ਰੋਫੈਸਰ ਭੁੱਲਰ ਦੀ ਸਿਹਤ ਅਤੇ ਉਹਨਾਂ ਦੇ ਆਚਰਣ ਬਾਰੇ ਜਾਣਕਾਰੀ ਦਿੱਤੀ।
ਪਰ ਸਰਕਾਰ ਨੇ ਕਿਹਾ ਕਿ ਪ੍ਰੋਫੈਸਰ ਭੁੱਲਰ ਦੀ ਰਿਹਾਈ ਦੀ ਸਾਨੂੰ ਤਾਂ ਕੋਈ ਸਮੱਸਿਆ ਨਹੀਂ। ਪੰਜਾਬ ਸਰਕਾਰ ਨੇ ਕਿਹਾ 2016 ਤੋਂ ਲੈ ਕੇ ਮਤਲਬ ਪੁਰਾਣੀਆਂ ਸਰਕਾਰਾਂ ਦੀ ਵੀ ਉਹਨਾਂ ਨੇ ਜ਼ਿਕਰ ਕੀਤਾ, ਹੁਣ ਤੱਕ ਉਹ ਕਹਿੰਦੇ ਪੰਜਾਬ ਸਰਕਾਰ ਜਿਹਦੀ ਵੀ ਰਹੀ ਆ 5 ਵਾਰ ਪ੍ਰੋਫੈਸਰ ਭੁੱਲਰ ਦੀ ਰਿਹਾਈ ਦੀ ਵਕਾਲਤ ਆ ਜਿਹੜੀ ਕਰ ਚੁੱਕੀ ਆ ਤੇ ਦਿੱਲੀ ਸਰਕਾਰ ਨੂੰ ਪੱਤਰ ਲਿਖ ਚੁੱਕੀ ਆ। ਉਹਨਾਂ ਨੇ ਕਿਹਾ ਕਿ ਦਿੱਲੀ ਸਰਕਾਰ ਨੇ ਆਪਣੇ ਆਖਰੀ ਪੱਤਰ ਦੇ ਵਿੱਚ ਬਿਨਾਂ ਕੋਈ ਕਾਰਨ ਦੱਸੇ ਕੇਸ ਨੂੰ ਟਾਲ ਦਿੱਤਾ ਹੈ ਔਰ ਫਿਲਹਾਲ ਇਹ ਮਾਮਲਾ ਜਿਹੜਾ ਸਜ਼ਾ ਸਮੀਖਿਆ ਕਮੇਟੀ ਕੋਲ ਆਏਗਾ ਦਿੱਲੀ ਦੇ ਵਿੱਚ। ਔਰ ਉਹਨਾਂ ਨੇ ਕਿਹਾ ਕਿ ਦਿੱਲੀ ਸਰਕਾਰ ਨੂੰ ਅਗਲੀ ਸੁਣਵਾਈ ਤੱਕ ਜਿਹੜਾ ਗਾ ਜਵਾਬ ਦਾਖਲ ਕਰਨ ਦੇ ਲਈ ਕਿਹਾ ਗਿਆ ਗਾ। ਸੋ ਗਿੱਲ ਸਾਹਿਬ 16 ਤੋਂ ਪੰਜਾਬ ਦੇ ਵਿੱਚ 2016 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਸਰਕਾਰ ਸੀ। ਐਡਵੋਕੇਟ ਜਨਰਲ ਸਾਹਿਬ ਨੇ ਜਿਹੜੇ ਉਹਨਾਂ ਨੇ ਅਦਾਲਤ ਦੇ ਵਿੱਚ ਰੱਖਿਆ ਕਿ ਉਹਨਾਂ ਨੇ ਵੀ ਮੰਗ ਕੀਤੀ। ਉਦੋਂ ਬਾਅਦ ਕੈਪਟਨ ਅਮਰਿੰਦਰ ਦੀ ਆਈ, ਚੰਨੀ ਦੀ ਆਈ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ। ਸਾਰੀਆਂ ਸਰਕਾਰਾਂ ਨੇ ਇਸ ਗੱਲ ਦੇ ਉੱਤੇ ਵਕਾਲਤ ਕੀਤੀ ਆ ਕਿ ਪ੍ਰੋਫੈਸਰ ਭੁੱਲਰ ਰਿਹਾ ਹੋਣੇ ਚਾਹੀਦੇ ਆ। ਪਰ ਜਿੱਥੇ ਹੁਣ ਪੇਚ ਫਸਿਆ ਹੋਇਆ ਦਿੱਲੀ ਸਰਕਾਰ ਕੋਲੇ। ਲੇਕਿਨ ਹੁਣ ਜਿਹੜਾ ਪਹਿਲੂ ਇਹ ਆ ਕਿ ਪੰਜਾਬ ਸਰਕਾਰ ਦੀ ਤਰਫੋਂ ਜਿਹੜੇ ਐਡਵੋਕੇਟ ਜਨਰਲ ਉੱਥੇ ਪੇਸ਼ ਹੋਏ ਨੇ ਅੱਜ, ਉਹ ਪੰਜਾਬ ਸਰਕਾਰ ਦੀ ਤਰਫੋਂ ਇੱਥੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਦਿੱਲੀ 'ਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆ। ਤਾਂ ਹੁਣ ਇਹ ਗੱਲ ਤਾਂ ਹੈ ਨਹੀਂ ਵੀ ਪੰਜਾਬ ਵਾਲੇ ਦਿੱਲੀ ਤੇ ਸਿੱਟ ਦੇਣਗੇ, ਦਿੱਲੀ ਵਾਲੇ ਪੰਜਾਬ ਤੇ। ਸੋ ਇਸ ਕਰਕੇ ਇਸ ਵਿਸ਼ੇ ਦੇ ਉੱਤੇ ਹੁਣ ਦਿੱਲੀ ਦੀ ਸਰਕਾਰ ਨੂੰ ਜਿਹੜਾ ਸਪਸ਼ਟ ਕਰਨਾ ਚਾਹੀਦਾ ਔਰ ਅਦਾਲਤ ਨੇ ਵੀ ਗਿੱਲ ਸਾਹਿਬ ਉਹਨਾਂ ਨੂੰ ਕਿਹਾ ਗਾ। ਦੂਸਰਾ ਇਸ ਵਿਸ਼ੇ ਦੇ ਉੱਤੇ ਜਿਹੜੀ ਅੱਜ ਗੱਲ ਹੋਈ ਉਹ ਇਹ ਹੋਈ ਕਿ ਮਨਿੰਦਰ ਬਿੱਟਾ ਦੇ ਵਕੀਲ ਨੇ ਕਿਹਾ ਕਿ ਸਾਨੂੰ ਵੀ ਇਸ ਕੇਸ ਦੇ ਵਿੱਚ ਜਿਹੜਾ ਗਾ ਉਹ ਧਿਰ ਬਣਾਇਆ ਜਾਏ ਔਰ ਇਸ ਵਿਸ਼ੇ ਦੇ ਉੱਤੇ ਪੰਜਾਬ ਸਰਕਾਰ ਦੇ ਵਕੀਲ ਨੇ ਜਿਹੜੇ ਐਡੀਸ਼ਨਲ ਐਡਵੋਕੇਟ ਜਨਰਲ ਪੇਸ਼ ਹੋਏ, ਉਹਨਾਂ ਨੇ ਬਿੱਟਾ ਨੂੰ ਧਿਰ ਬਣਾਉਣ ਦਾ ਵਿਰੋਧ ਕੀਤਾ ਔਰ 1993 ਦੇ ਦਿੱਲੀ ਬੰਬ ਧਮਾਕਿਆਂ ਦੇ ਕੇਸ ਦੇ ਵਿੱਚ ਪ੍ਰੋਫੈਸਰ ਭੁੱਲਰ ਨੂੰ ਮੌਤ ਦੀ ਸਜ਼ਾ ਹੋਈ ਸੀ। ਉਸ ਤੋਂ ਬਾਅਦ ਉਹਨਾਂ ਦੀ ਮੌਤ ਦੀ ਸਜ਼ਾ ਉਮਰ ਕੈਦ ਦੇ ਵਿੱਚ ਤਬਦੀਲ ਹੋ ਗਈ। ਪ੍ਰੋਫੈਸਰ ਭੁੱਲਰ ਪਿਛਲੇ 24 ਸਾਲ 7 ਮਹੀਨੇ ਤੇ 25 ਦਿਨ ਤੋਂ ਜੇਲ੍ਹ ਦੇ ਵਿੱਚ ਬੰਦ ਨੇ ਔਰ ਇਸ ਸਮੇਂ ਦਰਮਿਆਨ ਉਹਨਾਂ ਨੂੰ 1 ਮਹੀਨੇ ਤੋਂ ਵੀ ਘੱਟ ਦੀ ਬੇਲ ਆ ਜਿਹੜੀ ਉਹ ਮਿਲੀ ਹੈ। ਸੋ ਬੰਦੀ ਸਿੰਘਾਂ ਦੀ ਰਿਹਾਈ ਦਾ ਜਿਹੜਾ ਮਸਲਾ ਗਾ ਬੜਾ ਅਹਿਮ ਮਸਲਾ। ਸਜ਼ਾ ਪੂਰੀ ਕਰ ਚੁੱਕੇ ਸਾਰੇ ਬੰਦੀ ਸਿੰਘ ਨੇ ਜਿਹੜੇ ਉਹ ਰਿਹਾ ਹੋਣੇ ਚਾਹੀਦੇ ਨੇ ਕਾਨੂੰਨ ਅਨੁਸਾਰ। ਜਿੰਨੀ ਉਹਨਾਂ ਨੂੰ ਸਜ਼ਾ ਕਾਨੂੰਨ ਨੇ ਦਿੱਤੀ ਉਹ ਸਾਰੇ ਉਦੋਂ ਵੱਧ ਭੁਗਤ ਚੁੱਕੇ ਨੇ। ਦੂਸਰਾ ਇਹ ਕਿ ਗਿੱਲ ਸਾਹਿਬ ਸਰਕਾਰਾਂ ਦਾ ਔਰ ਪ੍ਰਸ਼ਾਸਨ ਦਾ ਨਜ਼ਰੀਆ ਦੇਖੋ ਕਿ ਇੱਕ ਪਾਸੇ ਤਾਂ ਪਿਛਲੇ 30 ਸਾਲ ਤੋਂ 24-25 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ ਬੰਦੀ ਸਿੰਘ ਔਰ ਉਹਨਾਂ ਨੂੰ ਜ਼ਮਾਨਤਾਂ ਨਹੀਂ ਦਿੱਤੀਆਂ ਜਾ ਰਹੀਆਂ। ਦੂਜੇ ਪਾਸੇ ਡੇਰਾ ਸਿਰਸਾ ਦੇ ਮੁਖੀ ਵਰਗੇ ਉਹ ਲੋਕ ਨੇ ਜਿਨ੍ਹਾਂ ਨੂੰ ਲਗਾਤਾਰ ਉਹ ਜ਼ਮਾਨਤ ਦੇ ਉੱਤੇ ਆਉਂਦੇ ਨੇ, ਹਾਸਾ ਠੱਠਾ ਕਰਦੇ ਨੇ ਫੇਰ ਅੰਦਰ। ਤਾਂ ਇਹ ਜਿਹੜੀ ਹਾਲਤ ਬਣੀ ਹੋਈ ਹੈ, ਇਸ ਹਾਲਤ ਦੇ ਵਿੱਚ ਸਾਰੇ ਬੰਦੀ ਸਿੰਘ ਨੇ ਜਿਹੜੇ ਉਹ ਰਿਹਾ ਹੋਣੇ ਬਣਦੇ ਨੇ ਜੀ। ਹਰਿਆਣੇ 'ਚ ਰੇਤਾ ਕੱਢਣ ਵਾਲਿਆਂ ਨੇ ਡਿਪਟੀਓ ਮਾਰਤਾ, ਟਰੱਕ ਚੜਾਤਾ ਉੱਪਰ। ਜੀ ਗਿੱਲ ਸਾਹਿਬ, ਬੜੀ ਮੰਦਭਾਗੀ ਘਟਨਾ ਹੈ ਅੱਜ ਹਰਿਆਣਾ ਦੇ ਵਿੱਚ ਵਾਪਰੀ ਹੈ। ਹਰਿਆਣਾ ਦੇ ਮੇਵਾਤ ਦੇ ਵਿੱਚ ਇਹ ਘਟਨਾ ਜਿਹੜੀ ਉਹ ਵਾਪਰੀ ਹੈ ਔਰ ਨੂਹ ਦੇ ਨੇੜੇ ਤਾਬੜੂ ਥਾਣਾ ਪੈਂਦਾ, ਉੱਥੇ ਨਜਾਇਜ਼ ਮਾਈਨਿੰਗ ਹੋ ਰਹੀ ਸੀ ਔਰ ਇਹ ਅਰਾਵਲੀ ਦੀਆਂ ਪਹਾੜੀਆਂ ਨੇ ਗਿੱਲ ਸਾਹਿਬ ਉੱਥੇ ਪੈਂਦੀਆਂ ਹਰਿਆਣਾ ਦੇ ਵਿੱਚ। ਅਰਾਵਲੀ ਦੀਆਂ ਪਹਾੜੀਆਂ ਤੇ ਜਦੋਂ ਪੁਲਿਸ ਨੂੰ ਪਤਾ ਲੱਗਿਆ ਕਿ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ ਤਾਂ DSP ਦੇ ਵੱਲੋਂ ਇੱਕ ਟੀਮ ਲੈ ਕੇ ਜਿਹੜਾ ਉਹਦਾ ਛਾਪਾ ਮਾਰਿਆ ਗਿਆ। DSP ਸੁਰਿੰਦਰ ਸਿੰਘ, ਉਹਦੇ ਨਾਲ 2 ਪੁਲਿਸ ਮੁਲਾਜ਼ਮ ਸੀ, ਇੱਕ ਡਰਾਈਵਰ ਸੀ, ਇੱਕ ਉਹਦਾ ਗਨਮੈਨ ਸੀਗਾ। ਉਹ ਜਦੋਂ ਅਰਾਵਲੀ ਦੀਆਂ ਪਹਾੜੀਆਂ ਦੇ ਉੱਤੇ ਤਾਬੜੂ ਥਾਣੇ ਦੇ ਵਿੱਚ ਪਿੰਡ ਪੈਂਦਾ ਪੰਚਗਾਉਂ ਪਹੁੰਚੇ ਤਾਂ ਉੱਥੇ ਮਾਈਨਿੰਗ ਹੋ ਰਹੀ ਸੀ ਵੱਡੀ ਪੱਧਰ ਦੇ ਉੱਤੇ। ਉਧਰੋਂ ਟਿੱਪਰ ਆ ਰਿਹਾ ਸੀ ਭਰਿਆ ਹੋਇਆ। ਜੋ DSP ਨੇ ਉਸ ਟਿੱਪਰ ਨੂੰ ਰੋਕਣ ਦੇ ਲਈ ਇਸ਼ਾਰਾ ਕੀਤਾ ਤਾਂ ਉਹਨੇ ਰੋਕਣ ਦੀ ਬਜਾਏ ਤੇਜ਼ ਕਰ ਲਿਆ। DSP ਔਰ ਉਹਦੀ ਟੀਮ ਉੱਥੇ ਖੜੀ ਸੀ, ਉਹ ਇਸ਼ਾਰਾ ਕਰ ਰਹੇ ਸੀ ਰੋਕਣ ਦਾ, ਉਹਨੇ ਡੱਕਰ ਕੇ ਫਿਲਮੀ ਸਟਾਈਲ ਦੇ ਵਿੱਚ ਟਿੱਪਰ ਆ ਜਿਹੜਾ DSP ਸੁਰਿੰਦਰ ਸਿੰਘ ਦੇ ਉੱਤੇ ਚਾੜਤਾ, ਜਿਸ ਤੋਂ ਬਾਅਦ ਉਹਦੀ ਮੌਕੇ ਦੇ ਉੱਤੇ ਮੌਤ ਹੋ ਗਈ। ਸੋ ਇਹ ਘਟਨਾਕ੍ਰਮ ਇਹ ਦੱਸਦੀ ਆ ਕਿ ਮਾਈਨਿੰਗ ਆ ਜਿਹੜੀ ਕਿੰਨੀ ਵੱਡੀ ਪੱਧਰ ਦੇ ਉੱਤੇ ਹੋ ਰਹੀ ਆ। ਪੰਜਾਬ ਦੇ ਵਿੱਚ ਵੀ ਅਨੰਦਪੁਰ ਸਾਹਿਬ ਦੇ ਏਰੀਏ ਤੋਂ ਲੈ ਕੇ ਜਿੰਨਾ ਹਿਮਾਚਲ ਨਾਲ ਏਰੀਆ ਪੈਂਦਾ ਗਾ, ਚਾਹੇ ਉਹ ਪਠਾਨਕੋਟ ਦਾ ਏਰੀਆ, ਚਾਹੇ ਉਹ ਹੁਸ਼ਿਆਰਪੁਰ ਦਾ, ਇਹ ਸਾਰੇ ਰੋਪੜ ਦੀ ਬੈਲਟ ਦੇ ਵਿੱਚ ਮਾਈਨਿੰਗ ਹੁੰਦੀ ਆ। ਹਰਿਆਣਾ 'ਚ ਵੀ ਮਾਈਨਿੰਗ ਹੁੰਦੀ ਆ ਔਰ ਜਿਹੜਾ ਗੈਰ ਕਾਨੂੰਨੀ ਮਾਈਨਿੰਗ ਹੈ ਇਹ ਰੋਕਣ ਦਾ ਨਾਂ ਨਹੀਂ ਲੈ ਰਹੀ। ਹਰਿਆਣਾ ਦੇ ਵਿੱਚ ਹੀ ਗਿੱਲ ਸਾਹਿਬ ਪਿਛਲੇ ਸਾਲਾਂ ਦੌਰਾਨ 21,000 ਤੋਂ ਵੱਧ ਮਾਮਲੇ ਨਜਾਇਜ਼ ਮਾਈਨਿੰਗ ਦੇ ਦਰਜ ਹੋਏ ਨੇ ਔਰ ਇਹ ਪਤਾ ਲੱਗਿਆ ਕੈਗ ਦੀ ਰਿਪੋਰਟ ਦੇ ਵਿੱਚ ਕਿ 5,000 ਕਰੋੜ ਰੁਪਏ ਤੋਂ ਉੱਤੇ ਦਾ ਮਾਈਨਿੰਗ ਦਾ ਘਟਾਲਾ ਹੋਇਆਗਾ ਔਰ 50,000 ਕਰੋੜ ਤੋਂ ਵੱਧ ਦਾ ਸਰਕਾਰੀ ਖਜ਼ਾਨੇ ਨੂੰ ਹਰਿਆਣਾ ਦੇ ਵਿੱਚ ਹੀ ਚੂਨਾ ਲੱਗ ਚੁੱਕਿਆ ਗਾ।
ਔਰ ਇਵੇਂ ਜਿਵੇਂ ਪੰਜਾਬ ਦੇ ਵਿੱਚ ਲੱਗ ਰਿਹਾ ਗਾ। ਸੋ ਇਹ ਅਸਲ ਦੇ ਵਿੱਚ ਜੇਬ ਗਰਮ ਕਰਦੇ ਨੇ ਸਿਆਸਤਦਾਨਾਂ ਦੀ। ਉਦੋਂ ਬਾਅਦ ਪੁਲਿਸ ਨੂੰ ਕਹਿੰਦੇ ਨੇ ਕਿ ਤੁਸੀਂ ਰੇਡ ਕਰੋ, ਤੇ ਉਹਨਾਂ ਦੇ ਹੌਸਲੇ ਬੁਲੰਦ ਨੇ। ਉਹਨਾਂ ਨੂੰ ਲੱਗਦਾ ਵੀ ਸਾਡੀ ਸਰਕਾਰਾਂ ਨਾਲ ਸਿੱਧੀ ਹੈ, ਔਰ ਉਹ ਉਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਨੇ। ਜੀ ਗਿੱਲ ਸਾਹਿਬ, ਨੂਪਰ ਸ਼ਰਮਾ ਨੂੰ ਰਾਹਤ ਮਿਲ ਗਈ, ਸੁਪਰੀਮ ਕੋਰਟ ਨੇ ਕੀ ਕਿਹਾ ਜੀ? ਜੀ ਗਿੱਲ ਸਾਹਿਬ, ਪੈਗੰਬਰ ਮੁਹੰਮਦ ਦੇ ਬਾਰੇ ਦੇ ਵਿੱਚ ਨੂਪਰ ਸ਼ਰਮਾ ਨੇ ਟਿੱਪਣੀ ਕੀਤੀ ਸੀ। ਨੂਪਰ ਸ਼ਰਮਾ ਭਾਰਤੀ ਜਨਤਾ ਪਾਰਟੀ ਦੀ ਉਸ ਵਕਤ ਮੇਨ ਸਪੋਕਸਪਰਸਨ ਸੀ, ਔਰ ਇਹ ਭਾਰਤੀ ਜਨਤਾ ਪਾਰਟੀ ਦੀ ਬੁਲਾਰਾ ਨੂਪਰ ਸ਼ਰਮਾ ਨੇ ਜਿਹੜੀ ਟਿੱਪਣੀ ਕੀਤੀ, ਉਸ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ, ਖਾਸ ਕਰਕੇ ਖਾੜੀ ਮੁਲਕਾਂ ਨੇ, ਅਰਬ ਕੰਟਰੀਜ਼ ਨੇ ਵਿਰੋਧ ਜਤਾਇਆ। ਭਾਰਤ ਦੇ ਵਿੱਚ ਥਾਂ ਥਾਂ ਪ੍ਰੋਟੈਸਟ ਹੋਏ ਇਸ ਮਸਲੇ ਦੇ ਉੱਤੇ। ਨੂਪਰ ਸ਼ਰਮਾ ਦਾ ਪੱਖ ਕਰਨ ਦੇ ਮਸਲੇ ਦੇ ਵਿੱਚ ਸਿੱਧੇ ਜਾਂ ਸਿੱਧੇ ਢੰਗ ਦੇ ਨਾਲ 2 ਲੋਕਾਂ ਦਾ ਕਤਲ ਵੀ ਹੋ ਚੁੱਕਿਆ। ਸੁਪਰੀਮ ਕੋਰਟ ਨੇ ਪਿੱਛੇ ਜੇ ਬਹੁਤ ਝਾੜ ਪਾਈ ਸੀ ਨੂਪਰ ਸ਼ਰਮਾ ਨੂੰ, ਔਰ ਉਹਨਾਂ ਨੇ ਕਿਹਾ ਸੀ ਕਿ ਬਿਨਾਂ ਸ਼ਰਤ ਮਾਫੀ ਮੰਗਣੀ ਚਾਹੀਦੀ ਹੈ। ਸੁਪਰੀਮ ਕੋਰਟ ਨੇ ਕਿਹਾ ਸੀ ਕਿ ਨੂਪਰ ਸ਼ਰਮਾ ਦੇ ਉਸ ਬਿਆਨ ਨੇ, ਉਹਨਾਂ ਟਿੱਪਣੀਆਂ ਨੇ ਪੂਰੇ ਦੇਸ਼ ਨੂੰ ਇਸ ਹਾਲਤ ਦੇ ਵਿੱਚ ਖੜਾ ਕਰਤਾ। ਉਸ ਤੋਂ ਬਾਅਦ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਦੇ ਖਿਲਾਫ ਵੀ 15 ਰਿਟਾਇਰਡ ਜੱਜਾਂ, 77 ਜਿਹੜੇ ਸੀਨੀਅਰ ਅਫਸਰਾਂ, 117 ਜਿਹੜੀਆਂ ਟੋਟਲ ਹਸਤੀਆਂ ਨੇ ਚੀਫ ਜਸਟਿਸ ਨੂੰ ਖੁੱਲੀ ਚਿੱਠੀ ਲਿਖੀ ਸੀ। ਔਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਵੀ ਇਹ ਮਸਲਾ ਬੜਾ ਚਰਚਾ ਦਾ ਵਿਸ਼ਾ ਬਣਿਆ ਸੀ। ਹੁਣ ਗਿੱਲ ਸਾਹਿਬ, ਇਸ ਮਸਲੇ 'ਚ ਅੱਜ ਹੋਇਆ ਇਹ ਹੈਗਾ ਕਿ ਨੂਪਰ ਸ਼ਰਮਾ ਨੂੰ ਸੁਪਰੀਮ ਕੋਰਟ ਨੇ ਬਹੁਤ ਵੱਡੀ ਰਾਹਤ ਦੇ ਦਿੱਤੀ ਆ। ਸੁਪਰੀਮ ਕੋਰਟ ਨੇ ਨੂਪਰ ਸ਼ਰਮਾ ਨੂੰ ਰਾਹਤ ਦਿੰਦਿਆਂ ਫੌਰੀ ਤੌਰ ਦੇ ਉੱਤੇ ਜਿਹੜਾ ਕਿਹਾ ਗਾ ਕਿ ਅਗਲੀ ਸੁਣਵਾਈ ਤੱਕ ਉਹਦੀ ਗ੍ਰਿਫਤਾਰੀ ਨਾ ਕੀਤੀ ਜਾਵੇ। ਇੱਕ ਇਹ ਕਿਹਾ ਕਿ ਉਹਨੂੰ ਅਰੈਸਟ ਨਾ ਕੀਤਾ ਜਾਵੇ। ਦੂਸਰਾ, ਸੁਪਰੀਮ ਕੋਰਟ ਨੇ ਇਹ ਕਿਹਾ ਗਾ ਕਿ ਜਿਹੜੇ ਵੱਖ-ਵੱਖ ਸੂਬਿਆਂ ਦੇ ਵਿੱਚ ਨੂਪਰ ਦੇ ਖਿਲਾਫ ਕੇਸ ਦਰਜ ਹੋਏ ਨੇ, ਉਹਨਾਂ ਸਾਰਿਆਂ ਦੀ ਸਾਨੂੰ ਰਿਪੋਰਟ ਦਿਓ। ਔਰ ਪਤਾ ਇਹ ਲੱਗਿਆ ਕਿ 9 FIR ਆ ਜਿਹੜੀਆਂ ਵੱਖ-ਵੱਖ ਸੂਬਿਆਂ ਦੇ ਵਿੱਚ ਨੂਪਰ ਸ਼ਰਮਾ ਦੇ ਖਿਲਾਫ ਦਰਜ ਹੋਈਆਂ ਨੇ। ਉਹਨਾਂ 'ਚ ਮੇਨਲੀ ਪੱਛਮੀ ਬੰਗਾਲ ਹੈ, ਉੱਤਰ ਪ੍ਰਦੇਸ਼ ਹੈ, ਦਿੱਲੀ ਹੈ, ਤੇਲੰਗਾਨਾ ਹੈ, ਅਸਾਮ ਹੈ, ਮਹਾਰਾਸ਼ਟਰ ਹੈ। ਇਹਨਾਂ ਸਾਰੇ ਸੂਬਿਆਂ ਨੂੰ ਜਿਹੜਾ ਗਾ ਨੋਟਿਸ ਜਾਰੀ ਕਰ ਦਿੱਤਾ ਗਿਆ ਗਾ ਕਿ FIR ਬਾਰੇ ਜਾਣਕਾਰੀ ਦਿਓ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕੇਸ ਦਾ ਕੀ ਬਣਦਾ। ਇੱਕ ਵਾਰ ਨੂਪਰ ਸ਼ਰਮਾ ਨੂੰ ਬਹੁਤ ਵੱਡੀ ਰਾਹਤ ਆ ਗਈ ਜਿਹੜੀ ਸੁਪਰੀਮ ਕੋਰਟ ਨੇ ਉਹ ਦਿੱਤੀ ਹੈ। ਔਰ ਗਿੱਲ ਸਾਹਿਬ, ਇਹਦੇ ਬਿਆਨ ਦੇ ਨਾਲ ਬਹੁਤ ਜ਼ਿਆਦਾ ਸਥਿਤੀ ਤਣਾਅਪੂਰਨ ਆ ਜਿਹੜੀ ਬਣੀ ਹੋਈ ਹੈ। ਇਹ 2008 ਦੇ ਵਿੱਚ ਦਿੱਲੀ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਚੋਣਾਂ ਜਿੱਤ ਕੇ ਚਰਚਾ 'ਚ ਆਈ ਸੀਗੀ। ਉਸ ਤੋਂ ਬਾਅਦ ਇਹ ਵਿਦੇਸ਼ ਦੇ ਵਿੱਚ ਪੜ੍ਹਨ ਵੀ ਗਈ ਹੈ। ਫਿਰ 13 ਦੇ ਵਿੱਚ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਭਾਜਪਾ ਨੇ ਇਹਨੂੰ ਮੀਡੀਆ ਕਮੇਟੀ ਜਗ੍ਹਾ ਦਿੱਤੀ ਸੀ। ਉਸ ਤੋਂ ਬਾਅਦ ਇਹਨੇ ਅਰਵਿੰਦ ਕੇਜਰੀਵਾਲ ਦੇ ਖਿਲਾਫ ਚੋਣ ਲੜੀ। ਫਿਰ ਉਸ ਤੋਂ ਬਾਅਦ ਗਿੱਲ ਸਾਹਿਬ ਇਹਨੂੰ BJP ਨੇ 2 ਸਾਲ ਪਹਿਲਾਂ ਆਪਦੀ ਰਾਸ਼ਟਰੀ ਬੁਲਾਰਾ ਬਣਾਤਾ ਸੀਗਾ। ਨੌਜਵਾਨ ਲੀਡਰ ਹੈ, ਚੰਗੀ ਅੰਗਰੇਜ਼ੀ ਬੋਲਦੀ ਹੈ ਔਰ ਬਹੁਤ ਤੇਜ਼ ਤਰਾਰ ਵਕੀਲ ਹੈ ਇਹ। ਇਸ ਕਰਕੇ BJP ਨੇ ਇਹਨੂੰ ਬਹੁਤ ਛੇਤੀ ਬਹੁਤ ਵੱਡੇ ਅਹੁਦਿਆਂ ਦੇ ਉੱਤੇ ਲੈ ਕੇ ਗਈ। ਲੇਕਿਨ ਹੁਣ ਸਥਿਤੀ ਜੋ ਸਾਹਮਣੇ ਆ ਸਭ ਦੇ। ਜੀ, ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ ਦਿੱਲੀ ਵਾਲਿਆਂ ਨੇ ਤਾਂ ਬਹੁਤ ਫੜ ਕੇ ਦਿਖਾਤੇ, ਪਰ ਸਾਡੇ ਵਾਲੇ ਚਿੱਟੇ ਘੋੜਿਆਂ ਨੇ ਕੋ ਕੀਤਾ? ਗਿੱਲ ਸਾਹਿਬ ਦੇਖੋ, ਸਿੱਧੂ ਮੂਸੇਵਾਲਾ ਦੇ ਕਤਲ ਦੇ ਮਸਲੇ ਦੇ ਵਿੱਚ 2 ਗੈਂਗਸਟਰ ਪੰਜਾਬ ਦੇ ਸਿੱਧੇ ਤੌਰ ਤੇ ਇਨਵੋਲਵ ਦੱਸੇ ਜਾਂਦੇ ਸੀ। ਦਿੱਲੀ ਪੁਲਿਸ ਨੇ ਜਿਹੜੀ ਸਟੇਟਮੈਂਟ ਜਾਰੀ ਕੀਤੀ ਸੀ ਉਹ 'ਚ ਇਹ ਸੀਗਾ ਕਿ 6 ਸ਼ੂਟਰ ਸੀਗੇ ਉਸ ਦਿਨ ਜਿਨ੍ਹਾਂ ਨੇ ਸਿੱਧੀਆਂ ਗੋਲੀਆਂ ਸਿੱਧੂ ਮੂਸੇਵਾਲਾ ਦੇ ਉੱਤੇ ਚਲਾਈਆਂ। ਉਹਦੇ 'ਚ ਪੰਜਾਬ ਦੇ 2 ਜਣਿਆਂ ਦਾ ਜ਼ਿਕਰ ਉਹਨਾਂ ਨੇ ਕੀਤਾ ਸੀ। ਇੱਕ ਮਨਪ੍ਰੀਤ ਮਨੂ, ਕੁੱਸੇ ਦਾ ਰਹਿਣ ਵਾਲਾ, ਮੋਗੇ ਜ਼ਿਲ੍ਹੇ ਦੇ ਵਿੱਚ। ਦੂਜਾ ਜਗਰੂਪ ਸਿੰਘ ਰੂਪਾ, ਇਹ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਨਾਲ ਸੰਬੰਧਿਤ ਹੈ। ਔਰ ਇਹ ਦੋਨੇ ਹੀ ਅਜੇ ਤੱਕ ਪੁਲਿਸ ਨੇ ਗ੍ਰਿਫਤਾਰ ਨਹੀਂ ਕਰ ਪਾਈ। 50 ਦਿਨ ਹੋ ਗਏ ਗਿੱਲ ਸਾਹਿਬ ਸਿੱਧੂ ਮੂਸੇਵਾਲਾ ਦਾ ਕਤਲ ਹੋਏ ਨੂੰ। 50 ਦਿਨਾਂ ਦੇ ਵਿੱਚ ਜੇ ਪੁਲਿਸ ਦੀ ਕਾਰਗੁਜ਼ਾਰੀ ਦੇਖਣੀ ਹੋਵੇ, ਕਾਰਗੁਜ਼ਾਰੀ ਇਹ ਹੈ ਵੀ ਲਾਰੈਂਸ ਬਿਸ਼ਨੋਈ ਨੂੰ ਕਿਹੜਾ ਇੱਧਰ ਨੂੰ ਲੈ ਜਾਂਦੇ ਨੇ, ਕਿਹੜਾ ਇੱਧਰ ਨੂੰ ਲੈ ਜਾਂਦੇ ਨੇ। ਬੁਲਟ ਪ੍ਰੂਫ ਗੱਡੀਆਂ ਨੇ, ਵੱਡੀ ਗਿਣਤੀ 'ਚ ਪੁਲਿਸ ਮੁਲਾਜ਼ਮ ਨੇ, ਮਗਰ ਮੀਡੀਆ ਦੇ ਕੈਮਰੇ ਵਾਲੇ ਤੁਰੇ ਫਿਰਦੇ ਨੇ। ਔਰ ਅਜੇ ਤੱਕ 50 ਦਿਨਾਂ ਦੇ ਵਿੱਚ ਉਹ ਹਥਿਆਰ ਬਰਾਮਦ ਨਹੀਂ ਪੁਲਿਸ ਕਰ ਪਾਈ ਜਿਨ੍ਹਾਂ ਹਥਿਆਰਾਂ ਦੇ ਨਾਲ ਸਿੱਧੂ ਮੂਸੇਵਾਲਾ ਦਾ ਕਤਲ ਕੀਤਾ ਗਿਆ। ਅਜੇ 50 ਦਿਨਾਂ ਦੇ ਵਿੱਚ ਗ੍ਰਿਫਤਾਰੀਆਂ ਤਾਂ ਬਹੁਤ ਹੋਈਆਂ, ਇਹ ਨਹੀਂ ਕਿ ਗ੍ਰਿਫਤਾਰੀਆਂ ਨਹੀਂ ਹੋਈਆਂ, ਲੇਕਿਨ ਜਿਹੜੇ ਮੇਨ ਸ਼ੂਟਰ ਸੀ ਉਹਨਾਂ ਸਾਰਿਆਂ ਨੂੰ ਗ੍ਰਿਫਤਾਰ ਨਹੀਂ ਕਰ ਪਾਈ। ਉਹਨਾਂ ਦੇ ਵਿੱਚੋਂ ਕੁਝ ਗ੍ਰਿਫਤਾਰ ਕੀਤੇ ਨੇ, ਉਹ ਵੀ ਦਿੱਲੀ ਪੁਲਿਸ ਨੇ ਕੀਤੇ ਨੇ। ਪਿਛਲੇ ਦਿਨਾਂ ਦੇ ਵਿੱਚ ਜੋ ਸਟੇਟਮੈਂਟਾਂ ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਮਦਰ ਦੀਆਂ ਆਈਆਂ, ਉਹ ਵੀ ਬੜੀਆਂ ਗਿੱਲ ਸਾਹਿਬ ਇਸ ਰੂਪ ਦੀਆਂ ਨੇ ਕਿ ਪਰਿਵਾਰ ਵੀ ਨਾ ਖੁਸ਼ ਆ ਪੁਲਿਸ ਦੀ ਕਾਰਗੁਜ਼ਾਰੀ ਤੋਂ। ਉਹ ਵੀ ਸੋਚਦੇ ਨੇ ਵੀ ਕਿਸ ਤਰੀਕੇ ਦੀ ਸਿਕਿਉਰਿਟੀ ਦਿੱਤੀ ਹੋਈ ਆ ਹੁਣ ਇਹਨਾਂ ਨੂੰ, ਔਰ ਕਿਵੇਂ ਉਹ ਵੀ ਨਿਰਾਸ਼ ਨੇ ਕਿ ਅਜੇ ਤੱਕ ਪੁਲਿਸ ਗ੍ਰਿਫਤਾਰ ਨਹੀਂ ਕਰ ਪਾਈ। ਔਰ ਪਤਾ ਇਹ ਲੱਗਿਆ ਗਿੱਲ ਸਾਹਿਬ, ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਦੋਨੇ ਗੈਂਗਸਟਰ ਨੇ ਪੰਜਾਬ ਨਾਲ ਸੰਬੰਧਿਤ,
ਮਨੂ ਕੁੱਸਾ ਤੇ ਰੂਪਾ, ਇਹ ਦੋਨੇ ਪੰਜਾਬ 'ਚ ਦੇਖੇ ਗਏ ਨੇ। ਔਰ ਇਹ ਵੀ ਪਤਾ ਲੱਗਿਆ ਗਾ ਕਿ ਪੁਲਿਸ ਨੇ ਗਿੱਲ ਸਾਹਿਬ ਜਿਹੜਾ ਅੰਕਿਤ ਫੜਿਆ ਸੀ, ਅੰਕਿਤ ਨੇ ਇਸ ਪੁਲਿਸ ਨੂੰ ਦੱਸਿਆ ਸੀਗਾ ਕਿ ਮਨਪ੍ਰੀਤ ਮਨੂ ਔਰ ਜਗਰੂਪ ਰੂਪਾ ਗਏ ਜਿਹੜੇ ਉਹ ਆਹ ਟਿਕਾਣਿਆਂ ਦੇ ਉੱਤੇ ਹੋ ਸਕਦੇ ਨੇ, ਔਰ ਪੰਜਾਬ 'ਚ ਹੋਣ ਦੀ ਕਨਸੋ ਪੁਲਿਸ ਨੂੰ ਜਿਹੜੀ ਉਹ ਮਿਲੀ ਸੀ। ਉਸ ਤੋਂ ਬਾਅਦ ਪੁਲਿਸ ਨੇ ਅੰਕਿਤ ਸੇਰਸਾ ਨੇ ਜਿਹੜੇ ਟਿਕਾਣੇ ਦੱਸੇ ਸੀ ਉਹਨਾਂ ਦੇ ਉੱਤੇ ਛਾਪੇਮਾਰੀ ਵੀ ਕੀਤੀ, ਦੱਸੀ ਗਈ ਹੈਗੀ, ਵਿਸ਼ੇਸ਼ ਜਾਂਚ ਟੀਮ ਵੀ ਬਣਾਈ ਗਈ ਹੈ। ਔਰ ਪੁਲਿਸ ਨੂੰ ਇਹ ਵੀ ਹੈ ਕਿ ਮਨਪ੍ਰੀਤ ਮਨੂ ਆ ਜਿਹੜਾ ਉਹ ਲਾਰੈਂਸ ਬਿਸ਼ਨੋਈ ਦਾ ਬਹੁਤ ਕਰੀਬੀ ਹੈ, ਔਰ ਉਹਦੇ ਕੋਲੇ AK-47 ਸੀ। ਸਿੱਧੂ ਮੂਸੇਵਾਲਾ ਤੇ ਸਭ ਤੋਂ ਪਹਿਲੀ ਗੋਲੀ ਆ ਜਿਹੜੀ ਉਹ AK-47 ਦੇ ਨਾਲ ਮਨਪ੍ਰੀਤ ਮਨੂ ਨੇ ਚਲਾਈ, ਔਰ ਅਜੇ ਤੱਕ ਉਹ ਹਥਿਆਰ ਆ ਜਿਹੜੇ ਉਹ ਵੀ ਬਰਾਮਦ ਕਰਨੇ ਬਣਦੇ ਨੇ। ਔਰ ਪੁਲਿਸ ਨੂੰ ਇਹ ਵੀ ਹੈਗਾ ਕਿ ਸ਼ਾਇਦ ਉਹ ਹਥਿਆਰ ਆ ਜਿਹੜੇ ਉਹ ਮਨਪ੍ਰੀਤ ਮਨੂ ਕੁੱਸਾ ਦੇ ਕੋਲੇ ਹੋ ਸਕਦੇ ਨੇ। ਔਰ ਇਹ ਪਤਾ ਲੱਗਿਆ ਗਿੱਲ ਸਾਹਿਬ ਕਿ ਇੱਕ ਜਿਹੜਾ ਵਿਅਕਤੀ ਗ੍ਰਿਫਤਾਰ ਕੀਤਾ ਪਿਛਲੇ ਦਿਨਾਂ ਦੇ ਵਿੱਚ, ਉਹਦੇ ਕੋਲੋਂ ਵੀ ਕੁਝ ਹਥਿਆਰ ਨੇ ਜਿਹੜੇ ਬਰਾਮਦ ਹੋਏ ਨੇ ਜੀ। ਦੂਜੇ ਮਨਪ੍ਰੀਤ ਦੀ ਗੱਲ ਕਰੀਏ ਆਲੀ ਦੀ, ਕਿਤੇ ਘਰ ਬਹਿ ਕੇ ਤਾਂ ਨਹੀਂ ਸਲਾਹ ਕੀਤੀ ਬਈ ਜੇ ਸਾਡੇ ਤੋਂ ਤੁਸੀਂ ਪ੍ਰਧਾਨਗੀ ਲਾਓਗੇ ਤਾਂ ਬੜਾ ਸਾਨੂੰ ਔਖਾ ਹੋਊ, ਜਾਂ ਕੋਈ ਚੋਣ ਵਗੈਰਾ ਹੋਊ, ਤੁਸੀਂ ਮਾੜੀ ਜਿਹੀ ਤੋਰ ਲਾ ਗੱਲ, ਕਿਉਂਕਿ ਮਨਪ੍ਰੀਤ ਆਲੀ ਬਹੁਤ ਨੇੜੇ ਉਹਨਾਂ ਦੀ ਸਾਂਝ ਹੈ ਜਿਹੜੀ ਮਜੀਠੀਆ ਨਾਲ। ਮਜੀਠੀਆ ਤੁਹਾਨੂੰ ਪਤਾ ਹੀ ਹੈ ਕਿ ਸੁਖਬੀਰ ਬਾਦਲ ਉਹਨਾਂ ਦਾ ਸਾਲਾ ਹੈ, ਅਤੇ ਹਰਸਿਮਰਤ ਬਾਦਲ ਉਹਨਾਂ ਦੀ ਪਕੜ ਜਿਹੜੀ ਹੈ ਉਹ ਵੀ ਪਾਰਟੀ 'ਚ ਹੈਗੀ। ਇਹ ਗੱਲ ਕਿੱਧਰ ਨੂੰ ਤੁਰ ਰਹੀ ਹੈ ਜਿਹੜੀ ਉਹਨਾਂ ਨੇ ਕਿਹਾ ਵੀ ਮੈਂ ਜ਼ਮੀਰ ਦੀ ਆਵਾਜ਼ 'ਤੇ ਵੋਟ ਪਾਉਣੀ ਹੈ? ਕੀ ਵੇਖਦੇ ਹੋ ਇਹਦੇ 'ਚ? ਦੇਖੋ ਗਿੱਲ ਸਾਹਿਬ, ਗੱਲ ਇਹ ਹੈਗੀ ਕਿ ਜਿਹੜੀ ਕਮੇਟੀ ਬਣਾਈ ਸੀ ਨਾ ਸੁਖਬੀਰ ਬਾਦਲ ਹੋਰਾਂ ਨੇ, ਇਹ ਕਮੇਟੀ ਇਹ ਪੜਤਾਲ ਕਰੇ ਕਿ ਹੋਇਆ ਕੀ ਆ, ਆਪਾਂ ਨੂੰ ਵੋਟਾਂ ਪਈਆਂ ਕਿਉਂ ਨਹੀਂ। ਉਸ 13 ਮੈਂਬਰੀ ਕਮੇਟੀ ਦੇ ਵਿੱਚ ਮੇਨਲੀ ਇਕਬਾਲ ਸਿੰਘ ਝੁੰਦਾ ਸੀ, ਲੇਕਿਨ ਮਨਪ੍ਰੀਤ ਇਆਲੀ ਉਸ ਕਮੇਟੀ ਦੇ ਵਿੱਚ ਸੀਗਾ। ਔਰ ਉਸ ਕਮੇਟੀ ਦੇ ਵਿੱਚ ਬਹੁ ਗਿਣਤੀ ਨੇ ਗਿੱਲ ਸਾਹਿਬ ਇਹ ਕਿਹਾ ਸੀ ਵੀ ਐਤਕੀ ਆਪਾਂ ਰਿਪੋਰਟ ਆ ਜਿਹੜੀ ਉਹ ਸਹੀ ਦੇਣੀ, ਕਿਉਂਕਿ ਆਮ ਤੌਰ ਦੇ ਉੱਤੇ ਅੱਗੇ ਐਂ ਹੁੰਦਾ ਸੀ ਵੀ ਜਿਹੜੀਆਂ ਕਮੇਟੀਆਂ ਪ੍ਰਧਾਨ ਹੁਣੀ ਬਣਾ ਦਿੰਦੇ, ਉਹ ਕਮੇਟੀਆਂ ਪ੍ਰਧਾਨ ਹੋਣਾ ਦੇ ਪੱਖ ਦੇ ਵਿੱਚ ਲਿਪਾ ਪੋਚੀ ਕਰਕੇ ਲੈ ਜਾਂਦੀਆਂ, ਲਿਜਾ ਕੇ ਰੱਖ ਦਿੰਦੀਆਂ ਮੇਜ਼ ਦੇ ਉੱਤੇ। ਪ੍ਰਧਾਨ ਹੋਣੀ ਵੀ ਖੁਸ਼, ਕਮੇਟੀ ਵੀ ਖੁਸ਼, ਔਰ ਰਿਪੋਰਟ ਦੇਣ ਵਾਲੇ ਤੇ ਰਿਪੋਰਟ ਦੇਖਣ ਵਾਲੇ ਵੀ ਖੁਸ਼ ਹੋ ਜਾਂਦੇ। ਲੇਕਿਨ ਜਿਹੜੀ ਝੁੰਦਾ ਕਮੇਟੀ ਬਣਾਈ, ਝੁੰਦਾ ਕਮੇਟੀ ਦੇ ਵਿੱਚ ਮਨਪ੍ਰੀਤ ਇਆਲੀ ਸੀ, ਉਹਨਾਂ ਨੇ ਜਾ ਕੇ ਸਿੱਧਾ ਹੀ ਕਿਹਾ, ਝੁੰਦਾ ਕਮੇਟੀ ਨੇ, ਕਿ ਪ੍ਰਧਾਨ ਬਦਲਣਾ ਪਊ। ਉਹਨਾਂ ਨੇ ਜਾ ਕੇ ਸਿੱਧਾ ਹੀ ਕਿਹਾ ਕਿ ਲੋਕ ਬਾਦਲ ਪਰਿਵਾਰ ਤੋਂ ਨਾ ਖੁਸ਼ ਨੇ। ਅਗਲੀ ਗੱਲ ਜਿਹੜੀ ਗਿੱਲ ਸਾਹਿਬ ਇਹ ਹੈ ਕਿ ਕਈ ਵਾਰ ਬੰਦੇ ਨੂੰ ਇਹ ਵੀ ਹੋਣ ਲੱਗ ਜਾਂਦਾ ਗਾ ਵੀ ਮੈਂ ਬਹੁਤ ਵੱਡੀ ਸ਼ੈ ਬਣ ਗਿਆ। ਮਨਪ੍ਰੀਤ ਇਆਲੀ ਦੇ ਮਸਲੇ ਦੇ ਵਿੱਚ ਵੀ ਐਵੇਂ ਹੀ ਹੋਇਆ। ਜਿਮਨੀ ਚੋਣ ਜਦੋਂ ਕਾਂਗਰਸ ਦੀ ਸਰਕਾਰ ਸੀਗੀ ਤਾਂ ਆਮ ਤੌਰ ਦੇ ਉੱਤੇ ਜਿਹੜੀ ਸਰਕਾਰ ਹੁੰਦੀ ਹੈ ਉਹ ਜਿੱਤਦੇ ਹੁੰਦੇ ਨੇ, ਲੇਕਿਨ ਮਨਪ੍ਰੀਤ ਇਆਲੀ ਉਸ ਵਕਤ ਜਿਮਨੀ ਚੋਣ ਜਿੱਤਿਆ ਜਦੋਂ ਕਾਂਗਰਸ ਦੀ ਸਰਕਾਰ ਸੀ। ਉਦੋਂ ਬਾਅਦ ਜਦੋਂ ਸਾਰੇ ਕਹਿੰਦੇ ਕਹਾਉਂਦੇ ਅਕਾਲੀ ਲੀਡਰ ਹਾਰ ਗਏ, ਪ੍ਰਕਾਸ਼ ਸਿੰਘ ਬਾਦਲ ਹਾਰ ਗਿਆ, ਸੁਖਬੀਰ ਬਾਦਲ ਹਾਰ ਗਿਆ, ਵਿਕਰਮਜੀਤ ਮਜੀਠੀਆ ਹਾਰ ਗਿਆ, ਵੱਡੇ ਵੱਡੇ ਲੀਡਰ ਦਿਗਜ ਹਾਰ ਗਏ, ਮਨਪ੍ਰੀਤ ਇਆਲੀ ਜਿੱਤ ਗਿਆ। ਇਕੱਲਾ ਹੀ ਜਿੱਤਿਆ ਨਾ, ਇੱਕ ਤਾਂ ਵਿਕਰਮਜੀਤ ਮਜੀਠੀਆ ਦੀ ਪਤਨੀ ਜਿੱਤੀ, ਉਹ ਤਾਂ ਚਲੋ ਉਹਨਾਂ ਦੇ ਪਰਿਵਾਰ 'ਚ ਆ ਗਈ। ਔਰ ਕਈ ਵਾਰ ਬੰਦੇ ਨੂੰ ਫਿਰ ਗਿੱਲ ਸਾਹਿਬ ਰਾਤ ਨੂੰ ਪੈ ਨੂੰ ਵੀ ਲੱਗਣ ਲੱਗ ਜਾਂਦਾ ਵੀ ਖਾਸੀ ਵੱਡੀ ਚੀਜ਼ ਆ ਮੈਂ ਤਾਂ, ਕਹਿੰਦੇ ਕਹਾਉਂਦੇ ਹਾਰ ਕੇ ਮੈਂ ਜਿੱਤ ਗਿਆ। ਉਹਦੇ 'ਚੋਂ ਦੱਸਦੇ ਨੇ ਕਿ ਮਨਪ੍ਰੀਤ ਇਆਲੀ ਨੂੰ ਲੱਗਦਾ ਸੀ, ਜਿਹੜੀ ਰਿਪੋਰਟ ਦਿੱਤੀ ਸੀ ਕਮੇਟੀ ਨੇ, ਕਿ ਰਿਪੋਰਟ ਜਦੋਂ ਆਪਾਂ ਜਾ ਕੇ ਦਿੱਤੀ ਤਾਂ ਉਸ ਤੋਂ ਬਾਅਦ ਸੁਖਬੀਰ ਬਾਦਲ ਹੋਰੀ ਨਵਾਂ ਪ੍ਰਧਾਨ ਲਾਉਣਗੇ। ਨਵਾਂ ਪ੍ਰਧਾਨ ਲਾਉਣਗੇ ਤਾਂ ਉਹ ਹਾਰਿਆਂ 'ਚੋਂ ਤਾਂ ਲਾਉਂਦੇ ਨੇ, ਜਿੱਤਿਆਂ 'ਚੋਂ ਲੱਗੂ। ਜਿੱਤਿਆ ਇਕੱਲਾ ਹੀ ਸੀ ਵੱਡੇ ਪੁਰਾਣੇ ਲੀਡਰਾਂ 'ਚੋਂ, ਔਰ ਉਹਦੇ 'ਚੋਂ ਫਿਰ ਮਨਪ੍ਰੀਤ ਇਆਲੀ ਨੂੰ ਲੱਗਦਾ ਸੀ ਕਿ ਪ੍ਰਧਾਨਗੀ ਦੀ ਕੁਰਸੀ ਮੇਰੇ ਕੋਲੇ ਆ ਸਕਦੀ ਆ। ਲੇਕਿਨ ਜਦੋਂ ਉਹਨਾਂ ਨੂੰ ਲੱਗਿਆ ਕਿ ਸੁਖਬੀਰ ਬਾਦਲ ਤਾਂ ਟੱਪ ਤੋਂ ਮੱਤ ਨਾ ਹੋਇਆ, ਅਗਲੀ ਗੱਲ ਇਹ ਕਿ ਇਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੰਗਰੂਰ ਵਾਲੀ ਜਿਮਨੀ ਚੋਣ ਦੇ ਵਿੱਚ ਕਿ ਅਕਾਲੀ ਦਲ ਦੀ ਸਥਿਤੀ ਆ ਜਿਹੜੀ ਉਹ ਭਾਜਪਾ ਤੋਂ ਵੀ ਮਾੜੀ ਹੋ ਸਕਦੀ ਆ। ਔਰ ਦੂਸਰਾ ਇਹ ਕਿ ਜਿਸ ਤਰੀਕੇ ਦੇ ਨਾਲ ਮਨਜਿੰਦਰ ਸਿਰਸਾ ਸਰਗਰਮ ਆ ਨਾ, ਉਹ ਸਿੱਧੇ ਤੌਰ ਦੇ ਉੱਤੇ ਕੰਮ ਕਰ ਰਿਹਾ। ਅਗਲੀ ਗੱਲ ਇਹ ਕਿ ਬੀਜੇਪੀ ਦਾ ਜਿਹੜਾ ਕੰਮ ਕਰਨ ਦਾ ਸਟਾਈਲ ਹੈ, ਉਹ ਸਟਾਈਲ ਇਹ ਹੈ ਕਿ ਜਿਹੜੀ ਵੀ ਪਾਰਟੀ ਨਾਲ ਉਹਨਾਂ ਨੇ ਅਲਾਇੰਸ ਕੀਤਾ, ਉਹ ਪਾਰਟੀ ਦਾ ਰਾਜਨੀਤਿਕ ਵਜੂਦ ਹੈਗਾ ਜਿਹੜਾ ਉਹ ਬਹੁਤ ਪਤਲਾ ਕਰਕੇ ਰੱਖਤਾ। ਚਟਾਲੇ ਆਪਣੇ ਸਾਹਮਣੇ, ਸ਼ਿਵ ਸੈਨਾ ਦਾ ਕੀ ਹਾਲ ਹੋਇਆ ਆਪਣੇ ਸਾਹਮਣੇ ਹੈ, ਔਰ ਨਿਤਿਸ਼ ਕੁਮਾਰ ਦਾ ਕਿਸ ਤਰ੍ਹਾਂ ਦੀ ਹਾਲਤ ਬਣੀ ਹੋਈ ਆਪਣੇ ਸਾਹਮਣੇ ਆ, ਅਕਾਲੀ ਦਲ ਦੀ ਸਥਿਤੀ ਆਪਣੇ ਸਾਹਮਣੇ ਆ। ਸਾਊਥ ਦੀਆਂ ਬਹੁਤ ਸਾਰੀਆਂ ਪਾਰਟੀਆਂ ਐਵੇਂ ਜਿਵੇਂ ਨਿਚੋੜ ਕੇ ਧਰਤੀਆਂ ਭਾਜਪਾ ਵਾਲਿਆਂ ਨੇ। ਉਹਦੇ 'ਚੋਂ ਹੁਣ ਉਹਨਾਂ ਦਾ ਇਹ ਹੈਗਾ ਸੁਖਬੀਰ ਬਾਦਲ ਉਹਨਾਂ ਦੇ ਬਹੁਤ ਨੇੜੇ ਲੱਗਣ ਨੂੰ ਫਿਰਦਾ, ਉਹਨੂੰ ਤਾਂ ਮਸਾਂ ਮੌਕਾ ਮਿਲਿਆ।
ਲੇਕਿਨ ਬੀਜੇਪੀ ਸਿੱਧੇ ਤੌਰ ਦੇ ਉੱਤੇ ਬਹੁਤ ਸਾਰੇ ਲੋਕਾਂ ਨੂੰ ਆਪਣੇ ਨਾਲ ਜੋੜਨ ਲੱਗੀ ਹੋਈ ਆ। ਢੀਂਡਸਿਆਂ ਦੇ ਰੂਪ 'ਚ ਦੇਖਿਆ ਜਾ ਸਕਦਾ, ਧੁੰਮਾ ਹੋਰਾਂ ਦਾ ਜਾਣਾ ਦੇਖਿਆ ਜਾ ਸਕਦਾ। ਤਾਂ ਇਸ ਹਾਲਤ ਦੇ ਦਿੱਲੀ ਜਾਣਾ ਧੁੰਮਾ ਹੋਰਾਂ ਦਾ, ਤਾਂ ਇਸ ਹਾਲਤ ਦੇ ਵਿੱਚ ਜਿਹੜੀ ਸਥਿਤੀ ਬਣੀ ਹੋਈ ਆ, ਉਹ ਸਥਿਤੀ ਦੇ ਵਿੱਚੋਂ ਮਨਪ੍ਰੀਤ ਇਆਲੀ ਨੂੰ ਲੱਗਿਆ ਕਿ ਉਹ ਬਤੌਰ ਅਕਾਲੀ ਲੀਡਰ ਉੱਭਰ ਸਕਦੇ। ਬਾਕੀ ਸੁਖਬੀਰ ਬਾਦਲ ਅਜੇ ਤੱਕ ਚੁੱਪ ਆ। ਕੱਲ ਜਿੰਨੇ ਸਵਾਲ ਮਨਪ੍ਰੀਤ ਇਆਲੀ ਨੇ ਠਾਤੇ, ਉਹ 'ਚ ਹੁਣ ਦੋ ਹੀ ਗੱਲਾਂ ਹੋਣਗੀਆਂ। ਜਾਂ ਤਾਂ ਮਨਪ੍ਰੀਤ ਇਆਲੀ ਦੇ ਖਿਲਾਫ ਕਾਰਵਾਈ ਹੋਊਗੀ, ਜਥੇਬੰਦਕ ਉਹਨੂੰ ਪਾਰਟੀ ਦੇ ਵਿੱਚੋਂ ਕਾਰਨਰ ਕੀਤਾ ਜਾਊ, ਜਾਂ ਤਾਂ ਇਸ ਪਾਸੇ ਨੂੰ ਗੱਲ ਵਧੂ, ਜਾਂ ਫਿਰ ਇਹ ਹੋਊਗਾ ਕਿ ਸੁਖਬੀਰ ਬਾਦਲ ਹੋਰੀ ਪਤਲੇ ਪੈਣਗੇ, ਪੋਲੇ ਪੈਣਗੇ, ਔਰ ਕਿਸੇ ਹੋਰ ਨੂੰ ਉਹਨਾਂ ਦਾ ਮਤਲਬ ਜਿਹੜਾ ਕੋਈ ਖਾਸ ਕਰਕੇ ਬਹੁਤ ਸਾਰੇ ਭੁੰਦੜ ਸਾਹਿਬ ਵਰਗੇ ਲੀਡਰ ਹੈਗੇ ਨੇ, ਉਹਨਾਂ ਚੋਂ ਕਿਸੇ ਨੂੰ ਪ੍ਰਧਾਨ ਵੀ ਬਣਾਇਆ ਜਾ ਸਕਦਾ। ਇਸ ਪਾਸੇ ਰਾਹ ਵੀ ਪੈ ਸਕਦੇ ਜੀ। ਤੂਤਕ ਕਹਿਤਾ ਹੈ, ਗੱਡੇ ਤੇ ਗਢੀਰੇ ਵਾਲੇ ਦਲੇਰ ਮਹਿੰਦੀ ਨੂੰ ਮਿਲਣ ਗਿਆ ਕੋਈ ਪਟਿਆਲੇ ਜੇਲ੍ਹ 'ਚ? ਰਿਸ਼ਤੇਦਾਰ ਤਾਂ ਪਹੁੰਚੂਗਾ ਹੀ ਜੀ। ਉਹਨਾਂ ਦੇ ਪਰਿਵਾਰਕ ਮੈਂਬਰ ਤਾਂ ਨਹੀਂ ਕੱਲ ਤੱਕ ਕੋਈ ਗਿਆ, ਲੇਕਿਨ ਉਹਨਾਂ ਦਾ ਜਿਹੜਾ ਰਿਸ਼ਤੇਦਾਰ ਹੈ ਨਾ ਮੇਨ, ਹੰਸਰਾਜ ਹੰਸ, ਉਹ ਜ਼ਰੂਰ ਜਾ ਪਹੁੰਚਿਆ। ਸੋ ਹੰਸਰਾਜ ਹੰਸ ਨੇ ਮੁਲਾਕਾਤ ਕੀਤੀ ਹੈ ਜੀ ਦਲੇਰ ਮਹਿੰਦੀ ਦੇ ਨਾਲ ਪਟਿਆਲਾ ਜੇਲ੍ਹ ਦੇ ਵਿੱਚ। ਹੰਸਰਾਜ ਹੰਸ ਦੇ ਨਾਲ ਹੱਬੀ ਧਾਲੀਵਾਲ ਵੀ ਗਿਆ, ਉਹ ਵੀ ਪਿਛਲੇ ਦਿਨਾਂ ਜਦੋਂ ਭਾਜਪਾ ਜੁਆਇਨ ਕੀਤੀ ਖਾਸਾ ਚੜਾਈ 'ਚ ਨਜ਼ਰ ਆਉਂਦਾ ਸੀਗਾ। ਔਰ ਗਿੱਲ ਸਾਹਿਬ ਜਿਹੜੀ ਦਲੇਰ ਮਹਿੰਦੀ ਦੇ ਨਾਲ ਮੁਲਾਕਾਤ ਜੇਲ੍ਹ ਦੇ ਵਿੱਚ ਹੋਈ ਹੈ, ਉਸ ਤੋਂ ਕੁਛ ਗੱਲਾਂ ਇਹ ਪਤਾ ਲੱਗੀਆਂ ਨੇ ਕਿ ਜਿਸ ਬੈਰਕ ਦੇ ਵਿੱਚ ਨਵਜੋਤ ਸਿੱਧੂ ਆ, ਉਸੇ 'ਚ ਹੀ ਦਲੇਰ ਮਹਿੰਦੀ ਆ। ਅੱਛਾ, ਸਿੱਧੂ ਮੁੜਿਆ? ਜੇ ਸਿੱਧੂ ਉਹ ਨਹੀਂ ਮੁੜਿਆ ਇਹ ਹਸਪਤਾਲ 'ਚੋਂ? ਮੈਂ ਕਿਹਾ ਤੇ ਹਲੇ ਮਹਾਲੀ ਹੋਈ ਹੈ। ਨਹੀਂ ਮੁੜਿਆ ਸੀਗੇ। ਅੱਛਾ ਜੀ ਬਸ ਇੰਨਾ ਕੁ ਫਰਕ ਪੈ ਗਿਆ, ਬੈੱਡ ਮਿਲ ਗਿਆ ਜੀ, ਹੁਣ ਤਖਤਪੋਸ਼ ਮਿਲ ਗਿਆ। ਅੱਛਾ, ਫਿਰ ਤਾਂ ਪੱਕੀ ਗੱਲ ਹੋ ਗਈ। ਜੀ ਨਵਜੋਤ ਸਿੱਧੂ ਨੂੰ ਤਖਤਪੋਸ਼ ਮਿਲ ਗਿਆ ਜੀ। ਇੱਕ ਟਾਇਲਟ ਸੀਟ ਕਹਿੰਦੇ ਬਦਲੀ ਜਾਊਗੀ, ਨਵਜੋਤ ਸਿੱਧੂ ਕਹਿੰਦਾ ਮੈਨੂੰ ਉੱਠਣਾ ਔਖਾ ਗਾ, ਤਾਂ ਉਹਦੇ ਚੋਂ ਉਹਨਾਂ ਦੀ ਉਹ ਵੀ ਬਦਲੀ ਗਈ। ਤਾਂ ਕਹਿੰਦੇ ਨਵਜੋਤ ਸਿੱਧੂ ਤਾਂ ਖੁਸ਼ ਹੈ, ਉਹ ਤਾਂ ਹਾਸਾ ਠੱਠਾ ਕਰਦਾ ਸੀ, ਕਹਿੰਦਾ ਦਲੇਰ ਮਹਿੰਦੀ ਤਾਂ ਮੇਰੇ ਲਈ ਲੱਕੀ ਸਾਬਤ ਹੋਇਆ, ਕਹਿੰਦਾ ਦਲੇਰ ਮਹਿੰਦੀ ਜੇਲ੍ਹ ਆ ਗਿਆ, ਮੈਨੂੰ ਤਖਤਪੋਸ਼ ਮਿਲ ਗਿਆ। ਦੇਖੋ ਤੋ ਰੌਣਕ ਲੱਗੀ ਹੋਈ ਹੈ ਜੀ ਪਟਿਆਲਾ ਜੇਲ੍ਹ 'ਚ। ਤਾਂ ਹੁਣ ਉੱਧਰੋਂ ਸਿਮਰਜੀਤ ਬੈਂਸ ਵੀ ਹੁਣ ਜੇਲ੍ਹ ਭੇਜਤਾ, ਭਾਵੇਂ ਉਹ ਪਟਿਆਲੇ ਵਾਲੀ ਨਹੀਂ ਭੇਜਿਆ, ਲੇਕਿਨ ਉਹ ਵੀ ਪੁਲਿਸ ਰਿਮਾਂਡ ਤੋਂ ਬਾਅਦ ਜੇਲ੍ਹ ਭੇਜ ਦਿੱਤਾ ਗਿਆ ਹੈਗਾ। ਤੋ ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਹੋਰ ਵੀ ਰੌਣਕਾਂ ਲੱਗ ਸਕਦੀਆਂ ਜੇ ਸਰਕਾਰ ਸਹੀ ਚੱਲੀ ਤਾਂ ਜੀ। ਮਾਝੇ ਦੇ ਵਿੱਚ ਮਜੀਠੇ ਦੇ ਨੇੜੇ ਇੱਕ ਕਤਲ ਹੋਇਆ। ਇੱਕ ਦਿਨ ਹੋਰ ਵੀ ਵੀਡੀਓ ਸੀ, ਉਹ ਵੀ ਮਾਝੇ ਦੀਆਂ ਹੀ ਸੀ। 2-3 ਬੰਦੇ ਉਹਨਾਂ ਨੇ ਸਿੱਟੇ ਹੋਏ ਸੀ ਤੇ ਖੂਨੋਂ ਖੂਨ, ਤੇ ਉਹ ਵੇਚਣ ਵਾਲੇ ਸੀ ਨਸ਼ਾ। ਇਹ ਕਿੱਥੇ ਕਤਲ ਹੋਇਆ ਜੀ? ਗਿੱਲ ਸਾਹਿਬ, ਇਹ ਕਤਲ ਹੋਇਆ ਮਜੀਠਾ ਲਾਗੇ ਪਿੰਡ ਪੈਂਦਾ ਗਾਲੋ ਵਾਲੀ ਕੁੱਲੀਆਂ, ਉੱਥੇ ਕਤਲ ਹੋਇਆ। ਬੜਾ ਭੈੜਾ ਕਤਲ ਹੋਇਆਗਾ, ਬੜੀ ਮੰਦਭਾਗੀ ਘਟਨਾ ਵਾਪਰੀ ਹੈ। ਔਰ ਪਿੰਡ ਦੇ ਮੌਜੂਦਾ ਸਰਪੰਚ ਦੇ ਉੱਤੇ ਦੋਸ਼ ਲੱਗੇ ਨੇ। ਜਿਸ ਮੁੰਡੇ ਦਾ ਕਤਲ ਹੋਇਆ ਉਸ ਮੁੰਡੇ ਦਾ ਗਲਾ ਵੱਢ ਦਿੱਤਾ ਗਿਆ। ਔਰ ਪਤਾ ਇਹ ਲੱਗਿਆ ਗਿੱਲ ਸਾਹਿਬ, ਇੱਕ ਜਨਮ ਦਿਨ ਪਾਰਟੀ ਸੀਗੀ ਪਿੰਡ 'ਚ। ਜਨਮ ਦਿਨ ਪਾਰਟੀ ਤੋਂ ਪਵਨਜੀਤ, ਅਜੇ, ਸੂਰਜ, ਸੰਜੇ ਤੇ ਸਰਪੰਚ ਦੀਪਕ ਆ ਰਹੇ ਸੀ। ਆਉਂਦਿਆਂ ਦੇ ਵਿਚਕਾਰ ਹੀ ਤਕਰਾਰ ਹੋ ਗਿਆ ਕਿਸੇ ਗੱਲ ਨੂੰ ਲੈ ਕੇ। ਉਹਦੇ ਤੇ ਜਿਹੜਾ ਨੌਜਵਾਨ ਪਵਨਜੀਤ ਹੈ, ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ। ਔਰ ਸਰਪੰਚ ਦੇ ਉੱਤੇ ਵੀ ਦੋਸ਼ ਲੱਗੇ ਨੇ ਕਿ ਉਸਨੇ ਵੀ ਜਿਹੜਾ ਨੌਜਵਾਨ ਦਾ ਕਤਲ ਹੈਗਾ ਉਹ ਕੀਤਾ ਹੈਗਾ। ਔਰ ਇਹ ਪਤਾ ਲੱਗਿਆ ਕਿ ਪਿੰਡ 'ਚ ਹੀ ਜਿਹੜਾ ਹੈਗਾ ਇੱਕ ਲੜਕੀ ਦੇ ਜਨਮ ਦਿਨ ਦੀ ਪਾਰਟੀ ਸੀ। ਔਰ ਇਹ ਬੜੀ ਮੰਦਭਾਗੀ ਘਟਨਾ ਵਾਪਰੀ। ਉਹ ਪੰਜਾਬ ਗਿੱਲ ਸਾਹਿਬ ਕਿਹੜੇ ਰਾਹ ਪੈ? ਪੰਜਾਬ ਦੇ ਵਿੱਚ ਬਹੁਤ ਕਤਲ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਵੈਸੇ ਤਾਂ ਕਈ ਵੱਡੇ ਕਤਲ ਵੀ ਹੋਏ ਨੇ, ਕਬੱਡੀ ਖਿਡਾਰੀ ਦਾ ਕਤਲ, ਸਿੱਧੂ ਮੂਸੇਵਾਲਾ ਦਾ ਕਤਲ, ਹੋਰ ਬਹੁਤ ਸਾਰੀਆਂ ਘਟਨਾਵਾਂ ਆਏ ਦਿਨ ਗਿੱਲ ਸਾਹਿਬ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਤਲ ਹੋ ਰਹੇ ਨੇ। ਬਹੁਤ ਸਾਰੇ ਥਾਵਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਵਾਪਰਦੀਆਂ ਕਿ ਪਰਿਵਾਰ ਦੇ ਬੰਦੇ ਹੀ ਇਨਵੋਲਵ ਹੁੰਦੇ ਨੇ। ਕਿਤੇ ਪਤੀ ਪਤਨੀ ਦਾ ਕਤਲ ਕਰ ਰਿਹਾ ਹੈ, ਕਿਤੇ ਪਤਨੀ ਕਿਸੇ ਨਾਲ ਰਲ ਕੇ ਕਤਲ ਕਰ ਰਹੀ ਹੈ। ਸੋ ਪੰਜਾਬ ਕਿਹੜੇ ਰਾਹ ਪੈ ਗਏ? ਪੰਜਾਬ ਦੇ ਵਿੱਚ ਅਸਲ ਦੇ ਵਿੱਚ ਸਥਿਤੀ ਇਹ ਬਣੀ ਹੋਈ ਹੈ ਕਿ ਲਾਅ ਐਂਡ ਆਰਡਰ ਦੀ ਹਾਲਤ ਵੀ ਮਾੜੀ ਹੈ, ਸੋਸ਼ਲ ਸਟਰਕਚਰ ਵੀ ਜਿਹੜਾ ਸਾਡਾ ਤਹਿਸ ਨਹਿਸ ਹੋ ਰਿਹਾ ਜੀ। ਅਖੀਰ 'ਚ ਦੱਸਿਓ ਬਈ ਤਰਨਤਾਰਨ ਦੇ ਨੇੜੇ NRI ਪਰਿਵਾਰ ਦੇ ਨਾਲ ਬਾਬੇ ਨੇ ਠੱਗੀ ਮਾਰ ਲਈ, ਕਿਸ ਨੇ? ਪਖੰਡੀ ਨੇ। ਇਹ ਕੋਈ ਨਵੀਂ ਤਾਂ ਗੱਲ ਹੈ ਨਹੀਂ, ਪਰ ਜੀ ਗੱਲ ਸਾਹਿਬ, ਬਾਬੇ ਅਸਲ ਦੇ ਵਿੱਚ ਗੱਲ ਵੀ ਬੜੀ ਜਚਾਉਂਦੇ ਆ। ਆਹ ਸਰਸੇ ਵਾਲਾ ਵੀ ਵਾਗਿਆ ਕੱਲ ਜੇਲ੍ਹ ਦੁਬਾਰੇ ਛੁੱਟੀ ਕੱਟ ਕੇ ਜਾਂਦਾ ਹੋਇਆ ਹਨੀਪ੍ਰੀਤ ਦੇ ਨਾਲ ਇੱਕ ਲਾਈਵ ਸ਼ੋਅ ਕਰਕੇ ਗਿਆ। ਉਹ ਗਿੱਲ ਸਾਹਿਬ ਕਹਿੰਦਾ ਮੇਰਾ ਬਲੱਡ ਗਰੁੱਪ ਚੇਂਜ ਹੋ ਗਿਆ, ਪੋਜ਼ਿਟਿਵ ਤੋਂ ਨੈਗੇਟਿਵ ਹੋ ਗਿਆ। ਤਾਂ ਏਦਾਂ ਦੀਆਂ ਗੱਲਾਂ ਵੀ ਜਿਹੜੀਆਂ ਮਤਲਬ ਜਚਾਰਦੇ ਨੇ ਸਾਰੇ
ਮਤਲਬ ਉਹਦੇ ਭਗਤ ਨੇ ਜਿਹੜੇ ਉਹ ਮੰਨ ਗਏ, ਵਾਹ ਜੀ ਵਾਹ, ਵਾਹ ਜੀ ਵਾਹ। ਤਾਂ ਇਹ ਵੀ ਇੱਕ ਜਿਹੜਾ ਅੱਜ ਘਟਨਾਕ੍ਰਮ ਤੁਸੀਂ ਜ਼ਿਕਰ ਕਰ ਰਹੇ ਹੋ, ਇਹ ਤਰਨਤਾਰਨ ਦੇ ਨੇੜੇ ਦੀ ਘਟਨਾ ਹੈ। ਇੱਕ NRI ਗੁਰਸਿੱਖ ਪਰਿਵਾਰ ਦੇ ਨਾਲ ਇੱਕ ਪਖੰਡੀ ਬਾਬੇ ਵੱਲੋਂ ਠੱਗੀ ਮਾਰੀ ਗਈ ਆ। ਦਰਅਸਲ NRI ਔਰਤ ਨੇ ਦਰਖਾਸਤ ਦਿੱਤੀ ਹੈ ਜੀ। ਉਹ ਦਰਖਾਸਤ ਦੇ ਵਿੱਚ ਉਹਨੇ ਕਿਹਾ, ਕਹਿੰਦੀ ਵੀ ਮੈਂ ਮਲੇਸ਼ੀਆ ਦੀ ਰਹਿਣ ਵਾਲੀ ਹਾਂ, ਮਲੇਸ਼ੀਆ ਦੀ ਵਸਨੀਕ ਆ, ਕਰਮਜੀਤ ਕੌਰ ਮੇਰਾ ਨਾਂ ਗਾ। ਉਹ ਕਹਿੰਦੀ ਮੇਰਾ ਮੁੰਡਾ ਬਿਮਾਰ ਰਹਿੰਦਾ ਸੀ ਬਹੁਤ ਲੰਬੇ ਸਮੇਂ ਤੋਂ, ਮੁੰਡੇ ਨੂੰ ਪ੍ਰੋਬਲਮ ਸੀਗੀ। ਉਹ ਕਹਿੰਦੀ ਮੈਨੂੰ ਗਾਹਾਂ ਦੀ ਗਾਹਾਂ ਰਿਸ਼ਤੇਦਾਰਾਂ ਨੇ ਦੱਸਿਆ ਵੀ ਇੱਕ ਬਾਬਾ ਉਹ ਠੀਕ ਕਰਦਾ। ਕਹਿੰਦੀ ਬਾਬੇ ਨਾਲ ਫੋਨ ਤੇ ਗੱਲ ਕੀਤੀ, ਕਹਿੰਦਾ ਜੀ ਆ ਜਾਓ ਠੀਕ ਕਰ ਦਿਆਂਗੇ, 2.5 ਲੱਖ ਲੱਗੂ। ਉਹ ਕਹਿੰਦੀ ਵੀ ਬਾਬੇ ਨੇ ਸਾਨੂੰ ਗੱਲਾਂ 'ਚ ਬੰਨ੍ਹ ਲਿਆ ਵੀ ਮੈਂ ਠੀਕ ਕਰ ਦੂੰ, 2.5 ਲੱਖ ਰੁਪਈਆ ਲਊ। ਉਹ ਕਹਿੰਦੀ ਅਸੀਂ ਬਾਬੇ ਨੂੰ 2.5 ਲੱਖ ਦਿੱਤਾ, ਕੁਛ ਅਕਾਊਂਟ 'ਚ ਪਾਏ, ਕੁਛ ਨਗਦ ਦਿੱਤੇ, ਮੁੰਡਾ ਠੀਕ ਨਹੀਂ ਹੋਇਆ। ਉਦੋਂ ਬਾਅਦ ਬਾਬੇ ਨੂੰ ਕਿਹਾ ਵੀ ਪੈਸੇ ਮੋੜ। ਉਹ ਕਹਿੰਦਾ ਮੈਂ ਨਹੀਂ ਪੈਸੇ ਮੋੜਦਾ, ਮੇਰੇ ਕੋਲ ਬੰਦੇ ਆ, ਮੈਂ ਐਂ ਕਰ ਦੂੰ, ਬਾਹਰ ਕਰ ਦੂੰ। ਤਾਂ ਨਾ ਕਹਿੰਦੀ ਸਾਡੇ ਪੈਸੇ ਮੋੜੇ ਆ ਤੇ ਨਾ ਮੁੰਡਾ ਠੀਕ ਹੋਇਆ। ਸੋ ਹੁਣ ਪੁਲਿਸ ਇਸ ਮਸਲੇ ਦੀ ਜਾਂਚ ਕਰ ਰਹੀ ਹੈ। ਸੋ ਇਸ ਤਰ੍ਹਾਂ ਦੇ ਬੜੇ ਢੌਂਗੀ, ਬੜੇ ਠੱਗੀ ਬਾਬੇ ਨੇ ਜਿਹੜੇ ਫਿਰਦੇ ਨੇ ਜੀ। ਕੀ ਗੱਲ ਸਾਹਿਬ, ਧੰਨਵਾਦ ਜੀ। ਤੇ ਫਿਰ ਕੱਲ੍ਹ ਨੂੰ ਹੋਊਗੀ ਮੁਲਾਕਾਤੀ ਫੇਰ 10:20 ਤੇ। ਆਪਣਾ ਖਿਆਲ ਰੱਖਿਓ, ਚੜ੍ਹਦੀ ਕਲਾ। ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਸਰਦਾਰ ਨਵਕਿੰਦਰ ਸਿੰਘ ਪੱਤੀ ਸੇਖਵਾਂ, ਬਿਲਕੁਲ ਬਰਨਾਲੇ ਦੀ ਜੂਹ ਦੇ ਵਿੱਚ ਉਹਨਾਂ ਦਾ ਪਿੰਡ ਹੈ ਛੋਟਾ ਜਿਹਾ, ਅਤੇ ਉੱਥੋਂ ਉਹ ਗੱਲਬਾਤ ਕਰਦੇ ਹੁੰਦੇ ਆ ਹਰ ਰੋਜ਼। ਏਅਰ ਕੈਨੇਡਾ ਦੇ ਵਿੱਚ ਪਹਿਲੀ ਤਾਂ ਗੱਲ ਆਹ ਦਿਨਾਂ ਦੇ ਵਿੱਚ ਹੁਣ ਡਾਇਰੈਕਟ ਜਿਹੜੀ ਫਲਾਈਟ ਹੈ ਵੈਨਕੂਵਰ ਤੋਂ ਉਹਨਾਂ ਨੇ ਬੰਦ ਕਰ ਦਿੱਤੀ, ਅਤੇ ਏਅਰ ਇੰਡੀਆ ਲੱਗਦੀ ਲਗੋਚਰ ਲਾਉਂਦੀ ਹੈ ਅਤੇ ਆਪਣੇ ਹਿਸਾਬ ਨਾਲ ਟਿਕਟਾਂ ਜਿਹੜੀਆਂ 3800, 3600, 3500 ਇਕੋਨਮੀ ਦੀ ਟਿਕਟ ਮਿਲ ਰਹੀ ਹੈ ਦਿੱਲੀ ਤੋਂ। ਜਿਹੜਾ ਤੁਹਾਡਾ ਇੱਕ ਨੈਸ਼ਨਲ ਕੈਰੀਅਰ ਹੈ ਜਿਹਦੇ ਨੂੰ $1 ਬਿਲੀਅਨ ਦੀ ਕੰਪਨਸੇਸ਼ਨ ਮਿਲੀ ਹੋਈ ਹੈ, ਉਹ ਇਹੋ ਜਿਹੀਆਂ ਘਟਿੱਤਾਂ ਕਿਉਂ ਕਰਦਾ? ਹੁਣ ਇੱਕ ਕੀ ਹੋਇਆ ਬਈ $1200 ਇੱਕ BC ਦੀ ਇਸਤਰੀ ਨੇ ਕੇਸ ਜਿੱਤਿਆ, ਉਹਦਾ ਸਮਾਨ ਖੋਤਾ ਸੀ, ਜਿਹੜਾ ਹਰ ਰੋਜ਼ ਖੋਣ ਦੀ ਗੱਲ ਹੈ। ਏਅਰ ਕੈਨੇਡਾ ਦਾ ਸਮਾਨ ਬਹੁਤ ਖੋਂਦਾ, ਉਹਦੇ 'ਤੇ ਆਪੇ ਹੀ ਕੋਈ ਡਿਵਾਈਸ ਵਗੈਰਾ ਲਾ ਲੂ ਕੇ ਦੇਖੋ, ਚੈੱਕ ਕਰ ਲਓ। ਨਹੀਂ ਇੱਕ ਛੋਟਾ ਬੈਗ ਲੈ ਕੇ ਜਾਇਓ ਜਿਹਦੇ 'ਚ ਆਪਣਾ ਰੋਜ਼ਮਰਾ ਦੇ ਕੱਪੜੇ ਜਿਹੜੇ 2-4 ਹੋਣ ਉਹ ਲੈ ਜਾਓ, ਨਹੀਂ ਤਾਂ ਇਹਨਾਂ ਵਾਲੇ ਜਿਹੜੇ ਨੇ ਸੂਟਕੇਸ ਨਹੀਂ ਪਹੁੰਚਦੇ। ਸਤੰਬਰ 2021 'ਚ ਜੈਸਿਕਾ ਕੈਲਨ ਦੁਬਈ ਨੂੰ 6 ਦਿਨਾਂ ਦੇ ਟ੍ਰਿਪ 'ਤੇ ਗਈ, ਪਹੁੰਚਿਆ ਨਹੀਂ ਸਮਾਨ ਉੱਥੇ, ਤਾਂ ਉਹਨੂੰ ਕਹਿੰਦਾ ਲੈ $500 ਲੈ ਲਾ ਤੂੰ। ਉਹਨੇ ਫਿਰ ਹੋਰ ਉੱਥੇ ਜਿਹੜਾ ਆਪਣਾ ਸਮਾਨ ਬੈਗੇਜ ਡਿਲੇਡ ਹੋ ਗਿਆ, ਉਹਨੇ 2000 ਦਾ ਸਮਾਨ ਉੱਥੇ ਖਰੀਦ ਲਿਆ, 4 ਜੁੱਤੀਆਂ ਦੇ ਜੋੜੇ ਅਤੇ 6 ਉਹਨੇ ਪੈਂਟਾਂ, 5 ਜਿਹੜੇ ਝੱਗੇ ਅਤੇ ਬੈਦਿੰਗ ਸੂਟ ਉਹਨੇ, ਅਤੇ ਉਹਦੇ ਬਾਅਦ ਅੰਡਰ ਗਾਰਮੈਂਟਸ ਉਹਨੇ ਜਿਹੜੇ ਲਏ ਨੇ, ਅਤੇ ਸੌਕਸ, ਟੋਇਲਟਰੀਜ਼, ਅਤੇ ਉਹਨੇ ਕੇਸ ਠੋਕਿਆ ਵੀ ਮੈਨੂੰ ਚਾਹੀਦਾ $2120, ਇੰਨੇ ਖਰਚੇ ਨੇ ਮੈਂ। ਅਤੇ ਜਦ BC ਦੇ ਉਹਨੇ ਕੇਸ ਕੀਤਾ ਟ੍ਰਾਈਬਿਊਨਲ ਦੇ ਵਿੱਚ, ਹੁਣ ਉਹਨੂੰ ਕਹਿੰਦੇ ਤੂੰ $1200 ਲੈ ਲੈ। $1200 ਦਾ ਉਹਨੇ ਕੇਸ ਜਿਹੜਾ ਜਿੱਤਿਆ। 2 ਦਿਨ ਡਿਲੇ ਹੋਇਆ ਸੀ ਸਿਰਫ ਬੈਗੇਜ। ਆਪਾਂ ਚੱਲ ਹੋਊ ਕਰਕੇ ਛੱਡ ਦਿੰਦੇ ਹਾਂ। ਇਹ ਜਿਨ੍ਹਾਂ ਨੂੰ ਇੰਨੀ ਮਦਦ ਸਰਕਾਰਾਂ ਦਿੰਦੀਆਂ, ਹੁਣ ਉੱਥੇ ਬਹੁਤ ਔਖਾ ਹੋ ਰਿਹਾ। ਦਿੱਲੀ ਏਅਰਪੋਰਟ 'ਤੇ 2 ਏਅਰ ਇੰਡੀਆ ਦੀਆਂ ਫਲਾਈਟਾਂ ਕੈਂਸਲ ਹੋ ਗਈਆਂ, ਉੱਥੇ ਨਾਅਰੇਬਾਜ਼ੀ ਹੋ ਗਈ। ਤਾਂ ਉਹ ਕਰਨ ਕੀ? ਪੰਜਾਬ ਤੋਂ ਆ ਗਏ ਬਜ਼ੁਰਗ ਨੇ, ਉਹ ਕਿੱਥੇ ਨੂੰ ਜਾਣ? 100 ਸਿੜੀ ਸਿਆਪੇ ਨੇ, ਅਰਾਈਵ ਕੈਨ ਭਰੋ ਜੀ, ਆਹ ਭਰੋ ਜੀ, ਉਹ ਭਰੋ ਜੀ। ਉੱਪਰੋਂ ਇਹ ਜਿਹੜਾ ਲੋਕਲ ਤੁਹਾਡੀ ਜਿਹੜੀ ਆਪਣੀ ਏਅਰਲਾਈਨ ਆ, ਉਹ ਕਹਿੰਦੀ ਨਾ ਜੀ ਅਸੀਂ ਤਾਂ ਡਾਇਰੈਕਟ ਇੱਥੋਂ ਵੈਨਕੂਵਰ ਤੋਂ ਜਦ ਮਲਾਈ ਆਊਗੀ ਬਿਲਕੁਲ ਸਤੰਬਰ ਤੋਂ ਲੈ ਕੇ ਫਰਵਰੀ ਮਾਰਚ ਤੱਕ, ਫਿਰ ਮੋਟੀ ਤੈਅ ਵਾਲੀ ਮਲਾਈ ਛਕਾਂਗੇ, ਅਸੀਂ ਕਾਹਨੂੰ ਜਾਣਾ। ਦੂਜੇ ਬੰਨੇ ਪਾਇਲਟਾਂ ਨਾਲ ਗੱਲ ਕਰ ਲਓ ਏਅਰ ਕੈਨੇਡਾ ਦੀਆਂ ਨਾਲ, ਉਹ ਕਹਿੰਦੇ ਅਸੀਂ ਇੰਨੇ ਬਿਜ਼ੀ ਹਾਂ, ਸਾਨੂੰ ਸਾਹ ਨਹੀਂ ਲੈਣ ਦਿੰਦੇ, ਇੰਨਾ ਕੰਮ ਆ ਸਾਡੇ ਕੋਲ। ਹੁਣ ਸਮਝ ਨਹੀਂ ਲਾਉਂਦੀ ਵੀ ਘਾਟਾ ਤੇ ਵਾਧਾ ਕੀ ਹੈ। ਸਾਜੀਤ ਸਿੰਘ, ਲਾਈਨ ਨੰਬਰ 1। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਸੇਖੋ ਸਾਹਿਬ। ਹਾਂਜੀ, ਮੈਂ ਪ੍ਰੋਗਰਾਮ ਤਾਂ ਨਹੀਂ ਸੁਣਿਆ, ਮੈਂ ਕੱਲ੍ਹ ਸੁਣਦਾ ਸੀਗਾ, ਜੇ ਉਹਦੇ 'ਤੇ ਗੱਲ ਕਰ ਸਕਦਾ ਤਾਂ। ਹਾਂਜੀ, ਕੱਲ੍ਹ ਉਹ ਆਪਣਾ ਜਿਹੜਾ ਲੀਵਰ ਵਾਲੀਆਂ ਪਰਸਨ ਮਰ ਗਿਆ। ਹਾਂਜੀ, ਉਹ ਲੇਡੀ ਨਾ ਗੁਰਦੁਆਰੇ ਮਿਲੀ ਸੀ ਘਰਦਿਆਂ ਨੂੰ। ਅੱਛਾ ਜੀ। ਤੇ
ਉਹ ਵਿਚਾਰੀ ਬਹੁਤ ਦੁਖੀ ਬੇਸਮੈਂਟ 'ਚ ਰਹਿੰਦੀ ਆ। ਉਹ ਕਹਿੰਦੀ ਮੈਂ ਤੇ ਉਹਦੇ ਰਿਸ਼ਤੇਦਾਰ ਇਸ ਗੱਲੋਂ ਔਖੇ ਹੋ ਗਏ ਉਹਦੇ ਤੇ ਬਈ ਤੂੰ ਮੀਡੀਆ ਤੇ ਕਦੋਂ ਗਈ, ਤੈਨੂੰ ਮੀਡੀਆ ਤੇ ਨਹੀਂ ਦੱਸਣਾ ਚਾਹੀਦਾ ਸੀਗਾ। ਮਾੜੀ ਗੱਲ ਹੈ ਨਾ ਜੀ। ਤੇ ਮੈਂ ਕਹਿਣਾ ਚਾਹੁੰਦਾ ਜੀ ਉਹਦੇ ਬੱਚੇ ਵੀ ਵਿਚਾਰੇ ਜੀ ਦੇ ਹਨਾ ਬੇਸਮੈਂਟ 'ਚ ਰਹਿੰਦੀ ਆ। ਹੁਣ ਉਹਦੀ ਕੋਈ ਹੈਲਪ ਕਰਨ ਲਈ ਤੁਸੀਂ ਉਪਰਾਲਾ ਕਰੋਗੇ। ਬਿਲਕੁਲ ਬਾਈ ਜੀ, ਸੋਚਦੇ ਆਪਾਂ ਉਹਨਾਂ ਨੂੰ ਜਾਣਦੇ ਨੀਗੇ ਆਪਾਂ ਉਹਨਾਂ ਨੂੰ। ਮੈਨੂੰ ਪਤਾ ਬਾਈ ਜੀ। ਹਾਂਜੀ। ਤੇ ਇੱਕ ਗੱਲ ਹੋਰ ਕਰਨੀ ਹੈ, ਦੂਜੀ ਗੱਲ ਕਰੋ ਜੀ ਸੇਖੋ ਸਾਹਿਬ ਕਰੋ। ਤੁਸੀਂ UTA ਦੀ ਆਲਵੇਜ਼ ਤੁਸੀਂ ਨਾਲ ਖੜਦੇ ਆ, ਸਾਰਿਆਂ ਦੇ ਨਾਲ ਹੀ ਖੜਦੇ ਆ ਐਕਚੁਅਲੀ। ਵੈਸੇ ਤੁਹਾਡਾ ਮੀਡੀਆ ਦਾ ਫਰਜ਼ ਵੀ ਬਣਦਾ ਹਨਾ ਜੀ ਜੀ, ਪਰ ਦੂਜਾ ਪੱਖ ਲੈ ਕੇ ਆਇਓ ਜੀ। ਉਦੇ ਕਾਲ ਕਰਾਂਗੇ ਫਿਰ ਬਈ ਅਸੀਂ ਦੱਸਾਂਗੇ ਵੀ ਇਹ UTA ਵਾਲੇ ਬਾਕੀ ਵੀ ਪਰਿਵਾਰ ਹੀ ਆ ਨਾ ਜਿਹੜੇ ਹਾਈਵੇ ਤੇ ਚਲਾਉਂਦੇ ਆ ਤੇ ਡੰਪ ਟਰੱਕ ਚਲਾਉਂਦੇ ਆ ਤੇ ਹੋਰ ਅਸੀਂ ਵੀ ਇੱਥੋਂ ਹੀ ਗਏ ਆ UTA ਤੇ ਯੂਨੀਵਰ ਚੋਂ ਗਏ ਆ। ਬਿਲਕੁਲ ਕਾਹਤੋਂ ਨਹੀਂ ਬਣਦੀ ਇਹਨਾਂ ਦੀ ਹਨਾ ਜੀ। ਆਪਾਂ ਦੋਨੇ ਪੱਖ ਰੱਖਣੇ ਚਾਹੀਦੇ ਜੀ। ਬਿਲਕੁਲ ਦਵਾਂਗੇ ਤੁਸੀਂ ਬਾਈ ਜੀ। ਕੋਈ ਲਾਈਨਾਂ ਖੁੱਲੀਆਂ ਹੁੰਦੀਆਂ ਨੇ ਜਦ ਵੀ ਮੈਂ ਗੱਲ ਕਰੂੰਗਾ। ਹਾਂਜੀ ਨਹੀਂ ਉਹ ਉਦੋਂ ਫਿਰ ਐ ਹੁੰਦਾ ਜੀ, ਉਦੋਂ ਜਿਹੜੀ ਗੱਲ ਉਹਨਾਂ ਦੀ ਲੈ ਕੇ ਆਉਣੀ ਹੁੰਦੀ ਆਪਾਂ ਅੱਛਾ ਵੀ ਉਸ ਸਮੇਂ ਫਿਰ ਉਹਨਾਂ ਨੂੰ ਟੋਕਣਾ ਚੰਗਾ ਨਹੀਂ ਤੁਸੀਂ ਸਮਝਦੇ। ਠੀਕ ਹੈ। ਨਹੀਂ ਆਪਾਂ ਰਿਸਪੈਕਟਡ ਆ। ਤੁਸੀਂ ਵੀ ਆ, ਗਗਨ ਵੀ ਆ, ਬਹੁਤ ਕੰਮ ਕਰਦਾ। ਪਰ ਦੂਜਾ ਪੱਖ ਵੀ ਇੱਕ ਹੈਗਾ ਵਾ ਜਿਹਦੇ ਮੈਂ ਵੀ ਇਹਦੇ ਚੋਂ ਗਿਆ ਵਾ। ਮੈਂ 17 ਸਾਲ ਟਰੱਕ ਚਲਾਇਆ। ਬਿਲਕੁਲ ਸੇਖੋ ਸਾਹਿਬ, ਆਪਾਂ UTA ਦਾ ਮੈਂਬਰ ਵੀ ਰਿਹਾ, ਯੂਨੀਫਰ ਦੇ ਵੀ ਰਹੇ। ਮੈਨੂੰ ਪਤਾ ਇਹਨਾਂ ਦਾ ਜਿੱਦਾਂ ਹਨਾ। ਸ਼ੋਰ ਬਾਈ ਜੀ, ਇੱਕ ਦਿਨ ਜ਼ਰੂਰ ਮੈਂ ਇਹ ਸਮਾਂ ਦਊਂਗਾ ਵੀ ਭਾਈ ਇਹ ਵੀ ਦੱਸੋ ਵੀ ਲੋਕਲ ਕੰਟੇਨਰ ਟਰੱਕਿੰਗ ਇੰਡਸਟਰੀ ਦੇ ਵਿੱਚ ਇਹਦਾ ਵੜਨ ਨਹੀਂ ਦਿੰਦੇ ਜੀ। ਨਵੇਂ ਬੰਦੇ ਨੂੰ ਤਾਂ ਕਹਿੰਦੇ ਵੀ ਚੱਲ ਤੂੰ ਤਾਂ ਕੰਮ ਹੀ ਨਹੀਂ ਕਰ ਸਕਦਾ ਜੀ। ਇਹ ਯੂਨੀਫਰ ਵਾਲੇ ਵੀ ਏਦਾਂ ਹੀ ਆ, UTA ਵੀ ਏਦਾਂ ਹੀ ਆ ਜੀ। ਸਿੱਧੀ ਗੱਲ ਆ। ਜਦੋਂ ਫਿਰ ਹਰਜੀਤ ਸਿੰਘ ਯਾਦ ਆ ਜਾਂਦਾ ਜਦੋਂ ਪ੍ਰੋਬਲਮ ਪੈਂਦੀ ਆ। ਚਲੋ ਹਰਜੀਤ ਸਿੰਘ ਕਮਿਊਨਿਟੀ ਕੋਲੇ ਚਲੀਏ ਤੇ ਕੋਈ ਨਾ ਬਾਈ ਜੀ ਆਪਾਂ ਗੱਲ ਕਰਾਂਗੇ। ਬੈਲੈਂਸ ਰੱਖਿਓ ਜੀ ਇਹ ਚੀਜ਼ ਦਾ। ਸ਼ੋਰ ਬਾਈ ਜੀ, ਮੈਂ ਪ੍ਰੋਗਰਾਮ ਆਲਵੇ ਸੁਣਦੇ ਆ ਤੇ ਇਹ ਹਮੇਸ਼ਾ ਸੁਣਿਆ ਤੇ ਪਰ ਇਹ ਲੈ ਆਉਂਦੇ ਆ। ਪਰ ਦੂਜਾ ਪੱਖ ਇੱਕ ਦਿਨ ਲੈ ਕੇ ਆਇਓ ਜੀ। ਸ਼ੋਰ ਬਾਈ ਜੀ, ਓਪਨ ਲਾਈਨਾਂ ਕਰ ਦਿਓ ਤੇ ਸਾਰੇ ਟਰੱਕਰ ਫਿਰ ਤੁਹਾਨੂੰ ਦੱਸਣਗੇ ਵੀ ਇਹ ਕੀ ਸਾਰਾ ਕਲਾ ਮਾਲਾ ਕੀ ਆ ਜੀ। ਓਕੇ ਬਾਈ ਜੀ ਸੇਖੋ ਸਾਹਿਬ, ਜ਼ਰੂਰ ਜ਼ਰੂਰ। ਧੰਨਵਾਦ ਬਾਈ। ਥੈਂਕ ਯੂ। ਸਰਜੀਤ ਸਿੰਘ ਸੇਖੋਂ ਗੱਲਬਾਤ ਕਰ ਰਹੇ। ਇਹ ਵੀ ਬਿਲਕੁਲ ਤੁਹਾਡਾ ਆਪਣਾ ਮੰਚ ਹੈ। ਮੈਂ ਤਾਂ ਇਹ ਇਸ ਗੱਲ ਕਰਕੇ ਉਹਨਾਂ ਨਾਲ ਖੜਦਾ ਵੀ ਉਹਨਾਂ ਨਾਲ ਧਿੰਗੋਜ਼ੋਰੀ ਹੁੰਦੀ ਹੈ ਅਤੇ ਜੇ ਤੁਹਾਨੂੰ ਲੱਗਦਾ ਵੀ ਉਹ ਵੀ ਕਿਸੇ ਨਾਲ ਧਿੰਗੋਜ਼ੋਰੀ ਕਰਦੇ ਨੇ ਤੁਹਾਨੂੰ ਵੀ ਸਮਾਂ ਮਿਲੂਗਾ। ਬਿਲਕੁਲ ਇਹ ਤਾਂ ਬਿਲਕੁਲ ਕਲੀਅਰ ਗੱਲ ਹੈ। ਪੰਜਾਬ ਨੂੰ ਜਾਣ ਦੇ ਲਈ ਅਲਟਰਨੇਟਿਵ ਦੇ ਤੌਰ 'ਤੇ ਇੱਕ ਆਪਣੇ ਲਿਸਨਰ ਜਾ ਕੇ ਆਏ ਹੈ ਜਿਨ੍ਹਾਂ ਨੇ ਦੱਸਿਆ ਕਿ ਮਨਪ੍ਰੀਤ ਬਰਾੜ ਹੋਣੀ ਉਹ ਕਹਿੰਦੇ ਬਹੁਤ ਵਧੀਆ ਕਨੈਕਸ਼ਨ ਆ ਸਿਆਟਲ ਤੋਂ ਸਿੰਗਾਪੁਰ ਏਅਰਲਾਈਨ ਦਾ। ਸਿੰਗਾਪੁਰ ਰੁਕੋ, ਸਿੰਗਾਪੁਰ ਤੋਂ ਅੱਗੇ 6 ਘੰਟੇ ਦੀ ਫਲਾਈਟ ਅੰਮ੍ਰਿਤਸਰ ਸਾਹਿਬ ਦੀ ਆ। $1300-1400 'ਚ ਸਿਆਟਲ ਤੋਂ ਜਿਹੜੀ ਸਿੰਗਾਪੁਰ ਹੈ ਅਤੇ ਗਾਹਾਂ $300 ਉਹ ਲੈਂਦੇ ਆ। ਕਹਿੰਦੇ 5 ਘੰਟੇ 6 ਸਿੰਗਾਪੁਰ ਤੋਂ ਲਾਉਂਦੇ ਆ, ਗੁਰੂ ਰਾਮਦਾਸ ਸਾਹਿਬ ਦੀ ਨਗਰੀ 'ਤੇ ਲਾ ਦਿੰਦੇ ਆ ਜਾ ਕੇ ਬੰਦਾ। ਕਾਹਦੇ ਲਈ? ਕਹਿੰਦਾ ਇਹਨਾਂ ਨੂੰ ਭੂਏ ਚੜਾਉਣੇ ਆ, ਇਹਨਾਂ ਨੂੰ $5,000 ਦੇਣਾ, ਨਾਲੇ ਖੱਜਲ ਖੁਆਰੀ, ਕਦੇ ਟੈਚੀ ਨਹੀਂ ਮਿਲਿਆ, ਕਦੇ ਦਿੱਲੀੋਂ ਮੁੜ ਜਾਓ, ਕਦੇ ਕਿਤੋਂ। ਜੇ ਅੰਮ੍ਰਿਤਸਰੋਂ ਕਿਸੇ ਨੇ ਮੁੜਨਾ ਵੀ ਹੋਊ ਅਗਲਾ 2 ਘੰਟੇ ਹੀ ਘਰੇ ਜਾ ਵੜੂ। ਇਹ ਗੱਲ ਠੀਕ ਹੈ। ਉਹ ਕਨੈਕਸ਼ਨ ਇੱਥੋਂ ਹੀ ਵੈਨਕੂਵਰ ਤੋਂ ਹੀ ਬਣਾਉਂਦੇ ਆ। ਵੈਨਕੂਵਰ ਤੋਂ ਸਿਆਟਲ, ਸਿਆਟਲ ਤੋਂ ਸਿੰਗਾਪੁਰ। ਹਾਂ, ਸਿੰਗਾਪੁਰ 10-20 ਘੰਟੇ ਦਾ ਸਟੇ ਹੈ। ਜੇ ਤੁਸੀਂ ਬਾਹਰ ਜਾਣਾ, ਹੋਟਲ ਲੈਣਾ, ਹੋਟਲ ਲੈ ਲਓ ਅਤੇ ਜਾਂ ਫਿਰ ਤੁਸੀਂ ਉੱਥੇ ਏਅਰਪੋਰਟ ਵੀ ਬਹੁਤ ਵਧੀਆ ਨੇ। ਸੋ ਇਹ ਅਲਟਰਨੇਟਿਵ ਜ਼ਰੂਰ ਹੈ। ਗੱਲ ਇਹ ਆ ਵੀ $3700-3800 ਇਕੋਨਮੀ ਦਾ ਕੋਈ ਗੱਲ ਹੈ? ਕਿਸੇ ਕੋਈ ਤੁੱਕ ਬਣਦੀ ਹੈ ਇਹ ਗੱਲ ਦੀ? ਅਤੇ ਜਦ ਕੋਈ ਵੀ ਨਹੀਂ ਚੜ੍ਹਿਆ, ਜਦ ਵੀ ਰੋਟੀ ਖਾਧੀ ਹੋਈ ਹੈ, ਅਤੇ ਹੁਣ ਜੇ ਕੋਈ ਚੜ੍ਹਨ ਲੱਗੇ ਤਾਂ ਉਹਨਾਂ ਦੀ ਛਿੱਲ ਲਾ ਲਓ। ਅਤੇ ਕਦੇ ਉਹਨਾਂ ਦਾ ਸਮਾਨ ਨਹੀਂ ਆਇਆ, ਕਦੇ ਦਿੱਲੀੋਂ ਮੁੜ ਜਾਓ, ਕਦੇ ਇੱਧਰੋਂ ਮੁੜ ਜਾਓ। ਏਅਰ ਇੰਡੀਆ ਦੀ $3800 ਦੀ ਇਕੋਨਮੀ ਮਿਲ ਰਹੀ ਹੈ ਦਿੱਲੀ ਤੋਂ ਡਾਇਰੈਕਟ ਵੈਨਕੂਵਰ ਦੀ। ਬਿਜ਼ਨਸ ਕਲਾਸ $5500-5600 ਦੀ ਹੈ। ਅਤੇ ਹਾਲੇ ਟਾਟਾ ਉਹਨਾਂ ਨੇ ਕੰਮ ਸ਼ੁਰੂ ਕਰਨਾ, ਹਾਲੇ ਹਾਲ ਪਹਿਲਾਂ ਹੀ ਹੈ। ਪਤਾ ਨਹੀਂ ਉਹ ਕਦ ਕਰਨਗੇ, ਕਦ ਕੁ ਹੋਏਗਾ, ਇਹ ਰੱਬ ਜਾਣਦਾ। ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਉਂਦੇ ਨੇ ਜੀ ਕੁਲਵੀਰ ਸਿੰਘ ਸਹੋਤਾ, kulveersahota.ca। 778-863-2472 ਨੰਬਰ ਹੈ। ਕੋਈ ਟਾਊਨ ਹਾਊਸ ਲੈਣਾ, ਘਰ ਲੈਣਾ, ਕੌਂਡੋ ਲੈਣਾ, ਘਰ ਸਰੀ ਦੇ ਵਿੱਚ ਬਹੁਤ ਵਧੀਆ ਕੀਮਤ 'ਤੇ ਹੁਣ 16 ਲੱਖ ਦੇ 4 ਸਾਲ ਪੁਰਾਣੇ ਘਰ 3 ਸਟੋਰੀ ਮਿਲ ਰਹੇ ਨੇ। 50 ਏਕੜ ਘਰ ਵਿੱਚ ਹੈ ਅਤੇ ਸਾਲਾਨਾ ਦੀ 3-4 ਲੱਖ ਦੀ ਇਨਕਮ ਹੈ। ਪਾਰਕਿੰਗ ਹੈ ਉਸ ਦੇ ਵਿੱਚ, ਟਰੱਕ ਪਾਰਕਿੰਗ। ਐਗਾਸੀਜ਼ ਦੇ ਵਿੱਚ ਇੱਕ ਫਾਰਮ ਹੈ 50 ਏਕੜ ਦਾ, ਸਿਰਫ $45 ਲੱਖ 'ਚ। ਅਤੇ 778-863-2472 ਕੁਲਵੀਰ ਸਹੋਤਾ ਡਾਂਸੀਵਾਲ। ਬਹੁਤ ਇਨਾਮ ਜਿੱਤੇ ਹੋਏ ਨੇ ਅਤੇ ਭਾਈਚਾਰੇ ਦਾ ਹੀ ਇਸ ਗੱਲ ਨੂੰ ਮਾਣ ਹੈ ਕਿ ਸਾਡੇ
ਨਵੇਂ ਹੋਣ ਪੁਰਾਣੇ ਹੋਣ, ਜਿਹੜਾ ਵੀ ਬੰਦਾ ਦਿਲ ਦੇ ਨਾਲ ਕਿਸੇ ਵੀ ਪ੍ਰੋਫੈਸ਼ਨ 'ਚ ਕੰਮ ਕਰੇਗਾ ਉਹਨੂੰ ਮਾਣ ਮਿਲੂਗਾ ਹੀ ਮਿਲੂਗਾ। ਕੁਲਵੀਰ ਸਹੋਤਾ.ca 778-863-2472। ਸਨ ਫਾਰਮ ਐਬ ਸਪੋਰਟ 604-556-9964। ਜੱਸੀ ਉਹਨਾਂ ਨਾਲ 778-861-5474। ਯੂਨਿਟ 108 3670 ਟਾਊਨ ਲਾਈਨ ਰੋਡ ਐਬਸਫੋਰਡ। ਸਨ ਫਾਰਮ ਤੋਂ ਤੁਸੀਂ ਗਰੋਸਰੀ, ਤਾਜ਼ੇ ਫਲ, ਤਾਜ਼ੀਆਂ ਸਬਜ਼ੀਆਂ, ਲੋਕਲ ਫਲ ਜਿਹੜੇ ਐਬਸਫੋਰਡ ਦੇ ਵਿੱਚ ਆਲੇ ਦੁਆਲੇ ਉਗਾਏ ਜਾਂਦੇ ਆ, ਅਤੇ ਵੀਕਲੀ ਸਪੈਸ਼ਲ ਲਈ ਫੋਨ ਕਰਕੇ ਪਤਾ ਕਰ ਸਕਦੇ ਹੋ। ਯੂਨਿਟ 108 3670 ਟਾਊਨ ਲਾਈਨ ਰੋਡ ਐਬਸਫੋਰਡ 604-556-9964। ਅਤੇ ਇੱਕ ਤੁਹਾਨੂੰ ਮੈਂ ਸੋਗਮਈ ਸੂਚਨਾ ਜਿਹੜੀ ਉਹ ਦੇਣੀ ਚਾਹੁੰਦਾ ਕਿ ਸਰਦਾਰ ਗੁਲਵੰਤ ਸਿੰਘ ਗਿੱਲ ਮੇਪਲ ਰਿਜ ਦੇ ਰਹਿਣ ਵਾਲੇ 50 ਵਰ੍ਹਿਆਂ ਦੀ ਉਮਰ ਦੇ ਵਿੱਚ ਉਹਨਾਂ ਦਾ ਜਿਹੜਾ ਸਵਰਗਵਾਸ ਹੋ ਗਏ ਨੇ। ਪਿੰਡ ਪਿਛਲਾ ਮਹਿਣਾ, ਜ਼ਿਲ੍ਹਾ ਮੋਗਾ। 16 ਜੁਲਾਈ ਨੂੰ ਪੂਰੇ ਹੋਏ ਨੇ ਉਹ। ਅੰਤਮ ਸੰਸਕਾਰ ਉਹਨਾਂ ਦਾ 23 ਜੁਲਾਈ ਇਸ ਸੈਟਰਡੇ ਨੂੰ ਫਰੇਜ਼ਰ ਰਿਵਰ ਫਿਊਨਰਲ ਹਾਲ ਐਬਸਫੋਰਡ ਦੇ ਵਿੱਚ ਹੈ, ਰਿਵਰ ਸਾਈਡ ਰੋਡ 'ਤੇ। ਅੰਤਮ ਅਰਦਾਸ ਆ ਜਿਹੜੀ ਉਹ 4:30 ਵਜੇ ਖਾਲਸਾ ਦੀਵਾਨ ਸੁਸਾਇਟੀ ਐਬਸਫੋਰਡ ਪੁਰਾਣੇ ਗੁਰਦੁਆਰਾ ਸਾਹਿਬ ਦੇ ਵਿੱਚ। ਕੰਵਰ ਗਿੱਲ 604-727-50-23 ਉਹਨਾਂ ਦੇ ਭਾਈ ਸਾਹਿਬ ਨੇ, ਅਤੇ ਸੁਖਵੀਰ ਸਿੰਘ ਗਿੱਲ 604-899-9095 604-889-9095 604-727-5023। ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਸੀ ਵੀ ਕੰਜ਼ਰਵੇਟਿਵ ਪਾਰਟੀ ਦੇ MP ਅਤੇ ਲੀਡਰਸ਼ਿਪ ਰੇਸ ਦੇ ਵਿੱਚ ਜਿਨ੍ਹਾਂ ਦਾ ਜਿਹੜੇ ਆਗੂ ਨੇ ਪੀਅਰ ਪੋਲੀਐਵ ਮੇਰੇ ਨਾਲ ਹੁਣ ਗੱਲਬਾਤ ਕਰਨਗੇ। ਇਸ਼ੂ ਬਹੁਤ ਨੇ ਤੁਹਾਡੀਆਂ, ਇਮੀਗ੍ਰੇਸ਼ਨ ਅਤੇ ਫਾਰਮ ਜਿਹੜੇ, ਅਤੇ ਉਹਦੇ ਬਾਅਦ ਮੈਡੀਕਲ ਕੇਅਰ ਦੀ ਗੱਲ, ਅਤੇ ਇਹਨਾਂ ਦੇ ਨਾਲ ਅੱਜ ਆਪਾਂ ਗੱਲਬਾਤ ਕਰਾਂਗੇ ਫਰੀडम ਕੀ ਹੈ, ਲੋਕਾਂ ਦੀ ਜਿਹੜੀ ਹੈ ਫਰੀਐਸਟ ਕੰਟਰੀ ਦਾ ਕੀ ਮਤਲਬ ਹੈ, ਕੀ ਕਹਿਣਾ ਚਾਹੁੰਦੇ ਨੇ ਪੀਅਰ ਪੋਲੀਐਵ। ਆਮ ਬੰਦਿਆਂ ਦਾ ਜਿਹੜਾ ਆਮ ਕਨੇਡੀਅਨ ਜਿਹੜੇ ਨੇ ਉਹਨਾਂ ਦੀ ਪ੍ਰੋਟੈਕਸ਼ਨ ਕਿੱਥੇ ਹੈ, ਜਿਹਦੇ 'ਚ ਫਰੀडम ਸਾਰੇ ਕਨੇਡੀਅਨ ਦੀ ਹੋਵੇ, ਰਿਲੀਜੀਅਸ ਫਰੀडम ਹੋਵੇ ਜਾਂ ਹੋਰ ਸਾਰੀ ਫਰੀडम ਹੋਵੇ, ਉਸ ਦੀ ਗੱਲਬਾਤ ਅੱਜ ਉਹ ਕਰਨਗੇ। ਇਮੀਗ੍ਰੇਸ਼ਨ ਦੇ ਬਾਰੇ ਮੈਂ ਗੱਲਬਾਤ ਅੱਜ ਕਰਨੀ ਚਾਹੁੰਦਾ। ਜਿਹੜੀ ਪਾਪੂਲੇਸ਼ਨ ਸਾਡੀ ਅਮਰੀਕਾ ਦੇ ਬਾਰਡਰ ਦੇ ਨਾਲ ਅਸੀਂ ਰਹਿ ਰਹੇ ਹਾਂ, ਉੱਥੇ ਇਮੀਗ੍ਰੇਸ਼ਨ ਜੇ ਹੁੰਦੀ ਆ, ਕਿਹੋ ਜਿਹੀ ਇਮੀਗ੍ਰੇਸ਼ਨ ਹੋਵੇ ਜਿਹੜੀ ਇੰਟੀਗ੍ਰੇਟ ਹੋ ਜਾਵੇ ਦੋਨੇ ਪਾਸੇ। ਪੋਸਟ ਕੋਵਿਡ ਦੇ ਵਿੱਚ ਚਾਈਨਾ ਦੀ ਜਿਹੜੀ ਡੀਕਪਲਿੰਗ ਆ ਉਹ ਕਿਉਂ ਹੋਣੀ ਚਾਹੀਦੀ ਹੈ, ਅਤੇ ਅੰਕੜਿਆਂ 'ਤੇ ਰਹਿਣਾ ਕਿਸੇ ਰਾਜਨੀਤਿਕ ਦਾ ਜਾਂ ਗੱਲਾਂ ਕਰਨੀਆਂ, ਸਟੋਰੀ ਟੈਲਿੰਗ ਕਰਨੀ, ਇਸ 'ਤੇ ਵੀ ਅੱਜ ਗੱਲਬਾਤ ਹੋਏਗੀ। ਗੱਲ ਕਰਦੇ ਹਾਂ ਮਿਸਟਰ ਪੀਅਰ ਪੋਲੀਐਵ ਦੇ ਨਾਲ। Mr. Polyev, good morning and good afternoon to you. Good to be with you, sir. Thank you for having me back. Thank you so much for sparing some time again with us. So tell us first about your leadership race, how it is going. Terrific. I recently visited Vancouver. I was talking with people about the reckless inflation that Justin Trudeau has caused. As you know, he's driven house prices to among the highest in the world. Food prices are up 10% year over year. People can no longer afford to put gas in their cars. I call it Justinflation. Justinflation, that is inflation caused by Justin Trudeau's policies. Inflationary taxes and deficits are bidding up the costs of goods. So what I've been talking about with people in across Canada, but in particular in the Vancouver area, is the need to cap government spending so that we can afford to phase out the inflationary deficits and lower taxes. That will give people bigger, more powerful paychecks so that they can afford homes, food, and other essentials. I'm following you as on your Twitter handle, and I saw a interview with a
Bangladeshi student there. He was talking to you, and he's saying after completing his study, he wished to go back and live in Bangladesh. What was that story? So about 3-4 months ago, I went to Vancouver, and I wanted to look at the most overpriced house I could find. Mm-hmm. So we found this house, $5 million for this old shack, not a very big place. And I went over to see the house and make a video about it. Well, I get there. There's a guy in the window trying to jump out. And so I ran up and I helped him down. And he said, unfortunately, he was locked in by his roommate who had locked the inside door. And you need a key to get out of that door. Mm-hmm. He didn't have the key. He had to run to an exam. So anyway, he ran off. And then a few months later, I went back to town and I went to see him again. Mm-hmm. And I said, look, tell me your story. And he said, well, I'm stuck living in this house because I can't afford anything else. I'm here from Bangladesh as a student visa, and I'm studying computer sciences, I think a technical degree. Mm-hmm. And I said, well, great. When you graduate, you can stay in Canada. A big success story for us to have someone like you who's young and will have 45 years to work and contribute. He said, well, no, I think I might go back to Bangladesh. And I said, well, why would you do that? You can stay in Canada. He says, I can't afford a house. Yes. And I said, so you're saying to me that you'll have a higher quality of life in Bangladesh? He said, well, I might have a smaller income, but I would be able to buy a better house with that income because things are more affordable. Housing is more relatively affordable, he said, in Bangladesh than it is in Vancouver. And I thought, this is crazy. You know, used to be Canada was a magnet for young people working, studying, and building a life. And now the high cost of living is literally driving people back overseas. So we need to make, what I said to him is, why don't we incentivize our municipalities to allow more housing construction? So my plan is to tie federal infrastructure money for the cities to the number of houses that actually get built. That will force big city politicians to remove the red tape and lower the cost of building permits so that we can add millions of new homes. I also want to sell off about 15% of all of the federal government's buildings to convert that into housing. And I'm going to require that every federally funded transit station be zoned and permitted to build high-density housing around it, so we have more homes right next to transit stations that young people can live in. And that way, this young man said that might keep him here in Canada. Yeah, that is shocking. Someone here for study and wish to go back and live in Bangladesh. This seems to be very tragic to me. Otherwise, it, as you said, this country was a magnet for everyone to come here. And now they wants to go back. And let's focus on immigration. So what do you have in your mind for the immigration? We need 300 to 400,000 new immigrants to sustain this country. And if you look realistically on the ground reality is, our parents sitting on super visa, they are waiting to line up in golden lottery system. They can get their name out of that lottery slot, and all other are waiting to get in the line. About 2 million files are on hold. This is packed up from previous governments, whether it's conservative or it's liberal. And now, if you get elected as a prime minister, what do you have in your mind in this immigration? Well, first, we need to speed up economic immigration. Employers who can't find Canadians to fill jobs should have a quicker process to bring newcomers here to fill those jobs. We need to expand express entry and also make it easier for temporary foreign workers to convert themselves into permanent residents. If you've been here for a couple of years as a temporary foreign worker, you're learning the language, following the law, paying the taxes, then it should be very easy to become a permanent resident. That is a market-based approach that will allow businesses to fill job vacancies
with people who we know will be net contributors to the country. So one is to speed up economic immigration. Two, we need more private sponsorship of refugees. Gurdwaras, mosques, synagogues, churches, and not-for-profits should have the chance to sponsor more refugees. That is much more effective than government-based resettlement, because the private sponsorship allows community groups to give help with language training, housing, job search, schooling for kids. It's much lower cost to taxpayers and much higher outcome for the newcomers. Finally, I think we need a new stream of immigration for families that want to bring parents to provide in-home childcare. So a lot of cultures believe that it's best to have the grandkids close to the grandchildren to transmit the values, the stories, the history, the family connection. And one way to give parents the ability, some savings on childcare, would be to allow the grandparents to come here and provide in-home childcare. And that would free up a lot of the pressure on our childcare system in Canada. So these are some of the ideas I have to speed up immigration, remove the government gatekeepers that are keeping families apart and keeping jobs unfilled right now. How about the professionals? They are coming here and they show their degree at nearest embassy. They evaluate, they test their English. They come here, then say, no, you have to go for 30 or 20 or 25 courses that will take 4 years. You have something in mind for them too? Yes. So this is a very big problem. We have a lot of professional immigrants who can't work in their field because of government gatekeepers that deny them licenses, even when they are qualified. So I will propose to the provinces a deal that links federal immigration funds to fast recognition of foreign credentials. Here's how I propose it work. One, there should be a 60-day guarantee. Every immigrant that comes here as a professional should get an answer on whether they can work in their field within 60 days of applying. Those answers should be based on tested ability, not based on where they come from. And for those newcomers who fall just short of meeting the Canadian standard, I will back up 30,000 small study loans that will allow newcomers to leave their jobs, their low-wage jobs temporarily while they study up and get licensed to practice in their previous profession. This is something that was piloted in Alberta by nonprofits and enormously successful, 97% loan repayment rate. Many of the participants saw their incomes go up 300%, 400%, 500%. And you can imagine why. If you go from working as a waiter to working as an engineer in 3 or 4 months, because you just needed to take a few courses or pass an exam, well, your income could go from $30,000 to $300,000 very easily. And then there's enormous benefits to the economy of having a higher wage worker paying more into the system. So this kind of loan program will be successful, and I will make it happen as Prime Minister. We have a massive population living at the border. If you look over all our country, we are living in 100 miles area with the American border. Do you have something in mind for a quality immigration integration with America, with the U.S.? What do you mean by that? So if we have a quality immigration, as we were talking about the professional, is there anything you have in mind that we can integrate with the U.S. as our professional going there, their professional comes this side? You have something in mind as we are... Oh, yes, I see what you mean, yeah. So you're talking about equivalencies. I think that we need to look for equivalencies with other countries. So, for example, Quebec signed a deal with France that they would recognize each other's workforce. And that, I think, is a sensible idea. So for example, if you have we have countries that are just as advanced or more than us
we should recognize the qualifications of their workers when they come here. So if you worked, for example, as a heart surgeon in Singapore, Australia, New Zealand, you're qualified to be a heart surgeon in Canada. You shouldn't have to go through all the hoops. Maybe some small training to explain how our unique system works, but doing an open heart surgery on a human being in Sydney, Australia, is fundamentally the same thing as doing it in Calgary, Alberta. So I think we should sign agreements with places that are equally advanced to have recognition of qualifications so that people who come to our country are pre-qualified to work in their field. Yes. So another thing, I would like to bring your attention on our local farmers. There's big farmers, big number of farmers from my community. They're in Barrie. They're mostly they are in Orchard, in Kermias, and all that stretch from Suez to Vernon. So when, if for instance, in 2020 there was a hail and their crop is gone about 20%, they lost 80%. In 2021, then there was a heat, they lost crop. This year again, this weather is Spain, and they lost about 70% of their crop. Insurance industry, if they don't get insurance, they feel abandoned. If they get insurance, then they don't get enough money. And moreover, all fruits, we are importing so much from all over the world. From Chile, we are getting berries and all the cranberries, and the price of land is going up and up. Investor from China comes in that Okanagan Valley. They are paying about 300 to 400,000 per acre. So you have something in mind. Mr. Trudeau is picking cherries nowadays in Okanagan. Yeah, I mean, that's very nice of him to pick cherries, cherry picking. But his job is to make life affordable for our farmers and our workers. There's a number of things that have made it very hard to compete as a farmer in Canada. One, we have very high taxes on our farm production. We've got the carbon tax plus high fuel taxes, and then that's on top of the income tax that farmers have to pay. These taxes combined are much higher than in the United States, for example, but because we have free trade, the commodities are internationally priced. You can't pass that on. So I propose to get rid of the carbon tax, which would lower some of the energy inputs that drive up farming costs. Secondly, we have to stop this money printing that has flooded our economy with easy cash. That's bid up land prices and made it harder for people to afford land and homes. We also said that finally we have a weak dollar. The weak dollar makes it easier for foreign investors to outbid Canadian farmers. So if you're using a foreign currency to buy in Canada, or if you're using an American dollar, for example, from abroad to buy in Canada, you have an enormous bidding advantage over a Canadian farmer who's using Canadian dollars, because we're running at around 80 cents relative to the U.S. So we can be outbid by foreigners on our own properties by virtue of our weak dollar. And how do we make our dollar stronger? We need to make our economy stronger. Unleash energy production, export more Canadian and natural gas, oil, uranium, potash, and other commodities. That would bring our dollar up and give us, our farmers, a greater purchasing power to bid on land. And there should be some framework to, before we are importing any fruit, anything, we must sell our own. Our priority for the local farmers. There should be something like that too. In my riding in Ottawa, there's a farm they call the Suntech Tomato Farm. They have a tomato operation in a greenhouse, and the Trudeau government was forcing them to pay
a carbon tax on the CO2 released into the greenhouse. Even though that CO2 doesn't even go into the atmosphere, it goes into the plant. So what that did is made the tomato more expensive than foreign tomatoes. So it was cheaper to buy a Mexican tomato in Ottawa than an Ottawa tomato in Ottawa. Yes. And that just encourages more production of more imports of that have to be transported by long distances burning fuel. What we should do is lower the cost of domestic farm production so that we can keep eating Canadian-grown food. That's good for the environment and the economy. Another issue which is very hot now around the world for environment. If you look in the world, there's avalanche or glacier collapsing in Italy and Kyrgyzstan, and extreme heat wave in UK and France, and so what we can do for our environment? What will be the policies? So a number of things. One, we need to do carbon capture and storage of carbon dioxide in our oil sands and in other industrial production. We can capture the carbon, put it back in the ground where it came from. We also should convert more of our electrical grid away from coal fire to emissions-free electricity from nuclear and hydroelectricity. We need to export clean energies to the rest of the world that will allow them to reduce their environmental footprint. For example, we can export more clean Canadian uranium and natural gas. We can help Asian countries shut down coal-fired plants and replace it with lower-emitting or zero-emitting energy sources. And then I think we need to bring incentives for our industrial corporations to reduce their emissions as well. These are things that will make it more affordable for our consumers, but also protect the future generations against climate change. How about the fossil fuels? You are advocating to export our fuel, but that will go somewhere and burn there. So when we are shifting to cleaner energy? Well, we are shifting every day, but the reality is the International Energy Agency says that the world will consume 60 to 100 million barrels of oil for the next 20 years. And the question is whether we want that to be Canadian, Canadian energy or overseas foreign production. I think that Canada has higher standards of energy production than do foreign dictatorships. It's better to use Canadian energy than foreign. So one example of my solution is to ban overseas energy from Canada within 5 years by allowing Canadian production to replace it. That to me makes a lot more sense than just continuing to bring in Saudi and Nigerian oil by tanker. We should be using Canadian energy that is produced at the highest environmental standard. Mr. Poilievre, since this social media has taken our lives and we are totally based on them, and the politicians who laugh a lot, who have smiles, who have, they know how to please the audience, and rather than stay on statistics and rather than staying on a person, they love emotions. That's kind of politics we are having nowadays. And all over Canada, the hard politicians like you wanted to change a lot. People just think that you are very tough. So what you have something in mind to ease a bit and just laugh like Mr. Trudeau? Well, yes, I think you're right. We have to connect with people on a personal level. Yes. And so I'll be doing that. I've been traveling the country and building relationships and friendships nationwide, getting to know people on a personal level, but also reminding them of my plans to make their lives more affordable, to strengthen their paychecks, and make Canada
the freest country on earth for people who want to work hard and achieve their dreams. Yeah, in my mind, the freest country to me where I can practice my religion, my beliefs, and the freest country to me where I can demonstrate against my government. The policy I don't like, I can stay somewhere and confront a leader that you are doing this wrong. And I can practice my religion, I can practice my outfit, I can wear my turban, having a baptized Sikh can work in any part of Canada, whether it's Quebec or anything. And it should be something in legislation. To slogan of freest country, just like you are giving, you must have a good team of lawyers once you are in power, that there should be a framework, there should be a legislation. You stay in power or not, then all Canadians should be protected on every field. What would you like to say about that? Yeah, look, I think that you're absolutely right. We need we need to protect religious freedom. I am against Bill 21 in Quebec, and I will make sure that no law of that kind ever happens at a national level. The Canadian government will never impose a law banning people from wearing religious symbols. People should have the freedom to decide what religion they follow, what attire they wear, and I will protect that, and I will fight for it tooth and nail. I'll also be a strong voice against any governments that try to take away people's religious or personal freedoms. Mr. Poilievre, what do you think, about next election? It will be snap election. Mr. Trudeau looks like very sharp with the haircut and in Okanagan. I'm just watching him on TV while talking to you. What do you think about next election? Well, I think we'll have to see what he decides. But my view is that we need to restore common sense, tackle inflation to make it possible for people to afford a good life. Trudeau has made it impossible for people to buy a home, afford food, fill their tank with gas. Life is exorbitant and people are scared. He is leading us towards an economic crisis that I will avoid by capping government spending, lowering the taxes on the people so that your paycheck is more powerful, and unleashing our economy to produce more jobs and bigger paychecks. Before we wrapping up today's talk, I would like to bring your attention on our parents who are waiting on super visa. Basically, they should come as an immigrant, as a family reunification, which is the backbone of this country. We are all immigrants. Please keep something in mind to put a policy while they are waiting to get immigration. They are here. They should be covered for their medical. They are paying $5,000 to $10,000 for their insurance every year. They can pay pretty much same money to government. And make sure you talk to your inner team to bring some policy while you are in power, or propose to the government in question period. They should be covered for their medical. I understand, and it's very expensive to pay the cost of medical insurance while one is here on a super visa, and that's a challenge I'm looking into. As you know, I haven't rolled out my full immigration policy yet, but I do thank you for the feedback on that problem. I mean, it must be very difficult for a family to pay that cost. And so I'm looking for ideas on how to make life more affordable for everyone, including immigrants who have a family member here on a super visa. So Mr. Patrick Brown seeking as a mayor of Brampton now? So I'm told. He's changed his mind again. Okay. Anything in closing you would like to add if I didn't ask anything? No, I think that what we're seeing right now is the working class people, the people who pay the bills in this country are facing more and more brutal
personal financial decisions. Their interest rate is going up on their mortgage and their personal loans. The cost of everything they buy is becoming more expensive. This is going to force people into bankruptcy and insolvency, and Justin Trudeau's policies are making it worse every single day. Overspending, overtaxing, overborrowing, and the people are paying the price. Now what we need to do is cap government spending, cut taxes and debt so that people can afford to live a good life and earn a good living. We need to get the gatekeepers out of the way so that First Nations can develop their resources, so immigrants can work in their professions, so small businesses can serve customers and hire workers instead of filling out paperwork all day. And that is my purpose, to give people back control of their money and their lives, and that's what I will do. Mr. Poilievre, thank you again for your time. This is the fourth time we are talking, and looking forward again when you're coming in this area. I would like to meet you in person in studio so we can talk a lot. Thank you. Thank you so much, Harjit. Wonderful to be with you, and I look forward to being back on your show again. Thank you. Best wishes. Bye now. ਮਿਸਟਰ ਪੋਲੀਏਵ ਗੱਲਬਾਤ ਕਰ ਰਹੇ ਸੀ। ਚੌਥੀ ਇੰਟਰਵਿਊ ਹੈ ਜੀ ਉਹਨਾਂ ਦੀ ਜਿਹੜੀ ਗੱਲਬਾਤ ਫਰੀਐਸਟ ਕੰਟਰੀ ਦੀ ਗੇਟਕੀਪਰ ਮੂਵ ਕਰਨ ਦੀ। ਮੇਰਾ ਸਭ ਤੋਂ ਵੱਡਾ ਕੰਸਰਨ ਹੈ ਵੀ ਫਰੀਐਸਟ ਕੰਟਰੀ ਤਾਂ ਹੀ ਹੈ ਜੇ ਸਾਡੀ ਧਾਰਮਿਕ ਆਜ਼ਾਦੀ ਹੈ। ਮੈਨੂੰ ਮੇਰੇ ਧਰਮ ਦੀ ਆਜ਼ਾਦੀ ਸਭ ਤੋਂ ਉੱਤਮ ਹੈ, ਬਾਕੀ ਚੀਜ਼ਾਂ ਬਾਅਦ 'ਚ ਨੇ। ਕਿਬੈਕ ਦਾ ਬਿੱਲ 21 ਜਿਹੜਾ ਹੈ ਉਹ ਚੁੰਡੀਆਂ ਵੱਢਦਾ ਹੈ ਅਤੇ ਉਹ ਗਰਮ ਹਵਾ ਕਦੇ ਵੀ ਵਗ ਸਕਦੀ ਹੈ ਬਾਕੀ ਕੈਨੇਡਾ ਵਾਲੇ ਪਾਸੇ ਨੂੰ। ਹਾਲਾਂਕਿ ਇੰਨਾ ਸੌਖਾ ਨਹੀਂ, ਪਰ ਫਿਰ ਵੀ ਜਿਸ ਤਰ੍ਹਾਂ ਉੱਥੇ ਹੋ ਗਈ ਕਿਤੇ ਉਹ ਇੱਧਰ ਨੂੰ ਆ ਜਾਵੇ। ਬਾਕੀ ਸਾਰੇ ਧਿਆਨ ਉਹਨਾਂ ਨੇ ਲਿਆਂਦੇ ਫਾਰਮਰਸ ਕਰਮੀਸ ਦੀਆਂ ਅਤੇ ਓਕਨਾਗਨ ਵੈਲੀ ਦੇ ਬਈ ਬਾਹਰਲੀਆਂ ਜਿਹੜੀਆਂ ਜਦ ਇੰਪੋਰਟ ਕਰ ਲੈਂਦੇ ਨੇ ਚੀਜ਼ਾਂ ਸਸਤੀਆਂ ਹੋ ਜਾਣ। ਉਹਨਾਂ ਨੇ ਵੀ ਦੱਸਿਆ ਵੀ ਸਾਡੇ ਟਮਾਟਰ ਆਟਵਾ ਦੇ ਉਹਨਾਂ ਨਾਲ ਮੈਕਸੀਕਨ ਟਮਾਟਰ ਸਾਨੂੰ ਖਰੀਦਣਾ ਉੱਥੇ ਸੌਖਾ ਹੈ ਅਤੇ ਸਸਤਾ ਹੈ। ਅਤੇ ਇਮੀਗ੍ਰੇਸ਼ਨ ਦੇ ਵਿੱਚ ਮਾਪੇ ਜਿਹੜੇ ਵੇਟ ਕਰਦੇ ਨੇ ਉਹਨਾਂ ਦੇ ਮੈਡੀਕਲ ਕਾਰਡ ਐਟਲੀਸਟ ਸਾਡੇ ਬਣਨ ਉਹਨਾਂ ਦੇ। ਅਤੇ ਜਿਹੜੇ ਪ੍ਰੋਫੈਸ਼ਨਲ ਇਮੀਗਰੈਂਟਸ ਹੁੰਦੇ ਨੇ ਪੁਆਇੰਟ ਸਿਸਟਮ 'ਤੇ ਆਉਂਦੇ ਨੇ ਉਹ ਰੁਲ ਜਾਂਦੇ ਨੇ ਆ ਕੇ। ਬੰਗਲਾਦੇਸ਼ ਦੇ ਮੁੰਡੇ ਦੀ ਉਹਨਾਂ ਨੇ ਗੱਲ ਕੀਤੀ, ਉਹ ਪੜ੍ਹ ਕੇ ਵਾਪਸ ਜਾਣਾ ਚਾਹੁੰਦਾ ਇੱਥੋਂ ਬੰਗਲਾਦੇਸ਼ ਨੂੰ, ਕਿ ਉਹ ਅਫੋਰਡ ਨਹੀਂ ਕਰ ਸਕਦਾ। ਉਹ ਕਹਿੰਦੇ ਮੈਂ ਲੋਕਲ ਮਿਊਨਿਸਪੈਲਿਟੀਜ਼ ਨੂੰ ਹੋਰ ਫੰਡ ਦੇਵਾਂਗਾ ਕਿ ਅਫੋਰਡੇਬਲ ਹਾਊਸਿੰਗ ਜਿਹੜੀਆਂ ਉਹ ਘਰ ਬਣਾ ਸਕਣ। ਟਰੂਡੋ ਹੱਸਦਾ ਬਹੁਤ ਹੈ। ਮੈਂ ਕਿਹਾ ਤੁਸੀਂ ਹੱਸਦੇ ਨਹੀਂ। ਅਤੇ ਇਹ ਰਾਜਨੀਤੀ ਦੇ ਵਿੱਚ ਅੰਕੜਿਆਂ ਦੇ ਨਾਲੋਂ ਵੇਦਨਾ 'ਤੇ ਕੰਮ ਬਹੁਤ ਹੁੰਦਾ, ਬੰਦਿਆਂ ਦੇ ਨਾਲੋਂ ਜਿਹੜੀਆਂ ਇਮੋਸ਼ਨਸ ਨੇ ਉਹਨਾਂ 'ਤੇ ਬਹੁਤ ਕੰਮ ਹੁੰਦਾ। ਖੇਲਿਆ ਜਾਂਦਾ ਸਾਡੀਆਂ ਜ਼ਿੰਦਗੀਆਂ ਨਾਲ। ਜਿਹੜਾ ਰੀਅਲਿਸਟਿਕ ਜਿਹੜਾ ਇੱਕ ਕਰਨ ਵਾਲਾ ਕੋਈ ਜਿਹੜਾ ਲੀਡਰ ਹੈ ਉਹਦਾ ਚਿਹਰਾ ਮੋਹਰਾ ਸਾਨੂੰ ਪਸੰਦ ਨਹੀਂ ਹੁੰਦਾ, ਪਰ ਉਹ ਕੰਮ ਵਧੀਆ ਕਰ ਸਕਦਾ। ਅਜੀਤ ਸੇਖੋਂ ਜੀ ਕੀ ਕਹਿਣਾ ਚਾਹੁੰਦੇ ਹੋ? ਹਾਂਜੀ, ਸਤਿ ਸ਼੍ਰੀ ਅਕਾਲ ਜੀ। ਚਿਹਰਾ ਮੋਹਰਾ ਦੀ ਗੱਲ ਨਹੀਂ, ਚਿਹਰਾ ਮੋਹਰਾ ਦਾ ਤੁਹਾਡਾ ਬਹੁਤ ਵਧੀਆ। ਆਪਾਂ ਟਾਕ ਟੂਟਾ ਕਰਦੇ ਹਾਂ ਅੱਜ। ਬਾਈ ਜੀ ਆਰਾਮ ਕਰੋ ਸੇਖੋਂ ਸਾਹਿਬ, ਟੇਕ ਰੈਸਟ ਅਤੇ ਫਿਰ ਕਰਦੇ ਹਾਂ ਗੱਲ। ਤੁਸੀਂ ਥੋੜ੍ਹੀ ਜਿਹੀ ਰੈਸਟ ਕਰੋ, ਥੱਕੇ ਲੱਗਦੇ ਹੋ। ਰਾਜਨੀਤੀ ਬੜੀ ਅੱਜ ਕੱਲ੍ਹ ਗਰਮ ਹੋਈ ਹੈ। ਸੂਬੇ ਦੀ ਗੱਲ ਕਰ ਲਈਏ ਫਿਰ ਸ਼ਹਿਰ ਵੱਲ ਨੂੰ ਆਉਣਾ। NDP BC NDP ਦੀ ਅੱਜ DB ਹੋਣੀ ਕਰ ਰਹੇ ਨੇ ਆਪਣੇ ਇਲਾਕੇ ਦੇ ਵਿੱਚ। ਇਸ ਲੀਡਰਸ਼ਿਪ ਰੇਸ ਦੇ ਵਿੱਚ ਇਹ ਬਹੁਤ ਰੌਚਕ ਸੀ। ਪਹਿਲਾਂ ਰੌਚਕ ਨਹੀਂ ਸੀ ਜਦ ਤੱਕ ਜੌਨ ਹੌਰਗਨ ਢਿੱਲੇ ਨਹੀਂ ਹੋਏ, ਜਦ ਤੱਕ ਕੋਈ ਕਹਾਣੀ ਨਹੀਂ ਸੀ। ਬਹੁਤ ਸਟਰੋਂਗ ਪ੍ਰੀਮੀਅਰ ਜੌਨ ਹੌਰਗਨ ਹੋਣੀ ਸੀ ਅਤੇ ਬਹੁਤ ਅਗਰੈਸਿਵ ਪ੍ਰੀਮੀਅਰ ਜਿਹਨੂੰ ਕਹਿ ਦਈਏ। ਸਡਨ ਕੁਦਰਤ ਨੂੰ ਕੁਛ ਜਿਹੜਾ ਮਨਜ਼ੂਰ ਹੈ ਉਹੀ ਹੋਣਾ, ਅਤੇ ਢਿੱਲੇ ਹੋ ਗਏ। ਢਿੱਲੇ ਹੋ ਕੇ ਉਹਨਾਂ ਨੇ ਫਿਰ ਇਹ ਗੱਲ ਕੀਤੀ ਕਿ ਬਈ ਮੈਂ ਰਹਿੰਦਿਆਂ ਆਪਣਾ ਲੀਡਰ ਚੁਣ ਕੇ ਜਾਣਾ। ਪਾਰਟੀ ਦਾ ਬੰਦਾ ਹੈ ਉਹ, BC NDP ਦਾ ਬੰਦਾ ਹੈ। ਅਤੇ ਇਹੀ ਸਮਾਂ ਹੈ ਬਸ। ਇਹ ਜਿਹੜੀ ਮੇਨ ਸਟਰੀਮ ਦੇ ਲੋਕਾਂ ਲਈ 5-7 ਸਾਲ ਜਿਹੜੀ ਹੈ ਉਹ ਰਾਜਨੀਤੀ ਹੈ। ਲੱਗੇ ਰਹਿੰਦੇ ਨੇ ਜਿਨ੍ਹਾਂ ਨੇ ਕੁਛ ਕਰਨਾ ਉਹ ਇੰਨੇ ਕੁ ਸਮੇਂ 'ਚ ਕਰਦੇ ਆ, ਬਾਕੀ ਉਹ ਲੱਗੇ ਰਹਿੰਦੇ ਨੇ। ਕੋਈ 15-18 ਸਾਲ ਵਾਲੇ ਵੀ ਹੈ ਬੈਠੇ ਨੇ। ਸੈਨੇਟਰ ਨੇ ਜਿਹੜੇ 30-30 ਸਾਲ ਰਹਿਣਗੇ, 75 ਸਾਲ ਦੀ ਉਮਰ ਤੱਕ ਰਹਿ ਸਕਦੇ ਆ। ਸੋ ਇਹ ਹੁਣ ਜਿਹੜੇ ਨਾਂ ਆਏ ਸੀ ਉਹ ਨਾਂ ਮਨਫੀ ਹੋ ਰਹੇ ਨੇ। ਸਭ ਤੋਂ ਵੱਡਾ ਨਾਂ ਜਿਹੜਾ ਸੋਚਦੇ ਸੀ ਉਹ ਰਵੀ ਕਾਲੋਂ ਦਾ ਸੀ। ਰਵੀ ਕਾਲੋਂ ਨੇ ਜਿਵੇਂ ਤਰੱਕੀ ਕੀਤੀ ਆ ਦੂਜੀ ਵਾਰ ਜਿੱਤਣ ਤੋਂ ਬਾਅਦ,
ਪਹਿਲੀ ਵਾਰ ਉਹ ਪਾਰਲੀਮੈਂਟ ਸੈਕਟਰੀ ਬਣੇ, ਉਸ ਤੋਂ ਬਾਅਦ ਹੁਣ ਮਿਨਿਸਟਰ ਤੋਂ ਬਾਅਦ ਇਕੱਲੇ ਹੀ ਉਹ ਮਿਨਿਸਟਰ ਨੇ ਜਿਹੜੇ ਯੂਰਪ ਦਾ ਹੁਣ ਦੌਰਾ ਕਰਕੇ ਆਏ ਨੇ, ਸਾਈਨ ਕਰਕੇ ਆਏ ਨੇ, ਕੁਛ ਐਗਰੀਮੈਂਟ ਕਰਕੇ ਆਏ ਨੇ, ਮੇਜਰ ਫਾਈਲਸ, ਅਤੇ ਨਾਲ ਉਹਨਾਂ ਦੀ ਜਿਹੜੀ ਉਹ ਗੱਲ ਕਰਦੇ ਸੀ ਬਈ ਲੀਡਰਸ਼ਿਪ ਰੇਸ ਦੇ ਵਿੱਚ ਕਿ ਉਹਨਾਂ ਦਾ ਨਾਂ ਉੱਪਰ ਹੋਏਗਾ, ਪਰ ਨਾਂ ਜਿਹੜਾ ਉਹ ਇਵੈਂਚੁਅਲੀ ਉਹਨਾਂ ਨੇ ਆਪ ਕਹਿ ਦਿੱਤਾ ਮੈਂ ਡੇਬਡੀਬੀ ਦੇ ਨਾਲ ਹੈ। ਡੇਬਡੀਬੀ ਉਹਨਾਂ ਦਾ ਸਿਵਲ ਲਿਬਰਟੀ ਲਈ, ਹਿਊਮਨ ਰਾਈਟਸ ਲਈ ਕੰਮ ਕਰਨਾ ਅਤੇ ਕ੍ਰਿਸਟੀ ਕਲਾਰਕ ਨੂੰ ਹਰਾਉਣਾ, ਉਹਨਾਂ ਦਾ ਕੱਦ ਅਤੇ ਸ਼ੀਲਡ ਬਹੁਤ, ਉਹ ਪੋਲੀਟੀਸ਼ੀਅਨ ਨੇ। ਖਾਸ ICBC ਦੀ ਫਾਈਲ 'ਤੇ ਜਿਹੜਾ ਉਹਨਾਂ ਨੇ ਕੰਮ ਕਰਕੇ 1 ਬਿਲੀਅਨ ਮਾਈਨਸ ਤੋਂ ਲਿਆ ਕੇ 1.5 ਬਿਲੀਅਨ ਪਲੱਸ ਦੇ ਵਿੱਚ, ਅਤੇ ਲੋਕਾਂ ਨੂੰ ਚੈੱਕ ਜਿਹੜੇ ਭੇਜ ਦਿੱਤੇ, ਡਰਾਫਟ ਭੇਜ ਦਿੱਤੇ, ਉਹਦਾ ਕਰਕੇ ਉਹਨਾਂ ਦਾ ਬੜਾ ਮਾਣ ਹੈ ਰਾਜਨੀਤੀ, ਅਤੇ ਉਹਨਾਂ ਦੇ ਨਾਂ 'ਤੇ ਜ਼ਿਆਦਾ ਲੋਕ ਸਹੀ ਪਾ ਰਹੇ ਨੇ ਜਿਹੜੇ BC NDP ਦੀ ਕੌਕਸ ਹੈ। ਅਤੇ ਹੋ ਸਕਦਾ ਹੈ ਕਿ ਲੀਡਰਸ਼ਿਪ ਰੇਸ ਨਾ ਹੀ ਹੋਵੇ, ਜਿਸ ਤਰ੍ਹਾਂ ਨਾਂ ਸਾਰੇ ਵਾਪਸ ਲੈ ਰਹੇ ਨੇ ਆਪਣਾ। 45 ਦੇ ਕਰੀਬ ਮੈਨੂੰ ਪਤਾ ਲੱਗਿਆ ਵੀ ਪਹਿਲਾਂ ਹੀ MLA ਉਹਨਾਂ ਦੇ ਹੱਕ 'ਚ ਸੀ, ਅਤੇ 57 ਟੋਟਲ ਨੇ। ਰਾਜਨੀਤੀ 'ਚ ਕੁਝ ਵੀ ਹੋ ਸਕਦਾ ਹੈ, ਪਰ ਹੁਣ ਤੱਕ ਜਿਵੇਂ ਲੱਗ ਰਿਹਾ ਹੈ ਉਸ ਦੇ ਵਿੱਚ ਇਹ ਲੱਗ ਰਿਹਾ ਕਿ ਉਹਨਾਂ ਦੀ ਜਿਹੜੀ ਪ੍ਰੀਮੀਅਰ ਬਣਨਾ ਲਗਭਗ ਤੈਅ ਆ। ਪ੍ਰੀਮੀਅਰ ਬਣਨ ਤੋਂ ਬਾਅਦ ਫਿਰ ਜੌਨ ਹੌਰਗਨ, ਉਹਨਾਂ ਦਾ ਜਿਹੜਾ ਮੈਂਡੇਟ ਜੌਨ ਹੌਰਗਨ ਦੇ ਮੈਨੀਫੈਸਟੋ 'ਤੇ ਉਹਨਾਂ ਨੂੰ ਤੁਰਨਗੇ। ਫਿਰ ਹੋ ਸਕਦਾ ਕਿ ਉਹ ਆਪਣਾ ਲੋਕਾਂ ਤੋਂ ਜਿਹੜਾ ਉਹ ਫਤਵਾ ਲੈਣ। ਹੁਣ ਤਾਂ ਇਲੈਕਸ਼ਨ 24 ਦੇ ਵਿੱਚ ਹੈ, ਪਰ ਨੇੜਿਓਂ ਵੇਖਣ ਵਾਲੇ ਰਾਜਨੀਤਿਕ ਬੰਦੇ ਕਹਿੰਦੇ ਆ ਵੀ ਹੋ ਸਕਦਾ ਹੈ ਅਗਲੇ ਸਾਲ ਦੇ ਕਿਸੇ ਸਮੇਂ ਦੇ ਵਿੱਚ ਇਲੈਕਸ਼ਨ BC 'ਚ ਵੀ ਹੋ ਜਾਵੇ, 23 'ਚ। 23 ਦੀ ਉਹ ਗੱਲ ਜਿਹੜੀ ਚੱਲ ਰਹੀ ਹੈ ਉਹ ਫੈਡਰਲ ਦੀ ਚੱਲ ਰਹੀ ਹੈ। ਉਹਦਾ ਕਾਰਨ ਇੱਕ ਹੈ, ਉੱਥੇ ਤਾਂ ਜਾਣੀ ਆ ਹਾਲੇ 25 ਤੱਕ, 24 ਤੱਕ, 25 ਤੱਕ, ਅਤੇ ਉਹਦੇ ਵਿੱਚ ਇਹ ਆ ਬਈ ਜੇ ਕੰਸਰਵੇਟਿਵ ਦੀ ਲੀਡਰਸ਼ਿਪ ਪੀਅਰ ਪੋਲੀਐਵ ਜਿੱਤ ਜਾਂਦੇ ਨੇ, ਜਿਹੜੇ ਕਿ ਲੱਗਦਾ ਜਿਨ੍ਹਾਂ ਦੇ ਉਹਨੇ ਮੈਂਬਰਸ਼ਿਪ ਅਤੇ ਲੋਕਾਂ ਦਾ ਉਹਨਾਂ ਦੇ ਇਕੱਠਾਂ 'ਚ ਆਉਣਾ, ਫਿਰ ਬੜੀ ਇੱਕ ਟਫ ਜਿਹੜੀ ਇਲੈਕਸ਼ਨ ਹੋਏਗੀ ਉਹਨਾਂ ਨੂੰ ਸੈਟਲ ਹੋਣ ਲਈ। ਪਰ ਉਹ ਨਵੇਂ ਨਹੀਂ ਹੈ, ਰੁਕੀ ਨਹੀਂ, 2004 ਦੇ ਉਹ MP ਬਣੇ ਨੇ, 18 ਵਰ੍ਹੇ ਹੋ ਗਏ, ਅਤੇ ਕ੍ਰਿਟਿਕ ਰਹੇ ਨੇ ਅਲੱਗ-ਅਲੱਗ ਜਿਹੜੀ ਮਿਨਿਸਟਰੀਜ਼ ਦੇ ਉਹ, ਅਤੇ ਉਹਨਾਂ ਨੂੰ ਸੈਟਲ ਹੋਣ ਤੋਂ ਪਹਿਲਾਂ ਇਲੈਕਸ਼ਨ ਜਿਹੜੀ ਕਾਲ ਹੋ ਸਕਦੀ ਹੈ। ਜਸਟਿਨ ਟਰੂਡੋ ਦੀ ਲੀਡਰਸ਼ਿਪ ਥੱਲੇ ਇਲੈਕਸ਼ਨ ਅਗਲੀ ਹੋਵੇਗੀ ਜਿਵੇਂ ਲੱਗਦਾ, ਫਿਰ ਉਹ ਇਸ ਨੈਕਸਟ ਇਲੈਕਸ਼ਨ ਤੋਂ ਬਾਅਦ ਸੰਨਿਆਸ ਵੀ ਲੈ ਸਕਦੇ ਨੇ। ਉਹਦੇ ਵਿੱਚ ਕੌਣ ਆ ਸਕਦਾ ਹੈ? ਜਿਸ ਤਰ੍ਹਾਂ ਹੁਣ ਮੋਹਰੀ ਰੋਲ ਹੈ ਕ੍ਰਿਸਟੀਆ ਫਰੀਲੈਂਡ ਦਾ, ਪਰ ਇੱਕ ਦਿਮਾਗ ਦੇ ਵਿੱਚ ਗੱਲ ਰੱਖਿਓ ਕਿ ਨਵਦੀਪ ਸਿੰਘ ਬੈਂਸ ਹੋਣੀ ਉਹ ਰਾਜਨੀਤੀ ਨੂੰ ਅਲਵਿਦਾ ਨਹੀਂ ਕਹਿ ਕੇ ਗਏ। ਉਹ ਕਹਿੰਦੇ ਮੇਰੀਆਂ ਧੀਆਂ ਛੋਟੀਆਂ ਨੇ, ਮੈਂ ਉਹਨਾਂ ਨੂੰ ਪਾਲਣਾ। ਉਹ CIBC ਦੇ ਵਾਈਸ ਪ੍ਰੈਜ਼ੀਡੈਂਟ ਨੇ, ਅਬਾਊਟ 3/4 ਮਿਲੀਅਨ ਘੱਟੋ ਘੱਟ ਤਨਖਾਹ ਹੋਣੀ ਹੈ ਉਹਨਾਂ ਦੀ, ਅਤੇ ਟਰੂਡੋ ਦੇ ਸਭ ਤੋਂ ਨੇੜੇ ਦੇ ਨੇ ਉਹ। ਹੋ ਸਕਦਾ ਹੈ ਲਿਬਰਲ ਦੀ ਲੀਡਰਸ਼ਿਪ ਰੇਸ ਦੇ ਵਿੱਚ ਉਹ ਵੀ ਆ ਜਾਣ। ਲੀਡਰਸ਼ਿਪ ਰੇਸ ਦੇ ਵਿੱਚ ਆਉਣਾ ਮਤਲਬ ਬਈ ਜੇ ਲਿਬਰਲ ਪਾਰਟੀ ਦੁਆਰਾ ਜਿੱਤਦੀ ਹੈ ਉਹ ਪ੍ਰਾਈਮ ਮਿਨਿਸਟਰ ਹੋ ਸਕਦੇ ਨੇ। ਅਤੇ ਇਸੇ ਤਰ੍ਹਾਂ ਹੀ ਜਿਹੜਾ ਜੱਜ ਜਗਮੀਤ ਸਿੰਘ ਹੋਣੀ ਬਣੇ ਸੀ NDP ਦੇ, ਉਹਨਾਂ ਵੱਲ ਵੀ ਇਹੀ ਵੇਖਦੇ ਵੀ ਹੀ ਇਜ਼ ਇਨ ਦਾ ਲਾਈਨ। ਪਰ ਰਾਜਨੀਤੀ ਦੇ ਵਿੱਚ ਮਿਹਨਤ ਬਹੁਤ ਕਰਨੀ ਪੈਂਦੀ ਹੈ। ਇੱਥੇ ਦਿਨ ਰਾਤ ਨਹੀਂ ਵੇਖਣਾ ਪੈਂਦਾ। ਇੱਥੇ ਲੇਜ਼ੀ ਬੰਦਿਆਂ ਦੀ ਫੈਡਰਲ ਜਿਹੜੀ ਰਾਜਨੀਤੀ ਹੈ ਉਹਦੇ ਵਿੱਚ ਬਹੁਤ ਔਖਾ। ਕੱਪੜਾ ਲੱਤਾ, ਸੂਟ ਟਾਈਆਂ ਅਤੇ ਕੱਪੜੇ ਅਤੇ ਡਰੈਸਮੈਨ, ਇਹ ਸਲੋਗਨ ਰਾਜਨੀਤੀ ਦੇ ਵਿੱਚ ਨਹੀਂ। ਇੱਥੇ ਟੀ-ਸ਼ਰਟ ਅਤੇ ਜੀਨ ਚੱਲਦੀ ਆ, ਬਸ ਚੱਕਮਾ ਹੀ ਚੱਕਮਾ, ਚੱਕ ਲਵਾਈ ਚਲਮਾ ਹੁੰਦਾ। ਸੋ ਇਹ ਇਸੇ ਤਰ੍ਹਾਂ ਹੀ ਖਬਰਾਂ ਤੋਂ ਬਾਅਦ ਫਿਰ ਆ ਕੇ ਸਰੀ ਦੀ ਰਾਜਨੀਤੀ ਦੀ ਗੱਲ ਕਰਕੇ ਫਿਰ ਵਾਤਾਵਰਨ ਦੀ ਗੱਲ ਕਰਾਂਗੇ। ਦੂਜੀ ਭਾਸ਼ਾ ਕਰਕੇ ਅੰਗਰੇਜ਼ੀ ਦਾ ਕੋਈ ਨਾ ਕੋਈ ਆਪਣਾ ਚੱਕਰ ਪੈ ਜਾਂਦਾ। ਇੱਕ ਫਾਰਮ ਸੇਲ 'ਤੇ ਆਇਆ ਬਸਫੋਰਡ, ਨੰਜੀ ਢਾਲੀਵਾਲ ਨੇ ਪਿਕਚਰ ਭੇਜੀ ਆ। ਉਹ ਕਹਿੰਦੇ ਟ੍ਰੈਸਪਾਸਰਸ ਬਿੱਲ ਬੀ ਐਕਸੀਕਿਊਟਡ। ਉਹ ਭਾਈ ਸਾਹਿਬ ਪ੍ਰੋਸੀਕਿਊਟਡ ਲਿਖਦੇ, ਉਹਨੂੰ ਠੀਕ ਕਰ ਲਓ।
ਥੋੜ੍ਹਾ ਜਿਹਾ ਕਿਰਪਾ ਕਰੀਏ, ਖਿਆਲ ਨਾਲ ਅੰਗਰੇਜ਼ੀ ਲਿਖ ਕੇ ਫਟਿਆਂ ਨੂੰ ਚੈੱਕ ਕਰ ਲਿਆ ਕਰੀਏ। ਪ੍ਰੋਸੀਕਿਊਟਡ ਹੈ, ਐਕਸੀਕਿਊਟਡ ਨਹੀਂ। ਐਕਸੀਕਿਊਟਡ ਤਾਂ ਬਹੁਤ ਖਤਰਨਾਕ ਸ਼ਬਦ ਆ। ਅੱਛਾ, ਕੱਲ੍ਹ ਦਾ ਜਿਹੜਾ ਇਕੱਠ ਸੁਖ ਧਾਲੀਵਾਲ ਉਹਨਾਂ ਦਾ ਅਨਾਊਂਸਮੈਂਟ ਦਾ ਹੋਇਆ, ਉਹਨਾਂ ਨੇ ਅਨਾਊਂਸ ਕਰ ਦਿੱਤਾ ਹੈ, ਨਾਲ ਕੌਂਸਲਰ ਉਹਨਾਂ ਦੇ ਪੂਰੀ ਧਾਰਮਿਕ ਰੀਤੀ ਰਿਵਾਜ ਦੇ ਨਾਲ, ਅਤੇ ਚਾਈਨੀਜ਼ ਦਾ ਡਾਂਸ ਵੀ ਹੋਇਆ। 2 ਦਹਾਕਿਆਂ ਤੋਂ ਵੱਧ ਰਾਜਨੀਤੀ 'ਚ ਸੁਖ ਧਾਲੀਵਾਲ ਨੂੰ ਹੋ ਗਏ। ਪਹਿਲਾਂ ਉਹਨਾਂ ਨੇ ਜਦੋਂ ਕੈਲਗਰੀ ਤੋਂ ਆਏ ਇੱਥੇ ਸਰਵੇਅਰ ਦਾ ਕੰਮ ਸ਼ੁਰੂ ਕੀਤਾ, ਉਹਨਾਂ ਨੇ ਸਰਵੇ ਆਫਿਸ ਖੋਲ੍ਹਿਆ। ਧਾਲੀਵਾਲ ਵੋਂਗ ਸ਼ਾਇਦ ਸੀ, ਮੈਨੂੰ ਲੱਗਦਾ ਨਾਂ। ਉਹਨਾਂ ਦਿਨਾਂ 'ਚ 98 ਦੇ ਵਿੱਚ, ਮੈਂ 97 'ਚ ਦੇਸ਼ 'ਚ ਆਇਆ ਜਦ ਕਿ ਉਹਨਾਂ ਨੇ ਖੋਲ੍ਹਿਆ। ਖੁਦ ਸਰਵੇ ਕਰਦੇ ਉਹ T1 T2 ਇੰਸਟਰੂਮੈਂਟ 'ਤੇ ਖੜ੍ਹ ਕੇ ਗਮਸ਼ੂ ਪਾਏ ਹੋਏ। ਪਹਿਲੇ ਪ੍ਰੋਫੈਸ਼ਨਲ ਸੀ ਉਹ ਕਮਿਊਨਿਟੀ ਦੇ ਵਿੱਚ ਉਸ ਸਮੇਂ, ਜਿਨ੍ਹਾਂ ਪ੍ਰੈਕਟਿਸ ਸ਼ੁਰੂ ਕੀਤੀ। ਆਪਣੇ ਬੰਦੇ ਹੈ ਨਹੀਂ ਸੀ। ਫਿਰ ਪ੍ਰੋਫੈਸ਼ਨਲ ਇੰਜੀਨੀਅਰ ਅਵਿਨਾਸ਼ ਹੋਣੀ ਆਏ ਅਤੇ ਹੌਲੀ ਹੌਲੀ ਫਿਰ ਤਾਂ ਗੱਲ ਚੱਲ ਪਈ। ਜਦ ਆ ਕੇ ਹੈ ਨਹੀਂ ਸੀ, 1-2 ਜਿਹੜੇ ਡਰਾਫਟਸਮੈਨ ਸੀ, ਖਾਸ ਤੌਰ 'ਤੇ ਇੰਦਰਜੀਤ ਢਿੱਲੋਂ ਹੋਣੀ ਉਹ ਸੀ ਜਿਹੜੇ ਡਰਾਇੰਗਸ ਬਣਾਉਂਦੇ। ਉੱਥੋਂ ਹੀ ਗਰੁੱਪ ਜਿਹੜੇ ਅੱਜ ਦੇ ਵੱਡੇ ਡਿਵੈਲਪਰ ਨੇ, ਉਹਨਾਂ ਦਿਨਾਂ ਦੇ ਵਿੱਚ ਸ਼ੁਰੂ ਹੋਏ ਭਾਈਚਾਰੇ ਦੇ ਵਿੱਚ। ਸਿੱਖਦੇ ਹੌਲੀ ਹੌਲੀ 1 ਘਰ 2 ਘਰ 4 ਤਰੱਕੀਆਂ ਕੀਤੀਆਂ, ਹੋਣੀਆਂ ਵੀ ਚਾਹੀਦੀਆਂ। ਸੁਖ ਧਾਲੀਵਾਲ ਨੂੰ ਇਹਨਾਂ ਨੇ ਕੌਂਸਲਰ ਸਭ ਤੋਂ ਪਹਿਲਾਂ ਇਸ ਗਰੁੱਪ ਨੇ ਜਿਹੜਾ ਲੜਾਇਆ। ਮੈਨੂੰ ਯਾਦ ਹੈ ਬਲਜਿੰਦਰ ਸਿੰਘ ਸੰਧੂ ਹੋਣੀ ਇੰਜੀਨੀਅਰ ਜਿਹੜੇ ਸੀ, ਉਹ ਪਾਰਕ ਬੋਰਡ ਦੀ ਟੀਮ ਦੇ ਵਿੱਚ ਸੀ ਕਿਸੇ 'ਚ ਸਰੀ ਦੇ 'ਚ। ਤਾਂ ਉਹ ਕਹਿੰਦੇ ਵੀ ਕੌਂਸਲਰ ਲਈ ਕੋਈ ਪੜ੍ਹਿਆ ਲਿਖਿਆ ਮੁੰਡਾ ਦਿਓ ਯਾਰ, ਆਪਾਂ ਸ਼ੁਰੂ ਕਰੀਏ। ਸੁਖ ਧਾਲੀਵਾਲ ਹੋਣੀ ਕੌਂਸਲਰ ਲੜੇ, ਹਾਰ ਗਏ, ਅਤੇ ਬਲਜਿੰਦਰ ਸਿੰਘ ਸੰਧੂ ਹੋਣਾ ਨੇ MP ਲੜਨਾ ਸੀ, ਬਿਲਕੁਲ ਕਲੀਅਰ ਸੀ। ਅਤੇ ਫਿਰ ਬਲਜਿੰਦਰ ਸਿੰਘ ਸੰਧੂ ਹੋਣਾ ਦੇ ਨਾਲ ਹੀ ਸੁਖ ਧਾਲੀਵਾਲ ਉਹਨਾਂ ਨੇ ਨੋਮੀਨੇਸ਼ਨ ਲੜੀ, ਅਤੇ ਬਲਜਿੰਦਰ ਸਿੰਘ ਸੰਧੂ ਹੋਣੀ ਮੰਨਫੀ ਹੋ ਗਏ ਰਾਜਨੀਤੀ ਦੇ ਵਿੱਚੋਂ। ਉਹ ਐਜ਼ ਏ ਇੰਜੀਨੀਅਰ ਚਲੇ ਗਏ ਪਾਕਿਸਤਾਨ, ਕੰਮ ਕਰਨ ਚਲੇ ਗਏ ਵੱਡੇ ਪ੍ਰੋਜੈਕਟਾਂ 'ਤੇ। ਮੁੜ ਕੇ ਆ ਕੇ ਵਧੀਆ ਉਹਨਾਂ ਨੇ ਚੰਕ ਆਫ ਲੈਂਡ ਲੈ ਲਈ, ਅਤੇ ਹੀ ਇਜ਼ ਵੈਲ ਆਫ ਅਤੇ ਖੁਸ਼, ਅਤੇ ਬਹੁਤ ਵਧੀਆ ਪਰਿਵਾਰਕ ਉਹਨਾਂ ਦੀ ਬੈਕਗਰਾਊਂਡ ਹੈ। ਬੜੇ ਵੱਡੇ ਵਧੀਆ ਰਿਸ਼ਤੇਦਾਰ ਨੇ ਉਹਨਾਂ ਦੇ, ਅਤੇ ਬੜੇ ਡੀਸੈਂਟ ਇਨਸਾਨ ਨੇ। ਉਹਨਾਂ ਨੇ ਕਿਸੇ ਨਾਲ ਵੀ ਦਰੇਗ ਨਹੀਂ ਕੀਤਾ ਬੰਦਿਆਂ ਨੇ ਵੀ ਯਾਰ ਤੁਸੀਂ ਕਿੱਧਰ ਨੂੰ ਤੁਰ ਗਏ ਮੇਰੇ ਬੰਦੇ। ਅਤੇ ਰਾਜਨੀਤੀ 'ਚ ਹੁੰਦਾ ਹੀ ਇਹ ਹੈ, ਜਿਹੜਾ ਬੰਦਾ ਗੁੱਸਾ ਰਾਜਨੀਤੀ 'ਚ ਕਰਦਾ ਹੈ ਉਹ ਇਹਦੇ 'ਚੋਂ ਕੁਛ ਨਹੀਂ ਖੱਟ ਸਕਦਾ, ਇਹ ਸੁਭਾਅ। ਪਰ ਮੈਂ ਨਾਲ ਇਹ ਵੀ ਕਹਾਂ ਵੀ ਰਾਜਨੀਤੀ ਤੋਂ ਪ੍ਰੇਰਿਤ ਹੋ ਕੇ ਜ਼ਿੰਦਗੀ ਵੀ ਨਹੀਂ ਛੱਡ ਦੇਣੀ ਚਾਹੀਦੀ, ਵੀ ਸਾਰੀਆਂ ਕਦਰਾਂ ਕੀਮਤਾਂ ਖੂਹ 'ਚ ਪਾ ਦਿਓ। ਲਾਈਨ 'ਤੇ ਖੜ੍ਹ ਕੇ ਵੀ ਰਾਜਨੀਤੀ ਹੋ ਸਕਦੀ ਹੈ, ਜਿੱਤਣਾ ਹਾਰਨਾ ਗੱਲ ਅਲੱਗ ਹੈ। ਇਹ ਵੀ ਨਹੀਂ ਹੈ ਵੀ ਹਰ ਵਕਤ ਹੀ ਤੁਸੀਂ ਮਤਲਬ ਪੰਜਾਬੀ ਦਾ ਸ਼ਬਦ ਹੈ ਬਈ ਡੋਲੂ ਲੱਸੀ ਵਾਲਿਆਂ ਵਾਂਗੂ ਤੁਰੇ ਹੀ ਫਿਰਨਾ ਹੈ। ਇਹ ਵੀ ਨਹੀਂ ਰਾਜਨੀਤੀ ਹੁੰਦੀ। ਠੀਕ ਹੈ, ਆਪਣੀ ਹਰ ਇੱਕ ਦਾ ਸਟਾਈਲ ਆ ਕੰਮ ਕਰਨ ਦਾ। ਹੁਣ ਉਹਦੇ ਬਾਅਦ ਉਹ ਫਿਰ MP ਲੜੇ, ਗੁਰਮੰਤ ਗਰੇਵਾਲ ਤੋਂ ਹਾਰ ਗਏ। ਫਿਰ ਗੁਰਮੰਤ ਗਰੇਵਾਲ ਉਹਨਾਂ ਤੋਂ ਬਾਅਦ ਫਿਰ ਉਹ ਜਿੱਤ ਗਏ। ਜਿਉਂ ਚੱਲੀ ਮਤਲਬ ਉਹਨਾਂ ਦੀ ਜਿਹੜੀ ਇਹ ਰਾਜਨੀਤੀ ਵਾਲੀ ਪਾਰੀ ਜਿਹੜੀ ਚੱਲ ਰਹੀ ਹੈ ਹੁਣ ਤੱਕ, ਅਤੇ ਹੁਣ ਉਹਨਾਂ ਦਾ ਮਨ ਹੈ ਵੀ ਮੈਂ ਮੇਅਰ ਬਣਨਾ ਸ਼ਹਿਰ ਦਾ। ਸ਼ਹਿਰ ਇਹ ਜਿਹੜਾ ਹੁਣ ਠੀਕ ਕਰਨ ਦੀ ਲੋੜ ਆ। ਅਕਸਰ ਉਹ ਇਕੱਠਾਂ 'ਚ ਇਹੀ ਕਹਿੰਦੇ ਵੀ ਸ਼ਹਿਰ 'ਚ ਬਹੁਤ ਗੰਦ ਪੈ ਗਿਆ, ਇੱਥੇ ਵੇਟਿੰਗ ਹੋ ਗਈ, ਇੱਥੇ ਇਹ ਹੋ ਗਈ। ਅਤੇ ਇਲੈਕਸ਼ਨ ਜਿਹੜੀਆਂ ਉਹਨਾਂ ਦੀਆਂ ਪਹਿਲੀ ਤੋਂ ਬਾਅਦ ਮਤਲਬ MP ਦੀਆਂ ਉਹਨਾਂ ਨੇ ਹੁਣ ਤੱਕ 5 ਇਲੈਕਸ਼ਨਾਂ ਲੜੀਆਂ ਨੇ। ਪਹਿਲੀ ਇਲੈਕਸ਼ਨ 'ਚ ਗੁਰਮੰਤ ਗਰੇਵਾਲ ਤੋਂ ਹਾਰੇ, ਦੂਜੀ 'ਚ ਫਿਰ ਸੰਦੀਪ ਪੰਧੇਰ ਮੁੰਡਾ ਆ ਗਿਆ, ਉਸ ਨੂੰ ਉਹ ਜਿੱਤ ਗਏ। ਤੀਜੀ 'ਚ ਜਿੰਨੀ ਸਿਮਜ਼ ਤੋਂ ਹਾਰ ਗਏ। ਚੌਥੀ 'ਚ ਜਿੰਨੀ ਸਿਮਜ਼ ਨੂੰ ਉਹ ਜਿੱਤ ਗਏ। ਪੰਜਵੀਂ 'ਚ ਫੇਰ ਲਾਸਟ ਇਲੈਕਸ਼ਨ 19 ਵਾਲੀ ਜਿਹੜੀ 19 ਤੋਂ ਬਾਅਦ ਫਿਰ 21 ਵਾਲੀ ਵੀ ਹੋ ਗਈ, ਅਤੇ 19 ਵਾਲੀ 'ਚ ਮੈਂ ਉਹਨਾਂ ਦੇ ਖਿਲਾਫ ਲੜਿਆ, ਮੈਨੂੰ ਜਿੱਤੇ ਉਹ। ਫਿਰ ਲਾਸਟ ਇਲੈਕਸ਼ਨ ਫਿਰ ਜਿੱਤੇ। ਸੋ MP ਵਾਲੀ ਪਾਰੀ 'ਤੇ ਲੋਕਾਂ ਦੇ ਵਿੱਚ ਰਹਿਣਾ, ਲੋਕਾਂ ਦੇ ਇਕੱਠਾਂ 'ਚ ਸ਼ਾਮਲ ਹੋਣਾ, ਅਤੇ ਬਹੁਤ ਵੱਡੀ ਇੱਕ ਟੀਮ ਜਿਹੜੀ ਹੈ ਉਹਨਾਂ ਕੋਲ, ਜਿਹੜੀ ਗਿਣਤੀ ਹੈ ਪਹਿਲਾਂ ਨਿਊਟਨ ਨਾਰਥ ਡੈਲਟਾ ਦੀ, ਹੁਣ ਸਰੀ ਦੀ, ਅਤੇ ਉਹ ਕਹਿੰਦੇ ਮੈਂ ਇਹਨੂੰ ਖੜਕਾ ਦੇਣਾ। 20-22 ਹਜ਼ਾਰ ਮੈਨੂੰ ਮਿਲ ਜਾਂਦੇ ਆ ਨਿਊਟਨ 'ਚੋਂ ਵੋਟਾਂ, 5-10 ਹਜ਼ਾਰ ਹੋਰ ਚਾਹੀਦੇ ਸਰੀ 'ਚੋਂ, ਮੇਰੀ ਵਿਨ ਹੋ ਜਾਣੀ।
ਬਾਕੀ ਦੂਜੇ ਡਗ ਮਕਲਮੋੜੀ ਕਹਿੰਦੇ ਮੈਂ 2 ਦਹਾਕਿਆਂ ਤੋਂ ਵੱਧ ਦੇ ਰਾਜਨੀਤੀ ਕੀਤੀ, ਮੈਂ ਲੈਗੇਸੀ ਛੱਡ ਕੇ ਜਾਣੀ ਆ, ਮੈਂ ਕੰਮ ਬਹੁਤ ਕੀਤਾ। ਜਿਨੀ ਸਿਮਜ਼ ਹੋਣੀ ਜਿਹੜੇ ਹੈ ਉਹਨਾਂ ਨੇ ਵੀ ਆਪਣੀ ਜਿਹੜੀ ਕੈਂਪੇਨ ਸ਼ੁਰੂ ਕਰ ਦਿੱਤੀ। ਬਹੁਤ ਸਟਰੋਂਗ ਗਰੁੱਪ ਹੈ ਉਹਨਾਂ ਦੇ ਨਾਲ, ਜਿਹੜਾ ਉਹਨਾਂ ਨੂੰ ਇੱਕ ਸਕੂਲਾਂ ਦੀ ਪੋਲੀਟਿਕਸ ਤੋਂ ਲਿਆ ਕੇ MP ਬਣਾਉਂਦਾ, MP ਤੋਂ ਬਾਅਦ ਫਿਰ MLA ਬਣਾਉਂਦਾ। ਜਿਹੜਾ ਵੀ ਕੁਛ ਉਹਨਾਂ ਦਾ ਮਨ ਕਰਦਾ, ਮਤਲਬ ਜਿੱਥੇ ਵੀ ਉਹ ਚੈਲੰਜ ਕਰਦੇ ਨੇ ਉਹ ਜਿੰਨੀ ਉਹਨਾਂ ਨੂੰ ਜਿਤਾਉਂਦੇ ਆ। ਅਤੇ ਗੋਲਡੀ ਹੌਗ ਉਹਨਾਂ ਦਾ ਨਾਂ ਆ ਰਿਹਾ, ਉਹ ਵੀ ਆ ਸਕਦੇ ਆ, ਅਤੇ ਬਰਿੰਡਾ ਲੋਕ ਪਹਿਲਾਂ ਹੀ ਹੈ, ਅਤੇ ਡਗ ਮਕਲਮੋਣੀ। ਗੱਲ ਹੁਣ ਇਹਦੇ 'ਚ ਇੱਕ ਕਰਨ ਵਾਲੀ ਆ ਵੀ ਇਹ ਜਿਹੜੀ ਟ੍ਰੇਨ ਚੱਲ ਰਹੀ ਹੈ ਨਾ ਸਾਡੀ ਡਿਵੈਲਪਮੈਂਟ ਦੀ, ਕੰਸਟਰਕਸ਼ਨ ਦੀ, ਇਹ ਸ਼ਹਿਰ ਜਿਹੜੀਆਂ ਲਾਈਨਾਂ 'ਤੇ ਚੱਲ ਰਿਹਾ, ਇਹਨੂੰ ਹੁਣ ਇਹ ਲਾਈਨਾਂ ਤੋਂ ਲਾ ਕੇ ਦੁਬਾਰਾ ਚਾੜ੍ਹਨਾ ਇਹ ਕੰਮ ਖਾਸਾ ਹੋਊਗਾ। ਪ੍ਰੋ ਡਿਵੈਲਪਮੈਂਟ ਵਾਲੀ ਟੀਮ ਚਾਹੀਦੀ ਹੈ, ਕੋਈ ਵੀ ਜਿੱਤੇ। ਅਤੇ ਉਹ ਸੁਧਾਰ ਦੀ ਜਿਹੜੀ ਗੱਲ ਕਰਦੇ ਨੇ, ਹਰ ਇੱਕ ਨੇ ਕੁਛ ਨਾ ਕੁਛ ਤਾਂ ਕਹਿਣੇ ਆ ਲੜਨ ਵੇਲੇ, ਮੈਂ ਆਹ ਸੁਧਾਰ ਕਰਨਾ, ਮੈਂ ਆਹ ਸੁਧਾਰ ਕਰਨਾ, ਮੈਂ ਆਹ ਸੁਧਾਰ ਕਰਨਾ, ਉਹ ਕਰਨ। ਵੱਡਾ ਇਸ਼ੂ ਸਰੀ RCMP ਪਲੱਸ ਸਰੀ ਪੁਲਿਸ ਡਿਪਾਰਟਮੈਂਟ ਦਾ ਵੀ ਬਣਨਾ, ਅਤੇ ਡਿਵੈਲਪਮੈਂਟ ਦਾ ਵੀ ਬਣਨਾ, VIP ਕਲਚਰ ਦਾ ਵੀ ਬਣਨਾ। ਬਹੁਤ ਚੀਜ਼ਾਂ ਨੇ ਜਿਹੜੀਆਂ 2 ਮਹੀਨੇ 'ਚ ਨਿਕਲ ਕੇ ਆਉਣੀਆਂ। ਬਾਕੀ ਜਿੰਨੇ ਵੀ ਇਹ ਲੀਡਰ ਨੇ, ਇੱਕ ਮੈਨੂੰ ਹੁਣ ਮੈਸੇਜ ਆਇਆ ਸੀ ਫੋਨ 'ਤੇ, ਪਰਮ ਉਹਨਾਂ ਨੇ ਗੱਲ ਕੀਤੀ, ਉਹ ਕਹਿੰਦੇ ਵੀ ਜਿਹਦਾ ਨਾਂ, ਜਿਹਦੀ ਲਿਸਟ 'ਚ ਸਾਡਾ ਨਾਂ ਹੈ ਨਹੀਂ, ਉਹ ਸਾਨੂੰ ਮੈਸੇਜ ਨਾ ਭੇਜੇ। ਇਹ ਬਹੁਤ ਵਧੀਆ ਗੱਲ ਹੈ। ਜੇ ਮੈਂ ਕਿਸੇ ਦਾ ਸਪੋਰਟਰ ਹੈ ਨਹੀਂ ਅਤੇ ਦੂਜਾ ਬੰਦਾ ਕਿਉਂ ਮੈਸੇਜ ਮੈਨੂੰ ਭੇਜੇ, ਮੈਂ ਉਹਦੀ ਲਿਸਟ 'ਚ ਕਿਉਂ ਜਾਵਾਂ। ਉਹ ਕਹਿੰਦੇ ਅਸੀਂ ਇਸ ਗੱਲ ਤੋਂ ਤੰਗੀ ਹੁੰਦੀ ਹੈ ਸਾਨੂੰ, ਵੀ ਜਦ ਮੈਂ ਕਿਸੇ ਦਾ ਸਪੋਰਟਰ ਹੈ ਨਹੀਂ, ਮੈਨੂੰ ਕਿਉਂ ਮੈਸੇਜ ਉਹ ਭੇਜੇ, ਮੇਰਾ ਆਹ ਕਰਦੇ, ਮੇਰਾ ਆਹ ਕਰਦੇ, ਮੇਰਾ ਆਹ ਕਰਦੇ, ਇੱਥੇ ਆ ਜਾਓ, ਉੱਥੇ ਆ ਜਾਓ, ਇਹ ਨਾ ਹੋਵੇ। ਸੋ ਇਹ ਬੜੀ ਰੌਚਕ ਹੋਣੀ ਹੈ ਇਸ ਬਰੇ ਦੀ, ਇਹ ਜਿਹੜੀ ਮੇਅਰ ਦੀ ਇਲੈਕਸ਼ਨ ਹੈ। ਅਤੇ ਇਹਦੇ 'ਚ ਇਕੱਠ ਅਲੱਗ ਗੱਲ ਹੈ, ਵੋਟਾਂ ਪੈਣੀਆਂ ਅਲੱਗ ਗੱਲ ਨੇ। ਬਹੁਤ ਕੁਝ ਹੁੰਦਾ। ਪੰਜਾਬੀ ਬੰਦੇ ਇਕੱਠਾਂ ਕੁੱਠਾਂ 'ਚ ਤਾਂ ਆਮ ਹੀ ਜਾ ਆਉਂਦੇ, ਪਰ ਵੋਟ ਪਾਉਣ ਵੇਲੇ ਬੜੀ ਤੀਖਣ ਬੁੱਧੀ ਆ ਉਹਨਾਂ ਦੀ। ਉਹਨਾਂ ਵੀ ਤੁਹਾਡੀਆਂ ਗੱਲਾਂ, ਤੁਹਾਨੂੰ ਪਸੰਦ, ਤੁਹਾਡਾ ਚਿਹਰਾ ਮੋਹਰਾ, ਤੁਹਾਡਾ ਇਲਾਕਾ, ਇਹ ਚੀਜ਼ਾਂ ਤਾਂ ਬਹੁਤ ਪਿੱਛੇ ਚਲੇ ਜਾਂਦੀਆਂ। ਉਹਨਾਂ ਨੂੰ ਪਤਾ ਹੈ ਕਿਵੇਂ ਇਲੈਕਸ਼ਨ ਸਰੀ ਦੇ ਨਾਲੇ ਬਾਕੀ ਮਿਊਨਸਿਪੈਲਿਟੀਆਂ ਵਾਂਗੂ ਅਲੱਗ ਨੇ, ਇਹਦੇ 'ਚ ਅਲੱਗ ਇਹਦੇ ਇਸ਼ੂ ਨੇ, ਅਲੱਗ ਤਰੀਕੇ ਨਾਲ ਇੱਥੇ ਵੋਟਾਂ ਪੈਂਦੀਆਂ ਨੇ। ਬਾਕੀ ਜਿਉਂ-ਜਿਉਂ ਦਿਨ ਖੁੱਲ੍ਹਣਗੇ ਪਤਾ ਲੱਗੇਗਾ। ਅਗਸਤ ਸਤੰਬਰ ਦੇ ਵਿੱਚ ਗਰਮ ਹੋ ਜਾਣਾ ਕੰਮ ਬਹੁਤ। ਸਤਿਕਾਰ ਇੱਕ ਦੂਜੇ ਦਾ ਕਾਇਮ ਰੱਖਿਓ, ਐਂਟਰਟੇਨ ਵੀ ਨਾ ਕਰਿਓ। ਜੇ ਇੱਕ ਦੂਜੇ ਨੂੰ ਕਿਸੇ ਦੇ ਬਾਰੇ ਗਲਤ ਕੋਈ ਖਬਰ ਮਿਲਦੀ ਆ, ਕੋਈ ਗਲਤ ਈਮੇਲ ਆ ਗਈ, ਕੋਈ ਵੀਡੀਓ ਆ ਗਈ, ਉਹਨੂੰ ਅੱਗੇ ਨਾ ਭੇਜਿਓ, ਛੱਡੋ ਇਹ ਕੰਮ 'ਚੋਂ। ਕਮਿਊਨਿਟੀ ਦੀ ਹਾਰਮਨੀ ਜ਼ਰੂਰ ਚਾਹੀਦੀ ਆ, ਆਪਾਂ ਇਸੇ ਜਗ੍ਹਾ 'ਚ ਰਹਿਣਾ। ਇਹੀ ਗੱਲ ਮੈਂ ਰੁਪਦਮਨ ਸਿੰਘ ਮਲਕੋਣਾ ਦੇ ਕਤਲ ਦੇ ਵੇਲੇ ਵੀ ਉਸ ਦਿਨ ਵੀ ਕਹੀ ਸੀ, ਵੀ ਇਹਨੇ ਕਿਸੇ ਪਾਸੇ ਨੂੰ ਹੋਰ ਲੈ ਕੇ ਜਾਣਾ ਹੁਣ ਇਹ ਮੁਸ਼ਕਿਲ ਨੇ। ਇਹਦੇ 'ਤੇ ਬਹੁਤ ਸਟੇਕ ਹੋਲਡਰਸ ਨੇ ਜਿਹੜੇ ਅਲੱਗ-ਅਲੱਗ ਗੱਲਾਂ ਕਰ ਰਹੇ ਨੇ। ਹੈ ਗੱਲਾਂ ਕੱਚੀਆਂ ਨੇ, ਕਿਸੇ ਕੋਲ ਸਬੂਤ ਤਾਂ ਹੈ ਨਹੀਂ। ਕੋਈ ਕਿਸੇ ਨੂੰ ਕਹਿ ਰਿਹਾ, ਕੋਈ ਕਿਸੇ ਨੂੰ ਕਹਿ ਰਿਹਾ, ਕੋਈ ਕਿਸੇ ਨੂੰ ਕਹਿ ਰਿਹਾ। ਪਰ ਗੱਲ ਇਹ ਹੈ ਵੀ ਅਸੀਂ ਉਸ ਲੈਵਲ 'ਤੇ ਜਦ ਆ ਗਏ, ਸਾਡੇ ਵਿਚਾਰਾਂ ਦਾ ਮਤਭੇਦ ਹੈ, ਤਾਂ ਅਸੀਂ ਇੱਕ ਦੂਜੇ ਦੀ ਜਾਨ ਲੈਣ 'ਤੇ ਜਦ ਤੁਲ ਗਏ। ਇਹ ਜਿਹੜਾ ਇਹ ਬਰਤਾਂਤ ਜਿਹੜਾ ਹੈ ਉਹ ਮਾੜਾ, ਬਹੁਤ ਜ਼ਿਆਦਾ। ਇਹਦਾ ਜਿਹੜਾ ਇਸ ਨੂੰ ਤੁਸੀਂ ਕਿਤੇ ਵੀ ਸੈੱਟ ਨਹੀਂ ਕਰ ਸਕਦੇ। ਨੰਬਰ 2, ਐਜ਼ ਏ ਕਮਿਊਨਿਟੀ ਜਦ ਤੁਹਾਡਾ ਸੁਨੇਹਾ ਹੈ ਇਸ ਤਰ੍ਹਾਂ ਬਾਹਰ ਚਲੇ ਜਾਣਾ ਬਈ ਇਹ ਗੱਲਾਂ ਵਾਲੇ ਨਹੀਂ ਹੈ, ਇਹ ਤਾਂ ਬੜਾਂਗਾ ਕਰਦੇ ਆ ਬਸ, ਉਹ ਆਉਣ ਵਾਲੀਆਂ ਪੀੜ੍ਹੀਆਂ ਲਈ, ਸਾਡੀਆਂ ਲਈ ਚੰਗਾ ਨਹੀਂ। ਬਹੁਤ ਔਖਾ ਸਫ਼ਰ ਕੱਢਿਆ ਅਸੀਂ। ਇਹ ਚੀਜ਼ਾਂ ਬਿਲਡ ਹੁੰਦੀਆਂ ਨੇ ਕਮਿਊਨਿਟੀ ਦੇ ਵਿੱਚੋਂ। ਤੁਹਾਡੀ ਅਲਟਰਕੇਸ਼ਨ ਕਿਸੇ ਨਾਲ ਹੋਊਗੀ, ਕਿਸੇ ਵਿਸ਼ੇ ਤੋਂ ਹੋਊਗੀ, ਬਸ ਫਿਰ ਜਦ ਤੁਸੀਂ ਇਸ ਗੱਲ 'ਤੇ ਆ ਜਾਣਾ ਵੀ ਨਾ ਇਹ ਮੈਂ ਆਪਣੀ, ਮੇਰੇ ਸਿਰ 'ਤੇ ਹੈ ਨਹੀਂ, ਇਹਦੀ ਲੈਣ ਨਹੀਂ ਦੇਣੀ। ਕਈਆਂ ਦੀ ਤਾਂ ਹੈ ਹੀ ਕੱਛ 'ਚ, ਉਹਨਾਂ ਦੀ ਤਾਂ ਫਾਇਦਾ ਨਹੀਂ, ਮੜੇਸ ਮਾਰਿਆ ਹੋਇਆ। ਉਹਨਾਂ ਨੂੰ ਕੀ ਪਤਾ ਵੀ ਇਹਦੀ ਇੱਜ਼ਤ ਕੀ ਹੈ, ਠੀਕ ਹੈ ਨਹੀਂ। ਜਿਨ੍ਹਾਂ ਦੇ ਨੰਗੇ ਸਿਰ ਆਪਣੇ ਨੇ, ਉਹਨਾਂ ਨੇ ਕਿਸੇ ਦੀ ਕੀ ਰੱਖਣੀ ਹੈ। ਸੋ ਇਹ ਜਿਹੜਾ ਇੱਕ ਕੰਮ ਚੱਲ ਰਿਹਾ ਕਮਿਊਨਿਟੀ ਦੇ ਵਿੱਚ, ਇੱਕ ਦੂਜੇ ਨੂੰ ਹੁਣ ਆਪਾਂ ਮਿਹਣੋ ਮਿਹਣੀ ਹੋ ਰਹੇ ਹਾਂ, ਕੋਈ ਕਿਸੇ ਨੂੰ ਹੋ ਰਿਹਾ, ਕੋਈ ਕਿਸੇ ਨੂੰ ਹੋ ਰਿਹਾ, ਇਹ ਇਸ ਚੀਜ਼ ਤੋਂ ਆਪਾਂ ਪਰਾਂ ਹੋਈਏ। ਪੁਲਿਸ ਇਸ ਦੇ ਲਈ ਆ, ਪੁਲਿਸ ਫਾਈਂਡ ਆਊਟ ਕਰੇ ਕਿਹਨੂੰ ਮਾਰਿਆ, ਕਿਵੇਂ ਮਾਰਿਆ, ਕਿੱਧਰ ਨੂੰ ਗਏ, ਗੱਡੀ ਸਾੜੀ ਆ, ਗੱਡੀ ਕਿਸੇ 'ਚੋਂ ਬਹਿ ਕੇ ਨਿਕਲੇ। ਪੁਲਿਸ ਚੱਪੇ 'ਤੇ ਤਾਂ ਕੈਮਰੇ ਨੇ ਇਹਨਾਂ ਦੇ, ਹੈਲੀਕਾਪਟਰ ਫਿਰ ਉੱਡਦੇ ਨਹੀਂ ਮੌਕੇ 'ਤੇ, ਅਤੇ ਇੱਥੇ ਮਾਤੜਾਂ ਦੇ ਉੱਪਰ ਗੇੜੇ ਕੱਢਦੇ ਫਿਰਦੇ ਨੇ। ਲੱਭਣ ਹੁਣ ਉਹ ਕਰਨ ਇਸ ਚੀਜ਼ ਤੋਂ।
ਕੇਸ ਸੋਲਵ ਹੋਣ। ਪਹਿਲਾਂ ਵੀ ਗੈਂਗਸਟਰਾਂ ਦੇ ਕੇਸ ਕਿਹੜਾ ਸੋਲਵ ਹੈ? ਗੱਡੀ ਆਈ, ਗੱਡੀ ਸਾੜੀ, ਦੂਜੀ ਗੱਡੀ 'ਚ ਬਹਿ ਕੇ ਚਲੇ ਗਏ ਜੀ, ਬਸ ਇਸ ਤਰ੍ਹਾਂ ਹੀ ਇਹ ਹੋਇਆ। ਪਰ ਮੋਰ ਓਵਰ ਗੱਲ ਇਹ ਆ ਵੀ ਹੁਣ ਐ ਜ਼ਿੰਦਗੀ ਦੇ ਵਿੱਚ ਘਰੋਂ ਕਿਵੇਂ ਨਹੀਂ ਤੁਸੀਂ ਜਾਓਗੇ, ਕਿੱਥੇ ਨਹੀਂ ਜਾਓਗੇ, ਤੁਹਾਡਾ ਟਿਕਾਣਾ ਪਤਾ, ਤੁਹਾਡੇ ਕੰਮ ਦਾ ਪਤਾ, ਕਿੰਨੇ ਵਜੇ ਜਾਂਦੇ ਹੋ, 2 ਦਿਨ 'ਚ ਬੰਦੇ ਦਾ ਪਤਾ ਲੱਗਦਾ ਕਿੰਨੇ ਵਜੇ ਨਿਕਲਦਾ, ਕਿੱਥੇ ਜਾਂਦਾ। ਇਉਂ ਦੁਨੀਆ ਇਸ ਤਰ੍ਹਾਂ ਮਾਰਨ ਲੱਗ ਗਈ, ਫਿਰ ਖੜੀ ਗੱਲ ਕਿੱਥੇ ਜਾਊਗੀ? ਇਹ ਇਸ ਦੇ ਵਿੱਚ ਤੇ ਇੱਕ ਹੋਰ ਚੀਜ਼ ਇਹਦਾ ਸੁਨੇਹਾ ਵੀ ਤੁਸੀਂ ਜਿਹੜਾ ਕੁਛ ਚੰਗਾ ਨਹੀਂ ਲੱਗਦਾ ਉਹ ਚੰਗਾ ਕਰਨ ਦੀ ਜੇ ਕੋਸ਼ਿਸ਼ ਕਰੋਗੇ ਤਾਂ ਉਹਦੇ ਵਿੱਚ ਖਤਾ ਖਾਵੋਗੇ। ਕਈ ਵਾਰ ਕਮਿਊਨਿਟੀ ਦੀ ਇੱਕ ਰੇਸ ਆ ਜਾਂਦੀ ਜਿਹਦੇ 'ਚੋਂ ਚੰਗਾ ਕਰਨਾ ਨਹੀਂ, ਕਰਾਉਣਾ ਨਹੀਂ ਚਾਹੁੰਦੀ ਹੁੰਦੀ ਕਿਸੇ ਪਾਸਿਓਂ। ਕਈ ਵਾਰ ਬੰਦਾ ਕਹਿੰਦਾ ਮੈਂ ਬਾਹਰ ਨਿਕਲ ਕੇ ਇਹਦਾ ਮੈਂ ਆਹ ਕਰਨਾ ਕਮਿਊਨਿਟੀ ਦਾ, ਪਰ ਕਮਿਊਨਿਟੀ ਚਾਹੁੰਦੀ ਹੁੰਦੀ ਆ ਵੀ ਨਹੀਂ ਅਸੀਂ ਕੁਛ ਨਹੀਂ ਇਹੋ ਜਿਹਾ ਕਰਨਾ। ਫਿਰ ਉੱਥੋਂ ਆਪਣੇ ਆਪ ਬਚਣ ਦੀ ਲੋੜ ਆ ਵੀ ਨਹੀਂ ਆਪਾਂ ਵੀ ਲੋਕਾਂ ਵਾਂਗੂ ਆ, ਜਿੱਥੇ ਜਹਾਂ ਤੁਮ ਲਟਕੇ ਉੱਥੇ ਹਮ ਲਟਕੇ, ਇਸ ਤਰ੍ਹਾਂ ਹੀ ਉਸ 'ਚੋਂ ਨਿਕਲਣਾ ਚਾਹੀਦਾ। ਜਿਸ ਹੱਦੇ ਤੈਅ ਕਰਨੇ ਅਲੱਗ ਹੋ ਕੇ ਬੜੇ ਔਖੇ ਹੈ। ਰਾਹ ਪਹੀ ਭੰਨ ਕੇ ਤੁਰਨਾ ਬੜਾ ਔਖਾ ਹੈ। ਸਿੱਧੀ ਪਹੀ 'ਚ ਲੋਕ ਚੱਲਦੇ ਨੇ, ਉਸ ਤਰ੍ਹਾਂ ਹੀ ਆਦਤ ਬਣ ਜਾਂਦੀ। ਉਹ ਇਹਦੇ ਤੋਂ ਪਲੀਜ਼ ਆਪਾਂ ਬਚੀਏ। ਜਿੱਥੇ ਚਰਚਾ ਹੁੰਦੀ ਹੈ ਇੱਕ ਦੂਜੇ 'ਤੇ ਦੂਸ਼ਣ, ਫਲਾਣਾ ਹੋ ਗਿਆ, ਫਲਾਣਾ ਐਂ ਹੋ ਗਿਆ, ਇਹ ਨਾ ਕਰੀਏ। ਮੈਂ ਉਹ ਨਾਂ ਵੀ ਨਹੀਂ ਲੈਣਾ ਚਾਹੁੰਦਾ, ਇਸ ਤਰ੍ਹਾਂ ਨਾ ਕਰੀਏ। ਇਹ ਤਾਂ ਤੁਹਾਡੀਆਂ ਮੇਰੀਆਂ ਗੱਲਾਂ ਨੇ। ਉਹਨਾਂ ਨੇ ਰੂਲ ਆਫ ਲਾਅ ਜਿਹੜਾ ਉਹਨਾਂ ਨੇ ਕੱਢਣ ਉਹ ਸਰਕਾਰਾਂ ਦੀ ਮਦਦ ਹੈ, ਸਰਕਾਰਾਂ ਨੂੰ ਕੰਮ ਹੈ। ਏਅਰ ਇੰਡੀਆ ਦੀ ਬੋਂਬਿੰਗ ਦੇ ਵੇਲੇ ਸਰਕਾਰਾਂ ਲੱਭ ਕੇ ਲਿਆਉਣ, ਸਰਕਾਰਾਂ ਕਿਉਂ ਨਹੀਂ ਲਿਆਉਂਦੀਆਂ? ਕਿਉਂ ਨਹੀਂ ਇਨਕੁਆਰੀਆਂ ਖੋਲ੍ਹਦੀਆਂ ਮੁੜ ਕੇ? ਕਿਸ ਤਰ੍ਹਾਂ ਇਹਨਾਂ ਦੇ ਸੀਸਸ ਦੇ ਬੰਦੇ ਤੁਰੇ ਫਿਰਦੇ ਰਹੇ ਪਿੱਛੇ ਕੈਮਰਾ, ਬਿਨਾਂ ਕੈਮਰੇ ਆਖੇ ਜੀ ਅਸੀਂ ਬਿਨਾਂ ਕੈਮਰੇ ਤੋਂ ਡੰਕਨ ਨੂੰ ਚਲੇ ਗਏ, ਅਤੇ ਤੁਸੀਂ ਉੱਥੇ ਭੂਆ ਦੇ ਪਿੰਡ ਸੰਧਾਰਾ ਦੇਣ ਗਏ ਸੀ, ਪਿੱਛੋਂ ਗੱਡੀਆਂ ਚਾੜ੍ਹਦੇ ਫਿਰਦੇ ਹੋ, ਤੁਸੀਂ ਫੈਰੀਆਂ 'ਚ ਤੁਰੇ ਫਿਰਦੇ ਹੋ। ਬੰਦਾ 331 ਮਰ ਗਿਆ, ਤੁਸੀਂ ਤੀਜਾ ਬੰਦਾ ਤੁਹਾਡੇ ਉੱਥੇ ਰਾਇਤ ਕੋਲ ਕੌਣ ਰਹਿ ਕੇ ਆਇਆ 5 ਦਿਨ, ਉਹ ਨਹੀਂ ਤੁਹਾਨੂੰ ਪਤਾ। ਅਸੀਂ ਕੈਮਰਾ ਭੁੱਲ ਗਏ ਜੀ। ਫਿਰ ਟੇਪਾਂ ਰੇਜ਼ ਹੋ ਗਈਆਂ। ਸਰਕਾਰਾਂ ਦੀ ਜ਼ਿੰਮੇਵਾਰੀ ਸਰਕਾਰਾਂ ਕਰਨ। ਉਹ ਲਿਖਿਆ ਤਾਂ ਜਾਂਦਾ ਹੈ ਉਹ ਫਲਾਣਾ ਕਰਤਾ, ਫਲਾਣੇ ਨਾਲ ਐਂ ਹੋ ਗਿਆ, ਪਰ ਹੁਣ ਸਬੂਤ ਉਹਦਾ ਹੈ ਨਹੀਂ ਕੁਛ। ਅਸੀਂ ਆਪਸ ਵਿੱਚ ਹੁਣ ਇਹ ਪੁਲਿਸ ਕੇਸ ਹੈ, ਪੁਲਿਸ ਆਪਣੇ ਤੌਰ 'ਤੇ ਕੰਮ ਕਰੇ। ਅਸੀਂ ਤੁਹਾਡੀ ਬੇਬੇ ਘੀਰਿਆਂ 'ਚ ਫਿਰਦੀ ਕਹਿੰਦਾ ਕਿਹਨੇ ਦੇਖੀ, ਕਹਿੰਦਾ ਸਾਡੀ ਨੇ। ਇਹ ਕੰਮ ਤੋਂ ਬਚੀਏ, ਇਹ ਬੜਾ ਡੇਂਜਰਸ ਹੈ। ਹਾਰਮੋਨੀ ਕਮਿਊਨਿਟੀ 'ਚ ਰੱਖੀਏ, ਆਪਸ ਵਿੱਚ ਪਿਆਰ ਨਾਲ ਰਹੀਏ, ਤਰੱਕੀਆਂ ਕਰੀਏ, ਰਾਹ ਨਾ ਬੰਦ ਕਰੀਏ। ਹਲੇ ਇੱਥੇ ਇਸ ਦੇਸ਼ 'ਚ ਬਹੁਤਿਆਂ ਨੇ ਆਉਣਾ, ਸਾਡੇ ਤੋਂ ਪਹਿਲਾਂ ਬਹੁਤ ਹੋ ਤੁਰ ਗਏ। ਤੁਹਾਡੀ ਸਾਡੀ ਸਾਰਿਆਂ ਦੀ ਕਮਿਊਨਿਟੀ, ਸਾਡੀ ਪੀੜ੍ਹੀ ਅੱਗੇ ਵਸਣੀ ਹੈ ਇੱਥੇ। ਇਹ ਬਹੁਤ ਖਿਆਲ ਰੱਖਣ ਦੀ ਲੋੜ ਹੈ ਕਿ ਅਸੀਂ ਇਸ ਨੂੰ ਕਿਸ ਤਰ੍ਹਾਂ ਲੈਣਾ। ਕੈਪਟਨ ਮੀਟ ਅਤੇ ਪੋਲਟਰੀ ਐਬਸਪੋਰਟ ਪ੍ਰੋਗਰਾਮ ਦੇ ਸਪਾਂਸਰ ਨੇ। ਤੁਸੀਂ ਤਾਜ਼ਾ ਮੀਟ ਲੈਣਾ ਜਾਂ ਮੀਟ ਤੁਸੀਂ ਕੁੱਕ ਕੀਤਾ ਉਹਨਾਂ ਤੋਂ ਲੈ ਕੇ ਆਉਣਾ। ਤਾਜ਼ਾ ਬੱਕਰਾ ਬਣਾਉਂਦੇ ਨੇ, ਖਰੌੜਿਆਂ ਦਾ ਸੂਪ ਅਤੇ ਚਿਕਨ ਜਿਹੜਾ ਬਾਰਬੀਕਿਊ 40 ਪਾਉਂਡ 20 ਮਿੰਟ 'ਚ ਕਰ ਦਿੰਦੇ ਨੇ। 4 ਲੋਕੇਸ਼ਨਾਂ ਕੈਪਟਨ ਮੀਟ ਪੋਲਟਰੀ ਦੀਆਂ, ਲੈਗਲੀ ਬਾਈਪਾਸ 'ਤੇ 200 ਤੇ ਨਿਊਟਨ 'ਚ ਪਾਇਲ ਬਿਜ਼ਨਸ ਸੈਂਟਰ 'ਤੇ ਐਬਸਫੋਰਡ। ਉੱਪਲਾਂ ਦੀ ਇਹ ਜੀਰੇ ਵਾਲਿਆਂ ਦੀ ਸ਼ਾਪ ਹੈ ਕੈਪਟਨ ਮੀਟ ਅਤੇ ਪੋਲਟਰੀ ਐਬਸਫੋਰਡ, 604 776 2880 ਸਾਊਥ ਫਰੇਜ਼ਰ ਅਤੇ ਗਲੈਡਮਨ 'ਤੇ। ਪਿੰਡ ਤੋਂ ਕੈਨੇਡਾ ਦਾ ਟੂਰ ਤਰਸੇਮ ਜੱਸੜ ਜੁਲਾਈ 29 ਨੂੰ ਤੁਹਾਡੇ ਲਈ ਗਾਉਣ ਆ ਰਹੇ ਨੇ, ਅਗਲੇ ਸ਼ੁੱਕਰਵਾਰ ਨੂੰ। ਆ ਨਹੀਂ ਕੁਈਨ ਐਲਿਜ਼ਾਬੈਥ 'ਚ vtex.com 604 377 2650 604 782 6462। ਅਗਲਾ ਮੈਂ ਵਾਤਾਵਰਨ ਦੀ ਗੱਲ ਕਰਨੀ ਹੈ। ਧਾਲੀਵਾਲ ਸਾਹਿਬ ਨਾਲ ਗੱਲਬਾਤ ਕਰ ਲਾਂ। ਧਾਲੀਵਾਲ ਸਾਹਿਬ ਜੀ ਸਤਿ ਸ਼੍ਰੀ ਅਕਾਲ। ਹੈਲੋ ਜੀ ਭਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ ਜੀ। ਜਿਵੇਂ ਮਲਕ ਸਾਹਿਬ ਦੀ ਤੁਸੀਂ ਗੱਲ ਸੁਣਾਈ ਆ ਨਾ, ਇਹ ਆ ਕਿ ਜਿੰਨਾ ਉਹਨਾਂ ਨੇ ਕਮਿਊਨਿਟੀ ਲਈ ਕੰਮ ਕੀਤਾ ਸੀ, ਇਹ ਆ ਕਿ ਮੂਹਰੇ ਲੱਗਣਾ ਬਹੁਤ ਔਖਾ ਹੈ। ਠੀਕ ਆ, ਹੋਰ ਬਹੁਤ ਉਹਨਾਂ ਦੀ ਸੀਗੀ ਟੀਮ, ਪਰ ਉਸ ਟਾਈਮ ਬਾਈ ਜੀ ਅੱਜ ਕੱਲ੍ਹ ਤਾਂ ਹਰੇਕ ਆਪਾਂ ਸਾਰੇ ਅਮੀਰ ਬੰਦੇ ਬੈਠੇ ਨੇ। ਜਦੋਂ ਸਕੂਲ ਸ਼ੁਰੂ ਕੀਤਾ ਜਾਂ ਬੈਂਕ, ਇਹ ਆ ਕਿ ਬਾਟਾ ਫੜ ਕੇ ਡਾਲਰ ਮੰਗਣਾ ਬਹੁਤ ਔਖਾ ਸੀਗਾ। ਬੜੀ ਉਹਨਾਂ ਦੀ ਦੇਣ ਸੀ। ਪਰ ਬਾਈ ਜੀ ਅਖੀਰ ਤੇ ਆ ਕੇ ਨਾ ਇਹ ਆ ਕਿ ਇਹ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਜਿਹੜੇ ਵੀ ਸੋਸ਼ਲ ਐਕਟੀਵਿਟੀ ਕਰਦੇ ਆ ਜਾਂ ਕੋਈ ਸਿਆਸੀ ਬੰਦੇ ਨੇ, ਜਾਂ ਇਹ ਆ ਕਿ ਕਮਿਊਨਿਟੀ ਦੀ ਭਲਾਈ ਲਈ ਕਰਦੇ ਆ ਜਾਂ ਆਪਣੇ ਭਾਈਚਾਰੇ ਲਈ ਕਰਦੇ ਨੇ, ਇਹ ਆ ਕਿ ਬਈ ਜਿੰਨਾ ਦੁੱਖ ਹੋਣਾ ਚਾਹੀਦਾ ਸੀ ਭਾਈਚਾਰੇ ਦੇ ਵਿੱਚ ਉਹਨਾਂ ਹੋਇਆ ਨਹੀਂ। ਕਾਰਨ ਇੱਕ ਪਰਿਵਾਰਵਾਦ ਦਾ ਕਰਕੇ। ਇਹ ਆ ਕਿ ਉਹ ਜਿਹੜੀ ਕਮਿਊਨਿਟੀ ਲਈ ਬਣਾਈ ਸੀ ਨਾ ਚੀਜ਼, ਜੇ ਕਿਤੇ ਉਹਨਾਂ ਲਈ ਰਹਿੰਦੀ,
ਇਹ ਆ ਕਿ ਕਿਉਂਕਿ 2 ਦਿਨ ਤੋਂ ਬਾਅਦ ਬਈ ਜੀ ਕਿਸੇ ਤੋਂ ਉਹਨਾਂ ਬਾਰੇ ਗੱਲ ਨਹੀਂ ਸੁਣੀ ਗਈ। ਪਰ ਇਹ ਆ ਕਿ ਜਦੋਂ ਸ਼ੁਰੂ ਕਰਨਾ ਹੁੰਦਾ ਹੈ, ਤੁਸੀਂ ਆਪ ਦੇਖਿਆ ਕਿ ਸੰਸਥਾ ਦੇ ਵਿੱਚ ਕੰਮ ਕਰਦੇ ਹੋ ਕਿ ਮੰਗਣ ਜਾਣਾ ਬਹੁਤ ਔਖਾ। ਜਿਵੇਂ ਪੰਜਾਬੀਆਂ ਦੀ ਕਹਾਵਤ ਆ, ਮੰਗਣ ਗਿਆ ਮਰ ਗਿਆ, ਉਹ ਗੱਲ ਆ। ਉਸ ਟਾਈਮਾਂ ਦੇ ਵਿੱਚ ਇਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਸੀ। ਪਰ ਇਹ ਆ ਕਿ ਟਾਈਮ ਬਈ ਜੀ ਹੁਣ ਪਰਿਵਾਰਵਾਦ ਦਾ ਨਹੀਂ ਰਿਹਾ। ਭਾਵੇਂ ਸਿਆਸਤ ਦੇ ਵਿੱਚ ਲੈ ਲਓ, ਭਾਵੇਂ ਲੋਕ ਸੇਵਾ ਕਰਦੇ ਨੇ ਜਿਹੜੇ ਇਕੱਲੀ ਉਹਨਾਂ ਦੇ ਵਿੱਚ। ਇਹ ਆ ਕਿ ਪੰਜਾਬ ਦੇ ਵਿੱਚ ਦੇਖ ਲਿਆ ਆਪਾਂ, ਇੱਥੇ ਵੀ ਆ ਹੁਣ ਹੋ ਗਿਆ, ਹੋਇਆ ਮਾੜਾ, ਬਹੁਤ ਜ਼ਿਆਦਾ ਮਾੜੀ ਗੱਲ ਹੋਈ ਆ। ਪਰ ਇਹ ਆ ਕਿ ਇਹ ਤੋਂ ਜਿਹੜੇ ਇੱਥੇ ਕੰਮ ਕਰ ਰਹੇ ਨਾ ਲੋਕ ਭਲਾਈ ਲਈ, ਹੁਣ ਉਹਨਾਂ ਨੂੰ ਵੀ ਇਹਦੇ ਤੋਂ ਸਬਕ ਸਿੱਖਣਾ ਚਾਹੀਦਾ ਕਿ ਇਹ ਆ ਕਿ ਜੇ ਇਹੀ ਬਈ ਜੀ ਸੰਸਥਾ ਇਹ ਆ ਕਿ ਭਾਈਚਾਰੇ ਦੀਆਂ ਬਣੀਆਂ ਹੋਈਆਂ ਹੁੰਦੀਆਂ, ਮੇਰੇ ਹਿਸਾਬ ਨਾਲ ਜਾਣਾ ਤਾਂ ਹਰ ਇੱਕ ਨੇ ਆ ਬਈ ਜੀ, ਕਿਸੇ ਨੇ ਵੀ ਨਹੀਂ ਰਹਿਣਾ, ਮੈਂ ਵੀ ਨਹੀਂ ਰਹਿਣਾ, ਕਿਸੇ ਨੇ ਨਹੀਂ ਰਹਿਣਾ। ਪਰ ਇਹ ਆ ਕਿ ਜਾਣ ਦਾ ਜਿੰਨਾ ਉਹਨਾਂ ਦਾ ਇਹ ਆ ਕਿ ਉਹਨਾਂ ਨੇ ਕੰਮ ਕੀਤਾ ਸੀ ਨਾ, ਉਹਨਾਂ ਦੁੱਖ ਜਾਂ ਉਹਨਾਂ ਸੋਗ ਦੀ ਲਹਿਰ ਭਾਈਚਾਰੇ ਦੇ ਵਿੱਚ ਨਾ ਹੋਣ ਦਾ ਕਾਰਨ ਇੱਕੋ ਤੇ ਇੱਕ ਜੀ ਇਹ ਆ ਕਿ ਪੁੱਤਰ ਮੋਹ, ਉਹਨੇ ਕੰਮ ਖਰਾਬ ਕਰਤਾ ਮੇਰੇ ਹਿਸਾਬ ਨਾਲ। ਸ਼ਾਇਦ ਮੈਂ ਗਲਤ ਵੀ ਹੋਵਾਂ। ਥੈਂਕ ਯੂ ਬਾਈ ਜੀ। ਧੰਨਵਾਦ ਜੀ। ਧਾਲੀਵਾਲ ਉਹਨਾਂ ਦੀ ਗੱਲਬਾਤ ਦੇ ਵਿੱਚ ਬੜਾ ਵਜ਼ਨ ਹੈ ਜੀ। ਵਪਾਰਕ ਸੰਦੇਸ਼ਾਂ ਤੋਂ ਬਾਅਦ ਵਾਤਾਵਰਨ, ਦੁਨੀਆ ਦੇ ਵਿੱਚ ਕੀ ਹੋ ਰਿਹਾ ਅਤੇ ਅਸੀਂ ਕੀ ਕਰਨਾ ਅਤੇ ਕਿੱਧਰ ਨੂੰ ਗੱਲ ਚੱਲੀ। ਅਸੀਂ ਤਾਂ ਆਬੋ ਹਵਾ ਦੀ ਗੱਲ ਕਰਦੇ ਹਾਂ, ਅਸੀਂ ਤਾਂ ਤਰੱਕੀਆਂ ਦੀ, ਪੈਸੇ ਧੇਲੇ ਦੀ ਗੱਲ ਕਰਦੇ ਹਾਂ। ਮੈਨੂੰ ਇਹ ਲੱਗਦਾ ਹੈ ਕਿ ਮਨੁੱਖਤਾ ਦੇ ਲਈ ਸਮਾਂ ਬੜਾ ਭੈੜਾ ਆ ਰਿਹਾ। ਕੁਦਰਤੀ ਜ਼ਲਜ਼ਲੇ ਕੀ ਕਰ ਸਕਦੇ ਆ, ਮੈਂ ਤੁਹਾਨੂੰ ਆ ਕੇ ਦੱਸਦਾ ਵੀ ਪਿਛਲੇ 5 ਦਿਨਾਂ 10 ਦਿਨਾਂ 'ਚ ਕੀ ਹੋਇਆ ਦੁਨੀਆ 'ਚ। ਪਿਛਲੇ 1 ਹਫ਼ਤੇ 10 ਦਿਨਾਂ ਦੇ ਵਿੱਚ ਜਾਂ 2 ਹਫ਼ਤਿਆਂ ਜੁਲਾਈ ਦਿਆਂ ਵਿੱਚ ਤੁਸੀਂ ਦੇਖਿਓ ਦੁਨੀਆ ਦੇ ਵਿੱਚ ਕੀ ਹੋ ਰਿਹਾ। ਇੱਕ ਗਲੇਸ਼ੀਅਰ ਇਟਲੀ ਦੇ ਵਿੱਚ ਕਲੈਪਸ ਹੋ ਗਿਆ, ਡਿੱਗ ਗਿਆ, ਢਹਿ ਗਿਆ। ਅਤੇ ਢਹਿਣ ਤੋਂ ਬਾਅਦ ਬਸ ਉਸਦਾ ਇਹ ਮਾਰਮੋਲਾਡਾ ਪਹਾੜੀਆਂ ਨੇ ਅਤੇ ਪੂਰਾ ਹੀ ਤਹਿਸ ਨਹਿਸ ਹੋ ਗਿਆ। ਅਤੇ 11 ਜਣੇ ਉਹਦੇ ਵਿੱਚ ਹਾਈਕਿੰਗ ਟ੍ਰੇਲ ਦੇ ਵਿੱਚ ਜਾਂਦੇ 11 ਜਣੇ ਮਾਰੇ ਗਏ। 10 ਡਿਗਰੀ ਸੈਂਟੀਗ੍ਰੇਡ ਟੈਂਪਰੇਚਰ ਹੋ ਗਿਆ, ਪਿਘਲ ਗਿਆ। ਉਹਦੇ ਬਾਅਦ ਸਪੇਨ ਦੇ ਵਿੱਚ ਜਿਹੜਾ 1 ਜਨਵਰੀ ਤੋਂ 3 ਜੁਲਾਈ ਤੱਕ 70,000 ਹੈਕਟੇਅਰ, ਮਤਲਬ ਜਿਹੜਾ 2,000 ਏਕੜ ਦੇ ਅਬਾਊਟ 2 ਲੱਖ ਏਕੜ ਦੇ ਕਰੀਬ ਜਿਹੜਾ ਉਹ ਸੜ ਕੇ ਸੁਆਹ ਹੋ ਗਿਆ। ਡਬਲ ਹੈ ਜਿਹੜਾ ਪਿਛਲੇ 10 ਸਾਲਾਂ ਦੇ ਵਿੱਚ। ਉਹਦੇ ਬਾਅਦ ਕਿਰਗਿਸਤਾਨ ਦੇ ਵਿੱਚ ਇੱਕ ਗਲੇਸ਼ੀਅਰ ਕਲੈਪਸ ਹੋਇਆ 8 ਜੁਲਾਈ ਨੂੰ। ਇੱਕ ਬ੍ਰਿਟਿਸ਼ ਟੂਰਿਸਟ ਉੱਥੇ ਗਿਆ ਸੀ, ਉਹਨੇ ਉਹ ਬਿਲਕੁਲ ਆਉਂਦੇ ਦੀ ਪਿਕਚਰ ਨੇੜੇ ਦੀ ਖਿੱਚੀ ਸੀ ਤਾਇਨਸ਼ੇਨ ਰੇਂਜ ਦੇ ਵਿੱਚ। ਅਮਰੀਕਾ ਦੇ ਵਿੱਚ ਜਿਹੜਾ ਵੀਕਐਂਡ 9 ਅਤੇ 10 ਜੁਲਾਈ ਦਾ ਟੈਕਸਸ, ਕੋਲੋਰਾਡੋ, ਓਕਲਾਹੋਮਾ, ਅਰਕਾਨਸਾ ਦੇ ਵਿੱਚ ਹੀਟ ਵਾਰਨਿੰਗਸ, ਮਿਲੀਅਨਸ ਆਫ ਜਿਹੜੇ ਅਮਰੀਕਨ ਸਾਊਥ ਵੈਸਟ ਅਤੇ ਸੈਂਟਰਲ US ਦੇ ਵਿੱਚ ਇੰਨੀ ਜ਼ਿਆਦਾ ਗਰਮੀ ਹੋ ਗਈ, ਮਤਲਬ ਐਕਸਟ੍ਰੀਮ, ਸਵੀਅਰ, ਐਕਸੈਪਸ਼ਨਲ। ਸਾਰਾ ਜਿਹੜਾ 5-7 ਸਟੇਟਾਂ ਨੂੰ ਛੱਡ ਕੇ ਸਾਰਾ ਅਮਰੀਕਾ ਗਰਮੀ ਦੇ ਵਿੱਚ ਜਿਹੜਾ ਝੁਲਸ ਰਿਹਾ। ਚੀਨ ਦੇ ਵਿੱਚ ਸੜਕਾਂ ਪਿਘਲ ਗਈਆਂ, ਛੱਤਾਂ ਜਿਹੜੀ ਸਲੇਟ ਵਾਲੀਆਂ ਛੱਤਾਂ ਸੀ ਉਹ ਟੁੱਟ ਗਈਆਂ। 11 ਜੁਲਾਈ ਨੂੰ ਇੱਕ ਮਿਊਜ਼ੀਅਮ ਚੌਂਕਿੰਗ ਦੇ ਵਿੱਚ ਅਤੇ ਸੜਕਾਂ ਦੇ ਵਿੱਚ ਅੱਧਾ ਫੁੱਟ ਦੀਆਂ ਤਰੇੜਾਂ ਪੈ ਗਈਆਂ। ਉਹਨਾਂ ਨੇ ਏਅਰ ਰੇਡ ਸ਼ੈਲਟਰ ਜਿਹੜੇ ਖੋਲ੍ਹੇ, ਉੱਥੇ ਹਵਾ ਸੀ, ਲੋਕ ਅੰਦਰ ਬੈਠੇ। ਪੁਰਤਗਾਲ ਦੇ ਵਿੱਚ ਜਿਹੜਾ ਉਹ ਮਤਲਬ ਅੱਧੇ ਸੈਂਚਰੀ ਤੋਂ ਵੱਧ ਦਾ ਜਿਹੜਾ ਇੰਨੀ ਅੱਗ ਹਾਫ ਸੈਂਚਰੀ ਦੇ ਵਿੱਚ ਪਿਛਲੇ ਦੇ ਵਿੱਚ ਰੈਕਡ ਜਿਹੜਾ ਉਹ ਸਾਰਾ ਬ੍ਰੇਕ ਹੋ ਗਿਆ। ਅੱਧਾ ਕੰਟਰੀ ਘੱਟੋ ਘੱਟ ਐਕਸਟ੍ਰੀਮ ਹੀਟ ਦੇ ਨਾਲ 46 ਡਿਗਰੀ ਟੈਂਪਰੇਚਰ, ਅੱਗਾਂ ਲੱਗ ਰਹੀਆਂ ਨੇ, ਬੁਰੇ ਹਾਲ ਨੇ। ਫਰਾਂਸ ਦੇ ਵਿੱਚ 1000 ਫਾਇਰ ਫਾਈਟਰ, 6 ਵਾਟਰ ਬੰਬਰ ਨੇ ਅਤੇ ਵੱਡੀਆਂ 2 ਜੰਗਲੀ ਅੱਗਾਂ ਲੱਗੀਆਂ ਨੇ ਸਾਊਥ ਵੈਸਟ ਦੇ ਵਿੱਚ। ਅਤੇ ਹੁਣ UK ਦੀ ਜਿਹੜੀ ਇੰਗਲੈਂਡ ਦੇ ਵਿੱਚ ਪਿਘਲ ਗਿਆ ਸਾਰਾ ਕੁਛ।
ਜਿਹੜੇ ਏਅਰਪੋਰਟ ਨੇ, ਰਨਵੇ ਨੇ, ਉਹਨਾਂ 'ਤੇ ਲੁੱਕ ਪਿਘਲ ਗਈ, ਉਹ ਟਿਊਬ ਬੰਦ ਹੋਣ ਦੀ ਗੱਲ ਕਰ ਰਹੇ ਨੇ। ਅਤੇ ਐਕਸਟ੍ਰੀਮ ਹੀਟ ਹੈ ਅਤੇ ਇੰਗਲੈਂਡ ਇਹਦੇ ਲਈ ਬਿਲਕੁਲ ਤਿਆਰ ਨਹੀਂ ਸੀ। ਫੋਟੋਆਂ ਜਿਹੜੀਆਂ ਦਿਖਾਈਆਂ ਜਾ ਰਹੀਆਂ ਨੇ ਅਤੇ ਜਿੰਨੇ ਵੀ ਉਹਨਾਂ ਦੇ ਦਰਿਆ ਸੀ ਉਹ ਬਿਲਕੁਲ ਕੁਛ ਸੁੱਕਿਆ ਪਿਆ ਅਤੇ ਕਿਤੇ ਭੋਰਾ ਭੋਰਾ ਪਾਣੀ ਚੱਲਦਾ ਹੈ। ਹੈਰਾਨੀ ਹੋ ਗਈ ਕਿ ਇਹ ਕੀ ਹੋ ਕੀ ਰਿਹਾ ਅਤੇ ਇਹ ਕਿੱਧਰ ਨੂੰ ਜਾਏਗੀ ਕੱਲ੍ਹ, ਕੀ ਹੋਏਗਾ ਆਉਣ ਵਾਲਾ ਸਮਾਂ ਜਿਹੜਾ ਉਹ ਕੀ ਹੋਏਗਾ ਕੀ ਮਨੁੱਖਤਾ ਦੇ ਲਈ। ਕਿਉਂਕਿ ਆਪਾਂ ਛੱਡੀ ਬੈਠੇ ਹਾਂ ਫੋਟੋਆਂ ਜਿਹੜੀਆਂ ਭੇਜੀਆਂ ਨੇ, ਗਾਰਡੀਅਨ ਨੇ ਛਾਪੀਆਂ ਨੇ, ਬਿਲਕੁਲ ਜਿਹੜੇ ਵੱਡੇ ਵੱਡੇ ਦਰਿਆ ਨੇ ਸੁੱਕੇ ਪਏ ਨੇ ਅਤੇ ਵਿੱਚ ਦੀ ਲੋਕ ਤੁਰੇ ਜਾਂਦੇ ਨੇ। ਵਿੰਡੋਜ਼ ਲੋਕਾਂ ਨੇ ਕਵਰ ਕਰ ਦਿੱਤੀਆਂ, AC ਹੈ ਨਹੀਂ, AC ਚੱਲ ਨਹੀਂ ਰਹੇ ਉੱਥੇ, ਏਅਰ ਕੰਡੀਸ਼ਨ ਬਹੁਤ ਘੱਟ ਨੇ। ਲਿਵਰਪੂਲ ਦੀਆਂ ਫੋਟੋਆਂ ਨੇ ਅਤੇ ਕਿਤੇ ਕੋਈ ਲੰਡਨ ਦੇ ਵਿੱਚ ਟੂਟੀ ਦੇ ਥੱਲੇ ਸਿਰ ਕਰੀ ਖੜ੍ਹਾ ਹੈ, ਕਿਤੇ ਕੁਈਨ ਦਾ ਗਾਰਡ ਜਿਹੜੇ ਨੇ ਵੱਡੇ ਵੱਡੇ ਟੋਪਿਆਂ ਵਾਲੇ, ਉਹਨਾਂ ਨੂੰ ਇੱਕ ਪੁਲਿਸਮੈਨ ਵਾਲਾ ਜਿਹੜਾ ਪੁਲਿਸ ਵਾਲਾ ਪਾਣੀ ਪਿਲਾ ਰਿਹਾ ਅਤੇ ਪਾਣੀ ਰੈਜ਼ਰਵਾਇਰ ਆ ਜਿਹੜਾ ਉਹਨਾਂ ਦਾ ਵੱਡਾ ਜਿਹੜਾ ਵੁੱਡ ਹੈਡ ਰੈਜ਼ਰਵਾਇਰ ਆ ਉਹ ਸੁੱਕ ਗਿਆ ਬਿਲਕੁਲ। ਘੋੜੇ ਜਿਹੜੇ ਨੇ ਪੁਲਿਸ ਅਫੀਸਰਸ ਦੇ, ਉਹਨਾਂ ਦਾ ਮੰਦਾ ਹਾਲ ਹੈ। ਮੁੜ ਮੁੜ ਕੇ ਪੁਲਿਸ ਅਫੀਸਰ ਪਾਣੀ ਪਿਲਾ ਰਹੇ ਨੇ, ਕੋਈ ਭੋਰਾ ਪਰ ਪਾਣੀ ਦੇ ਵਿੱਚ ਕੁਰਸੀਆਂ ਡਾਹੀ ਬੈਠਾ ਹੈ ਅਤੇ ਨਾਲ ਹੀ ਕੰਸਟਰਕਸ਼ਨ ਵਰਕਰਾਂ ਦਾ ਬੁਰਾ ਹਾਲ ਹੈ। ਅਤੇ ਪਾਣੀ ਜਿਹੜਾ ਹੈ ਮਤਲਬ ਇੰਨੀ ਘਟਾ ਹੈ ਜਿਹੜੀ ਮਤਲਬ ਇੰਨੀ ਗਰਦ ਹੈ ਅਤੇ ਇੰਨੀ ਤਪਸ਼ ਹੈ। ਇੰਗਲੈਂਡ ਦੇ ਵਿੱਚ ਬਹੁਤ ਗਰਮੀ ਹੈ, ਬਹੁਤ ਜ਼ਿਆਦਾ ਐਕਸਟ੍ਰੀਮ, ਜਿਹੜੀ 40 ਡਿਗਰੀ ਟੈਂਪਰੇਚਰ, 41 ਡਿਗਰੀ ਟੈਂਪਰੇਚਰ ਹੋ ਗਿਆ। ਪਿਛਲੀ ਹੀਟ ਵੇਵ ਜਿਹੜੀ ਯੂਰਪ ਦੇ ਵਿੱਚ ਹੋਈ ਸੀ, 2-3 ਹਜ਼ਾਰ ਬੰਦਾ ਜਦ ਮਰਿਆ। ਇੱਧਰ ਵੀ ਹੁਣ ਫਸਲ ਜਿਹੜੇ ਤੁਹਾਡਾ, ਜਿਵੇਂ ਮੈਂ ਪੀਅਰ ਪੋਲੀਅਬ ਨਾਲ ਗੱਲ ਕਰ ਰਿਹਾ ਸੀ, ਤੁਸੀਂ ਵੇਖੋ ਸੀ ਫਾਰਮਰ ਕੀ ਕਰੂਗਾ। ਜਿਹੜੇ ਔਰਚਰਡ ਨੇ, ਕਿਤੇ ਗੜੇ ਪੈ ਗਏ, 20 'ਚ ਗੜੇ ਪੈ ਗਏ, 21 'ਚ ਗਰਮੀ ਪੈ ਗਈ, ਇਸ ਵਾਰ ਠੰਡ ਪੈ ਗਈ, ਚੈਰੀ ਹੋਈ ਨਹੀਂ। 20-22% ਕਰੋਪ ਹੈ ਜਿਹੜਾ। ਕਈਆਂ ਦੇ ਕੋਲ ਤਾਂ ਇੱਕ ਦਾਣਾ ਵੀ ਨਹੀਂ ਹੋਇਆ, ਕਈਆਂ ਦੇ 100-100 200 ਕਿੱਲਿਆਂ ਦੇ ਜਿਹੜੇ ਮਾਲਕ ਨੇ ਉਹ ਕਹਿੰਦੇ ਸਾਡੀ 30% ਆ। ਹੁਣ ਇਸ ਵਾਰ ਪ੍ਰਾਈਸ ਤਾਂ ਕਿਉਂਕਿ ਹੈ ਹੀ ਨਹੀਂ, ਕਰੋਪ ਹੀ ਹੈ ਨਹੀਂ। ਐਤਕੀ ਉਹ $5 ਨੂੰ ਵੇਚਦੇ ਆ, ਉਹ ਕਹਿੰਦਾ ਗਾਹਾਂ ਸਟੋਰਾਂ ਵਾਲੇ $11-12 ਨੂੰ ਵੇਚਣ ਦੇ ਛਿੱਲ ਲਾਈ ਜਾਂਦੇ ਆ। ਸੋ ਹੁਣ ਕੀ ਕੀਤਾ ਜਾਵੇ? ਟੂ ਲੇਟ ਹੈ ਜਾਂ ਕੁਝ ਹੋ ਸਕਦਾ ਹੈ? ਕੀ ਹੋ ਸਕਦਾ ਹੈ? 604-204-0600 ਉਹ ਤਾਂ ਮੈਨੂੰ ਪਤਾ ਵੀ ਇਹੋ ਜਿਹੇ ਵਿਸ਼ਿਆਂ 'ਤੇ ਆਪਾਂ ਘੱਟ ਪਕੜ ਹੈ। ਕੀ ਇੱਕ ਆਮ ਇਨਸਾਨ ਆਪਣੇ ਘਰ ਤੋਂ ਕੀ ਕਰ ਸਕਦਾ ਹੈ, ਕੀ ਕਰੇ? ਪਰ ਹੁਣ ਕੋਈ ਮੰਨਣ ਨੂੰ ਤਿਆਰ ਨਹੀਂ। ਘਰਾਂ ਨੂੰ ਜਿਹੜਾ ਗੱਡੀਆਂ ਅਤੇ ਮਹਿੰਗੀਆਂ ਕਾਰਾਂ, 12 ਸਿਲੰਡਰ, 8 ਸਿਲੰਡਰ, 6 ਸਿਲੰਡਰ, ਕੀ ਕਰੂਗਾ ਕੀ ਅਗਲਾ? ਹੁਣ ਕਰਨੇ ਆ ਵੀ ਇਲੈਕਟ੍ਰਿਕ ਕਾਰ 50,000 ਦੀ ਆ, ਪੁਰਾਣੀ ਕਾਰ ਅਗਲੇ ਕੋਲ 8 ਸਿਲੰਡਰ ਆ, ਉਹ ਕਹਿੰਦਾ ਵੀ ਹੁਣ ਫ੍ਰੀ ਆ, ਚਾਹੇ 10 ਸਾਲ ਪੁਰਾਣੀ ਆ। ਹੁਣ ਮੈਂ ਇਹਨੂੰ ਕੀ ਕਰਾਂ? ਮੈਂ ਇਹਦੇ 'ਚ ਤੇਲ ਇਹਦੇ 'ਚ ਪਾਊਂਗਾ, ਕਿੱਧਰ ਨੂੰ ਜਾਵਾਂ? ਖਰਚਾ ਤਾਂ ਮੇਰਾ ਉਈਓ ਪੂਰਾ ਨਹੀਂ ਹੁੰਦਾ। ਕੀ ਕਰਾਂਗੇ ਆਪਾਂ? ਕਿਹੋ ਜਿਹੇ ਸਿਸਟਮ 'ਚ ਅਸੀਂ ਰਹਿ ਕੇ ਇਹਦੇ 'ਚ ਸਰਵਾਈਵ ਹੋ ਸਕਦੀ ਆ? ਆਉਣ ਵਾਲੀਆਂ ਪੀੜ੍ਹੀਆਂ ਇਸ ਸਿਸਟਮ 'ਚ ਰਹਿਣਗੀਆਂ? ਹੁਣ ਫੋਸਲ ਫਿਊਲ ਦੀ ਮੈਂ ਗੱਲ ਕੀਤੀ ਸੀ ਪੋਲੀਅਬ ਨਾਲ, ਵੀ ਦੁਨੀਆ ਤਾਂ ਮਰਨ ਦੇ ਕਿਨਾਰੇ ਖੜ੍ਹੀ ਆ। ਉਹ ਕਹਿੰਦੇ ਕਰੀਏ ਕੀ? ਜਿਹੜੀ ਜੇ ਅਸੀਂ ਬੰਦ ਕਰ ਦਿੰਦੇ ਹਾਂ ਤਾਂ ਹੋਊ ਕੀ? ਹੁਣ ਹੋਇਆ ਕੀ ਸ਼੍ਰੀਲੰਕਾ 'ਚ? ਸ਼੍ਰੀਲੰਕਾ 'ਚ ਪਤਾ ਜਿਹੜਾ ਬਰਬਾਦੀ ਦਾ ਕਾਰਨ ਕੀ? ਦਿਮਾਗ 'ਚ ਪਤਾ ਔਰਗੈਨਿਕ ਫਾਰਮਿੰਗ 80% ਦੇ ਕਰੀਬ ਫਸਲ ਖਤਮ ਹੋ ਗਈ। ਦੁਨੀਆ ਭਰ ਦੀ ਚਾਹ ਜਿਹੜੀ ਐਕਸਪੋਰਟ ਹੁੰਦੀ ਸੀ ਉਹ ਖਤਮ ਹੋ ਗਈ। ਫੋਰਨ ਜਿਹੜੇ ਨੇ ਫੰਡਸ ਖਤਮ ਹੋ ਗਏ। ਅਤੇ ਕਿਵੇਂ ਤੁਸੀਂ ਇੱਕ ਝੱਲੀ ਭੱਜੀ ਜਾਂਦੀ ਟ੍ਰੇਨ ਨੂੰ ਰੋਕ ਕਿਵੇਂ ਦਿਓਗੇ? ਹੁਣ ਇਹਨੂੰ ਕਿਵੇਂ ਸ਼ਟ ਆਫ ਕਰ ਦੋਗੇ ਸਿਸਟਮ ਤੁਸੀਂ? ਹੁਣ ਫੋਸਲ ਫਿਊਲ ਜਿਹੜੇ ਨੇ ਉਹਨਾਂ ਨਾਲ ਹੋ ਤਾਂ ਰਿਹਾ, ਧਰਤੀ ਦਾ ਜਿਹੜਾ ਤੇਲ ਦੇ ਨਾਲ ਇਹ ਕੰਮ ਤਾਂ ਚੱਲ ਰਿਹਾ, ਪਰ ਉਹਨੂੰ ਬੰਦ ਕਿਵੇਂ ਕਰਾਂਗੇ? ਉਹਦਾ ਅਲਟਰਨੇਟਿਵ ਕੀ ਹੈ? ਦੁਨੀਆ ਕਿੱਧਰ ਨੂੰ ਤੁਰੂਗੀ ਬਿਨਾਂ ਇਸ ਫਿਊਲ ਤੋਂ? ਸ਼ਾਹ ਅਮਰਜੀਤ ਸਿੰਘ ਜੀ, ਤੁਸੀਂ ਏਅਰ 'ਤੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਦੇਖੋ, ਇਹ
ਗੱਲ ਤਾਂ ਸਾਰੀ ਘਰ ਤੋਂ ਸ਼ੁਰੂ ਹੁੰਦੀ ਆ। ਜਦੋਂ ਅਸੀਂ ਬਰਬਾਦੀ ਵੱਲ ਨੂੰ ਤੁਰੇ ਆ ਨਾ, ਉਦੋਂ ਅਸੀਂ ਘਰ ਤੋਂ ਤੁਰੇ ਸੀਗੇ। ਅਸੀਂ ਆਪਣੀ ਜਾਨ ਸੌਖੀ ਕਰਨ ਦੇ ਲਈ ਬੜੇ ਬੜੇ ਗੈਜਟ ਲੈ ਲਏ, ਉਹ ਸਾਡੀ ਹੁਣ ਜਾਨ ਕੁੜੁੱਕੀ 'ਚ ਫਸੀ ਹੋਈ ਆ। ਹੁਣ ਸਾਨੂੰ ਉੱਥੇ ਜਾਣ ਵਾਸਤੇ ਵੀ ਸਾਨੂੰ ਘਰ ਤੋਂ ਸ਼ੁਰੂ ਕਰਨਾ ਪਊਗਾ। ਦੇਖੋ ਦਰਖਤ ਕੋਈ ਲਾਉਂਦਾ ਨਹੀਂ, ਵੱਢਣ ਨੂੰ ਸਾਰੇ ਤਿਆਰ ਹੋਏ ਹੋ ਆ। ਮੇਰਾ ਘਰ ਬੜਾ ਹੋ ਜਾਵੇ, ਮੈਂ ਆਹ ਲੈਂਡ ਡਿਵੈਲਪ ਕਰ ਲਵਾਂ, ਇੱਥੇ 4 ਘਰ ਬਣਾ ਦੇਵਾਂ, ਦਰਖਤਾਂ ਦੀ ਕੋਈ ਪਰਵਾਹ ਨਹੀਂ ਕਰਦਾ। ਨਹੀਂ, ਦੇਖੋ এনवायरमेंट ਜਿਹੜੀ ਆ ਉਹ ਸਾਡੇ ਹੱਥ 'ਚ ਹੀ ਆ। ਖਰਾਬ ਵੀ ਅਸੀਂ ਕੀਤੀ ਆ ਔਰ ਇਹਨੂੰ ਠੀਕ ਵੀ ਅਸੀਂ ਕਰਨਾ, ਹੋਰ ਕੋਈ ਨਹੀਂ ਕਰ ਸਕਦਾ। ਜਿਹੜੀ ਗੱਲ ਆਪਾਂ ਪਹਿਲਾਂ ਤੁਸੀਂ ਕਰਦੇ ਸੀਗੇ ਵੀ ਇੰਡੀਆ ਦੇ ਵਿੱਚ ਜੋ ਹੋ ਰਿਹਾ ਕਿ ਪਾਣੀ ਥੱਲੇ ਚਲਾ ਗਿਆ, ਉਹਦੇ ਵਿੱਚ ਹੁਣ ਇੱਥੇ ਦੇਖੋ, ਜੇ ਕੋਈ ਸਰਕਾਰ ਕਾਨੂੰਨ ਬਣਾਉਂਦੀ ਆ ਨਾ, ਉਹ ਕਾਨੂੰਨ ਨੂੰ ਫੋਲੋ ਕਰਦੀ ਆ। ਲੋਕਾਂ ਦੀ ਵੀ ਕਰਾਉਂਦੀ ਆ, ਆਪ ਵੀ ਕਰਦੀ ਆ। ਇੰਡੀਆ 'ਚ ਗੱਲਾਂ ਹੋ ਨਹੀਂ ਆ, ਕਾਨੂੰਨ ਤਾਂ ਬਣਾ ਦਿੰਦੇ ਹੋ, ਝੋਨਾ ਹੈ ਕਿ ਨਾ ਲਾਓ, ਚਲੋ ਜੀ ਕਾਨੂੰਨ ਬਣਾ ਦਿਓ, ਜਾਂ ਤੁਸੀਂ ਦਰਖਤ ਲਾਓ ਆਪਣੇ ਖੇਤਾਂ ਦੇ ਵਿੱਚ, ਕਾਨੂੰਨ ਬਣਾਉਣਗੇ, ਲੇਕਿਨ ਫੋਲੋ ਕਿਵੇਂ ਕਰਨਾ ਉੱਥੇ, ਇਹ ਸਾਨੂੰ ਕਰਨਾ ਪੈਣਾ। ਇਹ ਸਾਤੋਂ ਸ਼ੁਰੂ ਹੋਣੀ ਸਾਰੀ ਗੱਲ। ਇਹ ਗੌਰਮੈਂਟਾਂ ਸਾਡੇ ਮਗਰ ਹੀ ਤੁਰਦੀਆਂ, ਜਿੱਦਾਂ ਅਸੀਂ ਕਹਾਂਗੇ ਉਦਾਂ ਗੌਰਮੈਂਟਾਂ ਨੇ ਕਰਨਾ। ਜੇ ਅਸੀਂ ਨਹੀਂ ਕਹਿੰਦੇ ਤਾਂ ਗੌਰਮੈਂਟ ਨੇ ਕੀ ਕਰਨਾ? ਨਹੀਂ, ਇੱਥੇ ਵੀ ਇਹੀ ਹਾਲ ਹੋਣੀ ਆ। ਇੱਥੇ ਵੀ ਗੌਰਮੈਂਟਾਂ ਨੂੰ ਸਟੈਪ ਲੈਣਾ ਪੈਣਾ, ਔਰ ਸਟੈਪ ਲੈ ਕੇ ਉਹਦੇ ਤੇ ਲੋਕਾਂ ਨੂੰ ਤੋੜਨਾ ਪੈਣਾ, ਤਾਂ ਥੋੜਾ ਫੋਰਸਫੁਲੀ ਕੰਮ ਹੋਊਗਾ। ਹੋ ਸਕਦਾ ਇਹਦਾ ਮਤਲਬ ਕੋਈ ਅੰਤ ਨਹੀਂ ਹੋ ਗਿਆ ਦੁਨੀਆ ਦਾ ਇੱਕਦਮ, ਹਲੇ ਟਾਈਮ ਸਾਡੇ ਕੋਲ ਹੈਗਾ। ਟਾਈਮ ਸੰਭਾਲਣ ਦੀ ਗੱਲ ਹੈ, ਸਵੇਰੇ ਸੰਭਾਲਣਾ ਕਿੱਦਾਂ ਆ। ਬਿਲਕੁਲ, ਥੈਂਕ ਯੂ ਜੀ ਅਮਰਜੀਤ ਜੀ। ਅਮਰਜੀਤ ਐਟਲਸ ਜੀ ਗੱਲ ਕਰ ਰਹੇ ਸੀ। ਸਰ ਹਰਿੰਦਰ ਸਿੰਘ, ਲਾਈਨ ਨੰਬਰ 2। ਸਤਿ ਸ਼੍ਰੀ ਅਕਾਲ ਗਿੱਲ ਸਾਹਿਬ। ਸਤਿ ਸ਼੍ਰੀ ਅਕਾਲ ਵੀਰ ਜੀ। ਭਾਜੀ ਆਪਣੇ ਇੱਕ ਥੋੜੀ ਜਿਹੀ ਕਰੈਕਸ਼ਨ ਕਰਨੀ ਸੀ। ਜਿਹੜਾ ਤੁਸੀਂ ਸ਼੍ਰੀਲੰਕਾ ਦਾ ਇਹ ਬਰਬਾਦੀ ਦਾ ਕਾਰਨ ਦਾ ਦੱਸਿਆ ਨਾ ਕਿ ਔਰਗੈਨਿਕ ਦਾ ਕਰਕੇ ਉਹ ਬਰਬਾਦ ਹੋਏ ਆ, ਉਹ ਉਹਨਾਂ ਨੇ ਇੱਕਦਮ ਸਵਿਚ ਕੀਤਾ ਸੀਗਾ। ਰੀਜ਼ਨ ਬੀਇੰਗ ਉਹਨਾਂ ਨੇ ਕਿਉਂ ਸਵਿਚ ਕੀਤਾ ਔਰਗੈਨਿਕ ਵੱਲ ਜਾਣ ਲਈ? ਉਹਨਾਂ ਕੋਲੇ ਪੈਸੇ ਹੀ ਮੁੱਕ ਗਏ ਸੀਗੇ ਕਿ ਉਹ ਫਰਟੀਲਾਈਜ਼ਰਸ ਦੂਜੀਆਂ ਕੰਟਰੀਆਂ ਤੋਂ ਲੈ ਕੇ ਆਉਣ। ਪਰ ਕਿਤੇ ਵੀ ਗੱਲਬਾਤ ਸ਼ੁਰੂਆਤ ਤਾਂ ਇਹੀ ਹੋਈ, ਕਨਵੈਨਸ਼ਨਲ ਖੇਤੀ ਬੰਦ ਕਰ ਦਿੱਤੀ, ਉਹ ਪੈਸੇ ਵੀ ਤਾਂ ਹੀ ਖਤਮ ਹੋਏ। ਪਹਿਲਾਂ ਸਵਿਚ ਜੇ ਤੁਸੀਂ ਉਹਨੂੰ ਦੇਖੋ, ਹੋਰ ਉਹਨੂੰ ਫਾਈਂਡ ਆਊਟ ਕਰਿਓ, ਉਹ ਫਰਟੀਲਾਈਜ਼ਰ ਅਤੇ ਤੇਲ ਤੂਲ ਦੀਆਂ ਤਾਂ ਗੱਲਾਂ ਜਿਹੜੀਆਂ ਹੁਣ ਚੱਲੀਆਂ ਨੇ, ਬੇਸਿਕਲੀ ਜਿਹੜਾ ਉਹਨਾਂ ਦੇ ਦਿਮਾਗ 'ਚ ਕਿਸੇ ਨੇ ਪਾਤਾ ਵੀ ਔਰਗੈਨਿਕ ਨੂੰ ਸਵਿਚ ਕਰੋ, ਉਹਦੇ ਨਾਲ ਉਹਨਾਂ ਦਾ ਐਕਸਪੋਰਟ ਮੁੱਕ ਗਿਆ ਜੀ। ਐਕਸਪੋਰਟ ਦੇ ਨਾਲ ਉਹਨਾਂ ਦੇ ਫੋਰਨ ਫੰਡਸ ਮੁੱਕ ਗਏ ਜੀ। ਹਾਂ, ਪੈਸੇ ਚੱਲਦੀ ਗੱਡੀ ਉਹਨਾਂ ਨੇ ਸਵਿਚ ਤਾਂ ਕੀਤਾ ਹੀ ਹੈ, ਚਾਹੇ ਕਿਸੇ ਕਾਰਨ। ਚਲੋ ਇਸ ਤਰ੍ਹਾਂ ਲਾ ਲਓ ਬਈ ਉਹਨਾਂ ਨੇ ਸਵਿਚ ਜ਼ਰੂਰ ਕੀਤਾ, ਪਰ ਚੱਲਦੀ ਗੱਡੀ ਦੇ ਵਿੱਚ ਜੇ ਤੁਸੀਂ ਚੱਲਦੇ ਇੰਜਣ ਦੇ ਵਿੱਚ ਪਾਨਾ ਸਿੱਟ ਦੂਗੇ ਤਾਂ ਉਦੋਂ ਕੀ ਹੋਊਗਾ? ਪਰ ਸੇਮ ਇੰਜਣ ਨੂੰ ਖਰਾਬ ਕਰ ਦੂਗਾ ਨਾ। ਸੇਮ ਟੋਕਨ ਤੇ ਹਰਿੰਦਰ ਸਿੰਘ ਜੀ, ਫਿਰ ਇਸ ਤਰ੍ਹਾਂ ਹੀ ਹੁਣ ਆਪਾਂ ਨੂੰ ਮੈਨਕਾਇੰਡ ਨੂੰ ਕਿੱਧਰ ਨੂੰ ਮੁੜਨਾ ਪਊ? ਆਪਣਾ ਕੀ ਆ ਮੂਹਰੇ? ਆਪਣੇ ਕੋਲ ਕੁਛ ਨਹੀਂ ਹੈ। ਮੈਨਕਾਇੰਡ ਨੂੰ ਹੌਲੀ ਹੌਲੀ ਉਸ ਪਾਸੇ ਨੂੰ ਮੁੜਨਾ ਪਊਗਾ ਜੀ। ਜੇ ਆਪਾਂ ਕਹੀਏ ਵੀ ਅਸੀਂ 2 ਗੱਟੇ ਕਣਕ ਦੇ ਖੇਤ 'ਚ ਖਾਦ ਪਾਈ ਜਾਂਦੇ ਆ ਤੇ ਅਸੀਂ ਅੱਜ ਇੱਕਦਮ ਬੰਦ ਕਰ ਦਈਏ, ਦੈਟਸ ਨਾਟ ਪੋਸੀਬਲ। ਪਰ ਮੇਰੇ ਖਿਆਲ ਸਵਿਚ 2 ਤੋਂ 3 ਸਾਲ ਲੱਗਣਗੇ। ਹਾਂਜੀ, ਸਵਿਚ ਕਰ ਨਹੀਂ ਰਹੇ ਹਲੇ। ਤੁਹਾਨੂੰ ਲੱਗਦਾ ਦੁਨੀਆ ਦੇ ਵਿੱਚ ਇਸ ਤਰ੍ਹਾਂ ਹੋ ਰਿਹਾ? ਨਹੀਂ, ਹਜੇ ਤਾਂ ਅਸੀਂ ਹੋਰ ਐਕਸਲਰੇਟਰ ਨੱਪ ਰਹੇ ਹਾਂ ਕਿ ਵੀ ਅਸੀਂ ਹੋਰ ਤੇਜ਼ੀ ਨਾਲ ਇਸ ਧਰਤੀ ਨੂੰ ਕਿਵੇਂ ਖਤਮ ਕਰ ਸਕਦੇ ਹਾਂ। ਨਵੇਂ ਤੋਂ ਨਵੇਂ ਤਰੀਕੇ ਲੱਭੇ ਜਾ ਰਹੇ ਆ ਵੀ ਧਰਤੀ ਨੂੰ ਕਿੰਨੀ ਛੇਤੀ ਅਸੀਂ ਖਤਮ ਕਰ ਸਕਦੇ ਹਾਂ। ਬਿਲਕੁਲ ਵੀਰ ਜੀ, ਥੈਂਕ ਯੂ ਥੈਂਕ ਯੂ ਮੈਨੂੰ ਕਰੈਕਟ ਕਰਨ ਲਈ ਵੀ ਥੈਂਕ ਯੂ। ਚਲੋ, ਉਹ ਮੈਂ ਨੋਟ ਜਿਹੜਾ ਮੈਂ ਐਡੀਟੋਰੀਅਲ ਪੜ੍ਹਿਆ, ਠੀਕ ਹੈ, ਉਹ ਫਰਟੀਲਾਈਜ਼ਰ ਨਹੀਂ ਆਏ ਉਹਨਾਂ ਕੋਲ, ਇਹਦੇ ਕਰਕੇ ਔਰਗੈਨਿਕ ਨੂੰ ਸਵਿਚ ਹੋ ਗਏ। ਪਰ ਇਹ ਨਹੀਂ, ਜਿਹੜੀ ਮੈਂ ਉਹ 'ਚ ਪੜ੍ਹੀ ਆ ਫਾਈਨੈਂਸ਼ੀਅਲ ਟਾਈਮਜ਼ ਦੀ ਨਿਊਜ਼, ਉਹ ਇਹ ਸੀ ਵੀ ਉਹਨਾਂ ਨੇ ਵੈਸੇ ਹੀ ਇਹ ਗੱਲ ਨੂੰ ਸੋਚਿਆ ਵੀ ਸਾਡਾ এনवायरमेंट ਖਰਾਬ ਹੋ ਰਿਹਾ, ਹਾਲਾਂਕਿ ਆਈਲੈਂਡ ਹੈ, ਅਤੇ ਫਿਰ ਵੀ ਉਹਨਾਂ ਤੋਂ ਨਹੀਂ ਸਸਟੇਨ ਨਹੀਂ ਕਰ ਸਕੇ ਉਹ। ਬਾਕੀ ਉਹ 'ਚ ਹੋਰ ਵੀ ਹੋਇਆ, ਚੋਰੀਆਂ ਵੀ। ਰਾਜਾ ਪਾਕਸਾ ਉਹਨਾਂ ਨੇ ਉਹ ਲੈ ਕੇ ਚੱਕ ਕੇ ਸਮਾਨ ਉੱਥੇ ਕੁਛ ਨਹੀਂ ਛੱਡਿਆ, ਉੱਥੇ ਰਿਹਾ ਹੀ ਕੱਖ ਨਹੀਂ। ਤਿੰਨੇ ਭਾਈਆਂ ਨੇ ਕਰਪਸ਼ਨ ਦਾ ਜਿਹੜਾ ਨਵੇੜਤਾ, ਸਾਰਾ ਕੁਛ ਸਿਰੇ ਲਾਤਾ। ਅਤੇ ਪਰ ਇਹ ਹੁਣ ਜਿਵੇਂ ਆਪਾਂ ਨੂੰ ਕਿੰਨਾ ਕੁ ਆਪਣਾ ਠੇਕਾ ਜਿਹੜਾ ਹੈ ਉਹ ਫਾਇਦਾ ਕਰਦਾ, ਤੁਸੀਂ ਇਹ ਲਾ ਲਓ ਵੀ ਆਪਾਂ ਨੂੰ ਕਿੰਨਾ ਕੁ ਠੇਕਾ ਜਿਹੜਾ ਆਪਣਾ ਉਹ ਕਿੰਨੇ ਕੁ ਆਪਾਂ ਨੂੰ ਰੁਪਈਏ ਨੇ ਜਿਹੜੇ ਉਹ ਇੱਥੇ ਡਾਲਰਾਂ ਦੇ ਵਿੱਚ ਕੁਛ ਕਰ ਸਕਦੇ ਆ। ਪਰ ਅਸੀਂ ਦੇਖ ਲਓ ਵੀ ਆਪਣੇ ਜਿੰਨੀ ਜ਼ਮੀਨ ਆਪਾਂ ਦਿੱਤੀ ਹੋਈ ਹੈ ਉਹਦੇ 'ਚ ਝੋਨਾ ਲੱਗ ਹੀ ਰਿਹਾ, ਉੱਥੇ ਆਪਣੇ ਸਾਹਮਣੇ ਆ। ਪੀਲ ਫਾਈਨੈਂਸ਼ੀਅਲ ਦੇ ਕੁਲਦੀਪ ਸਿੰਘ ਗਿੱਲ, ਗੁਰਜੋਤ ਸਿੰਘ ਗਿੱਲ ਰੂਮੀ ਤੁਹਾਨੂੰ ਜਾਣਕਾਰੀ ਦੇ ਰਹੇ ਨੇ ਕਿ ਤੁਸੀਂ ਟਰੱਕ ਟ੍ਰੇਲਰ ਡੰਪ ਟਰੱਕ ਲੈਣਾ, ਯੂਜ਼ਡ ਲੈਣਾ ਜਾਂ ਰੀਫਾਈਨੈਂਸ ਕਰਾਉਣਾ, ਪਹਿਲਾਂ ਤੁਸੀਂ ਲਿਆ ਹੋਇਆ
ਤਾਂ ਉਹਦੇ 'ਤੇ 604 503 69 69 'ਤੇ ਖਾਸ ਜਿਹੜੀਆਂ ਤੁਹਾਡੇ ਲਈ ਇਹਨਾਂ ਕੋਲ ਡੀਲਸ ਨੇ, ਖਾਸ ਰੇਟ ਹੈ, ਵਧੇ ਹੋਏ ਇੰਟਰਸਟ ਦਾ ਰੇਟ ਦਾ ਬਾਹਲਾ ਕੋਈ ਫਰਕ ਨਹੀਂ। ਉਹ ਕਹਿੰਦੇ ਤੁਸੀਂ ਜਦ ਮਰਜ਼ੀ ਸਾਡੇ ਨਾਲ ਗੱਲ ਕਰੋ। ਜੇ ਨਹੀਂ ਲੋਨ ਮਿਲ ਰਿਹਾ ਕਿਤੋਂ, ਸਸਤੇ ਲੋਨ ਦੇ ਲਈ ਸਾਡੇ ਨਾਲ ਅਪੀਲ ਫਾਈਨੈਂਸ਼ੀਅਲ 'ਤੇ 604 503 69 69 'ਤੇ 6045036969 'ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਦਰਸ਼ਨ ਜੀ, ਲਾਈਨ ਨੰਬਰ 1। ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਜੀ ਸਤਿ ਸ੍ਰੀ ਅਕਾਲ। ਹਾਂਜੀ ਗਿੱਲ ਸਾਹਿਬ ਜੀ ਬਾਈ ਜੀ। ਮੇਰਾ ਤਾਂ ਇਹ ਵਿਚਾਰ ਆ ਬਾਈ ਜੀ ਕਿ ਜਿਹੜੀ ਡਾਰਵਨ ਦੀ ਥਿਉਰੀ ਨਾ ਕਿ ਸਰਵਾਈਵਰ ਕੈਨ ਫਿਟੈਸਟ, ਉਹ ਹੀ ਲਾਗੂ ਹੋਣੀ ਆ, ਕਿਉਂਕਿ ਅਸੀਂ ਇੰਨਾ ਵੱਧ ਚੁੱਕੇ ਆ। ਇਹ ਕਾਰਾਂ ਕੂਰਾਂ ਨਾਲ ਪੋਲੂਸ਼ਨ ਨਹੀਂ ਘਟਨੇ ਜੀ। ਇਹ ਇੰਡਸਟਰੀ ਦਾ ਬਹੁਤ ਵੱਡਾ ਪੋਲੂਸ਼ਨ ਆ, ਬਹੁਤ ਕੁਝ ਹੋਰ ਆ। ਜਿਹੜੇ ਕੰਟਰੀ ਥਰਡ ਵਰਲਡ ਕੰਟਰੀ ਨੇ ਉਹ ਭੁੱਖੇ ਮਰ ਰਹੇ ਨੇ, ਉਹਨਾਂ ਨੇ ਉਹ ਕਿਵੇਂ ਬੰਦ ਕਰ ਦੇਣਗੇ ਆਪਦੀਆਂ ਫੈਕਟਰੀਆਂ, ਜਾਂ ਇੰਨਾ ਕੁਝ ਕਿਵੇਂ ਕਰ ਲੈਣਗੇ। ਸੋ ਇਹ ਕੁਦਰਤ ਦਾ ਜਿਹੜਾ ਪੁਰਾਣਾ ਵੀ ਨਿਯਮ ਆ ਨਾ, ਇਹ ਟਾਪੂ ਪਹਿਲਾਂ ਵੀ ਸਮੁੰਦਰ ਦੇ ਵਿੱਚ ਰਹੇ ਨੇ, ਬਹੁਤ ਸਾਰੇ ਟਾਪੂ ਰੁੜਨਗੇ ਸਮੁੰਦਰ ਦੇ ਵਿੱਚ, ਰੁੜਨੇ ਹੀ ਆ। ਸੋ ਕੁਦਰਤ ਦੀ ਜਿਹੜੀ ਥਿਊਰੀ ਆ ਨਾ, ਉਹਦੇ ਵਿੱਚ ਉਹਨੇ ਜਨਰੇਸ਼ਨ ਨੂੰ ਵਧਾਉਂਦੇ ਘਟਾਉਂਦੇ ਰਹਿਣਾ, ਆਪੇ ਹੀ ਉਹਨੇ ਜੰਗਲ ਪੈਦਾ ਕਰਨੇ ਨੇ। ਸਾਡੇ ਏਕੜਾ ਉਕੜਾਂ ਦੇ ਜੰਗਲਾਂ ਨਾਲ ਕੋਈ ਅਸੀਂ ਥੋੜਾ ਬਹੁਤਾ ਅੱਗੇ ਪਿੱਛੇ ਕਰ ਸਕਦੇ, ਇਹਨੂੰ ਵੀ ਥੋੜਾ ਪਿੱਛੇ ਲੈ ਜਾਈਏ, ਪਰ ਜੋ ਹੋਣਾ ਉਹ ਹਕੀਕਤ ਦੇ ਹਿਸਾਬ ਨਾਲ ਮੈਨੂੰ ਲੱਗਦਾ ਵੀ ਬਾਹਲਾ ਰੋਕਿਆ ਨਹੀਂ ਜਾ ਸਕਣਾ, ਕਿਉਂਕਿ ਬਹੁਤ ਅੱਗੇ ਵੱਧ ਚੁੱਕੇ ਹਾਂ ਅਸੀਂ। ਸੋ ਇਹਦੇ ਨਾਲ ਇਹੀ ਆ ਵੀ ਕੁਦਰਤ ਤੌਰ ਤੇ ਨਾ ਬੰਦਾ ਫਿਰ ਉਹੋ ਜਿਹੇ ਹਾਲਾਤਾਂ ਨਾਲ ਜਿਉਣਾ ਸਿੱਖਣਾ ਪੈਣਾ। ਜਿਵੇਂ ਹੁਣ ਆਪਾਂ ਕਹਿ ਦਿੰਦੇ ਆ ਵੀ ਉਹ ਉੱਥੇ ਹੁਣ ਗੁਲਾਬੀ ਸੁੰਡੀ ਨਹੀਂ ਮਰਦੀ, ਗੁਲਾਬੀ ਸੁੰਡੀ ਹੁਣ ਕਹੀ ਜਾਂਦੇ ਵੀ ਉਹ ਦਵਾਈਆਂ ਮਾੜੀਆਂ ਨੇ, ਦਵਾਈਆਂ ਟੈਸਟ ਕਰ ਲਓ, ਸਾਰਾ ਕੁਝ ਕਰ ਲਓ। ਅਸੀਂ ਛਿੜਕੀ ਇੰਨੀ ਦਿੱਤੀ ਕਿ ਉਹ ਸੁੰਡੀ ਨੇ ਰਹਿਣਾ ਸਿੱਖ ਲਿਆ ਉਹਦੇ ਵਿੱਚ। ਸੋ ਜਦੋਂ ਇਹੋ ਜਿਹੀਆਂ ਚੀਜ਼ਾਂ ਸਿੱਖ ਲੈਂਦੇ ਨਾ ਰਹਿਣਾ, ਫਿਰ ਬੰਦਾ ਵੀ ਉਹ ਸੁੰਡੀ ਵਾਲਾ ਹੀ ਕੰਮ ਕਰੂਗਾ। ਉਹ ਰਹਿਣ ਸਿੱਖਣ ਨੂੰ ਹੋ ਸਕਦਾ ਬੰਦਾ ਆਕਸੀਜਨ ਤੋਂ ਬਿਨਾਂ ਵੀ ਜਿਉਣਾ ਸਿੱਖ ਲਵੇ। ਇਹ ਕੁਦਰਤ ਦੇ ਨਿਯਮ ਨੇ ਇਹਦੇ ਵਿੱਚ, ਤੇ ਇਸ ਤਰ੍ਹਾਂ ਦੇ ਮੈਨੂੰ ਤਾਂ ਅੱਗੇ ਇਸ ਤਰ੍ਹਾਂ ਦਾ ਫਿਊਚਰ ਲੱਗਦਾ। ਹਾਂ, ਥੋੜਾ ਬਹੁਤ ਅਸੀਂ ਅੱਗੇ ਕਰ ਸਕਦੇ ਹਾਂ, ਇਹਨੂੰ ਡਿਲੇ ਕਰ ਸਕਦੇ ਹਾਂ, ਪਰ ਰੋਕ ਨਹੀਂ ਸਕਦੇ। ਥੈਂਕ ਯੂ ਵੀਰ ਜੀ। 2019 ਦੀ ਸ਼੍ਰੀਲੰਕਾ ਦੀ ਗੱਲ ਕਰਾਂ ਮੈਂ, ਗੋਤਬਇਆ ਰਾਜਾਪੈਕਸਾ ਨੇ 2019 ਦੇ ਵਿੱਚ ਇਲੈਕਸ਼ਨ ਕੈਂਪੇਨ ਦੇ ਵਿੱਚ ਕਹਿ ਦਿੱਤਾ ਵੀ ਮੈਂ ਔਰਗੈਨਿਕ ਫਾਰਮਿੰਗ ਨੂੰ ਆਉਣਾ ਹੁਣ, ਬਸ ਦੁਨੀਆ ਦਾ ਵਿੱਚ ਅਸੀਂ ਜਿਹੜਾ ਉਹ ਹਿੱਸਾ ਪਾਉਣਾ। ਬੜਾ ਕੁਛ ਇਕੱਠਾ ਹੋ ਗਿਆ ਕੋਵਿਡ-19 ਦੇ ਵਿੱਚ, ਟੂਰਿਜ਼ਮ ਖਤਮ ਹੋ ਗਿਆ, ਅਤੇ ਉਹਦੇ ਬਾਅਦ ਔਰਗੈਨਿਕ ਫਾਰਮਿੰਗ ਦੀ 2019 'ਚ ਉਹਨੇ ਗੱਲ ਕਰ ਦਿੱਤੀ ਅਤੇ ਇੰਪੋਰਟ ਬੰਦ ਕਰ ਦਿੱਤੀ ਫਰਟੀਲਾਈਜ਼ਰ ਦੀ। ਸਾਰਾ ਇੰਪੋਰਟ ਹੁੰਦਾ ਸੀ। ਇੰਪੋਰਟ ਦਾ ਮਤਲਬ ਇਹ ਵੀ ਸੀ ਵੀ ਪੈਸੇ ਧੇਲੇ ਵੀ ਘੱਟ ਗਏ, ਅਤੇ ਬਸ ਉਹ ਔਰਗੈਨਿਕ ਕਰਦੇ ਕਰਦੇ ਦੇਸ਼ ਅੱਜ ਮਤਲਬ ਨਿਬੜ ਗਿਆ ਕੰਮ। ਸੋ ਇਹ ਗੱਲ ਦਰਸ਼ਨ ਉਹਨਾਂ ਦੀ ਵੀ ਠੀਕ ਹੈ ਕਿ ਜਿੱਧਰ ਨੂੰ ਗੱਲ ਚੱਲੀ ਹੈ, ਇਹਨੂੰ ਗੱਡੀਆਂ ਗੁੱਡੀਆਂ ਜਿਹੜੀਆਂ ਬੰਦ ਕੀਤਿਆਂ ਤੇ ਕੀ ਹੋਏਗਾ? ਇੱਥੋਂ ਮੁੜੇ ਆਵਾਂਗੇ ਆਪਾਂ ਪਿੱਛੇ ਨੂੰ। ਗੱਲ ਇਹ ਆ ਵੀ ਸਾਡੀ ਤਿਆਰੀ ਹੈ ਨਹੀਂ, ਐਮਰਜੈਂਸੀ ਪ੍ਰੀਪੇਅਰਨੈਸ ਹੈ ਹੀ ਨਹੀਂ ਕਿਸੇ ਦਾ। ਦੇਖ ਲਓ UK 'ਚ ਕੀ ਹੋ ਰਿਹਾ, ਜਿਨ੍ਹਾਂ ਨੇ 200 ਸਾਲ ਰਾਜ ਕੀਤਾ ਹੈ, ਦੇਸ਼ ਖੜਨ ਦੇ ਕਿਨਾਰੇ ਆ, ਜਹਾਜ਼ ਉੱਡ ਨਹੀਂ ਰਹੇ ਅਤੇ ਟਿਊਬ ਬੰਦ ਹੋਣ ਦੇ ਕਿਨਾਰੇ ਆ ਅੰਡਰਗਰਾਊਂਡ। ਜੇ ਅੰਡਰਗਰਾਊਂਡ ਬੰਦ ਹੋ ਗਿਆ ਸਿਸਟਮ ਸਾਰਾ ਕੁਛ, ਅਤੇ ਦੇਖੋ ਤਾਂ ਸਹੀ ਕੁਦਰਤ ਕਰ ਕੀ ਰਹੀ ਹੈ। ਅਤੇ ਮੈਂ ਮੁੜਦਾ ਕੱਲ੍ਹ ਨੂੰ 10 ਵਜੇ, ਅਤੇ ਕੱਲ੍ਹ ਨੂੰ ਖਾਸ ਤਾਂ ਆਪਣਾ ਦਿਨ ਹੁੰਦਾ ਬੁੱਧਵਾਰ ਦਾ, ਕਹਾਣੀ ਦਾ। ਰੱਬ ਰੱਖ।